ਤੁਸੀਂ ਲੈਟਰ ਕਿਸ ਨੂੰ ਲਿਖਣੀ ਹੈ? ਕਾਲਜ ਦੇ ਐਡਮਿਨਿਸਟ੍ਰੇਟਰ ਨੂੰ ਲੈਟਰ ਲਿਖਣੀ ਹੈ, ਮਤਲਬ ਕਿ ਹਾਇਰ ਅਥਾਰਟੀ ਨੂੰ ਲੈਟਰ ਲਿਖਣੀ ਹੈ। ਤੇ ਲੈਟਰ ਦੇ ਵਿੱਚ ਐਕਸਪਲੇਨ ਕੀ ਕਰਨਾ ਹੈ, ਕਹਿੰਦੇ ਸੇ ਵਿਚ ਪਾਰਟ ਟਾਈਮ ਕੋਰਸ ਯੂ ਬੁੱਕਡ। ਐਕਸਪਲੇਨੇਸ਼ਨ ਦੇਣੀ ਹੈ ਕਿ ਤੁਸੀਂ ਕਿਹਦੇ ਲਈ, ਕਿਹੜੇ ਕੋਰਸ ਦੇ ਲਈ ਪਹਿਲਾਂ ਐਡਵਾਂਸ ਦੇ ਵਿੱਚ ਬੁਕਿੰਗ ਕਰਵਾਈ ਸੀ। explain why you need to cancel your booking, ਤੁਹਾਨੂੰ ਉਸ ਬੁਕਿੰਗ ਨੂੰ ਕੈਨਸਲ ਕਰਾਉਣ ਦੀ ਜ਼ਰੂਰਤ ਕਿਉਂ ਪਈ। next ask about booking a different course, already ਇਦਾਂ ਦੀ ਲੈਟਰ ਕੀਤੀ ਹੋਈ ਆ, ਤੇ ਕਹਿੰਦੇ ਜਿਹੜਾ ਹੁਣ ਡਿਫਰੈਂਟ ਕੋਰਸ ਤੁਸੀਂ ਬੁੱਕ ਕਰਵਾਉਣਾ ਹੈ, ਸੋ ਉਹ ਕਿਹੜਾ ਹੈ ਉਹਦੇ ਬਾਰੇ ਕਹਿੰਦੇ ਤੁਹਾਨੂੰ ਦੱਸਣਾ, ਪੁੱਛਣਾ ਹੈ ਤੁਸੀਂ। ਹਾਂਜੀ, ਸੋ ਹੁਣ ਇਸ ਲੈਟਰ ਦੇ ਵਿੱਚ ਪਹਿਲਾਂ ਕੀ ਲਿਖਣਾ, ਸਭ ਤੋਂ ਪਹਿਲਾਂ ਜਿਹੜਾ ਪੈਰਾਗ੍ਰਾਫ ਬਣੇਗਾ ਜੀ ਉਹ ਕਿਸ ਦਾ ਬਣੇਗਾ। ਪੈਰਾਗ੍ਰਾਫ ਜਿਹੜਾ ਸਭ ਤੋਂ ਪਹਿਲਾਂ ਆਪਾਂ ਬਣਾਉਣਾ ਉਹ ਬਣੇਗਾ ਜੀ ਪਰਪਸ ਦਾ। ਪਰਪਸ ਦਾ ਮਤਲਬ ਕੀ ਹੁੰਦਾ ਹੈ ਕਿ ਜਦੋਂ ਆਪਾਂ ਨੇ ਪਹਿਲੀ ਲਾਈਨ ਲਿਖੀ ਆ ਉਹਦੇ ਵਿੱਚ ਆਪਾਂ ਨੇ ਕੁਐਸਚਨ ਸਟੇਟਮੈਂਟ ਤੋਂ ਹੀ ਕਲੀਅਰ ਹੋ ਜਾਵੇ ਵੀ ਮੇਰੇ ਪਹਿਲਾ ਪੈਰਾਗ੍ਰਾਫ ਇਦਾਂ ਦਾ ਹੋਵੇ ਜੇ ਤੋਂ ਇਹ ਪਤਾ ਲੱਗ ਜਾਵੇ ਵੀ ਮੈਂ ਲੈਟਰ ਲਿਖਣ ਕਿਉਂ ਜਾ ਰਿਹਾ। ਠੀਕ ਹੈ, ਸੋ ਲੈਟਰ ਦੇ ਵਿੱਚ ਹੁਣ ਆਪਾਂ ਪਹਿਲਾਂ ਪਰਪਸ ਲਿਖਣਾ ਹੈ। ਸੋ ਦੇਖੋ ਜੀ ਹੁਣ ਇਹਦੀ ਲੈਟਰ ਦੀ ਸ਼ੁਰੂਆਤ ਕਿਵੇਂ ਕਰਨੀ ਹੁੰਦੀ ਆ। ਆਪਾਂ ਨੇ ਬਿਲਕੁਲ ਐਕਸਟ੍ਰੀਮ ਲੈਫਟ ਤੋਂ ਸਟਾਰਟਿੰਗ ਕਰਨੀ ਹੁੰਦੀ ਆ, ਬਿਲਕੁਲ ਅੱਗੇ ਕੋਈ ਸਪੇਸ ਨਹੀਂ ਦੇਣੀ। ਸੋ ਜਿਹੜੀ ਇਹਦੀ ਸਟਾਰਟਿੰਗ ਹੋਏਗੀ ਉਹ ਸਟਾਰਟ ਹੋਏਗੀ ਜੀ ਡੀਅਰ ਸਰ ਔਰ ਮੈਡਮ ਤੋਂ। ਐਂਡ ਉਸ ਤੋਂ ਇਲਾਵਾ ਆਪਾਂ ਇਹਦੀ ਜਿਹੜੀ ਸਟਾਰਟਿੰਗ ਦੀ ਪਹਿਲੀ ਲਾਈਨ ਲਿਖਾਂਗੇ ਉਹ ਇਹੀ ਲਿਖਾਂਗੇ, ਕਹਿੰਦੇ ਆਈ ਐਮ ਰਾਈਟਿੰਗ ਟੂ ਇਨਫੋਰਮ ਯੂ ਦੈਟ ਆਈ ਹੈਵ ਰੀਸੈਂਟਲੀ ਇਨਰੋਲਡ। ਇਨਰੋਲ ਦਾ ਮਤਲਬ ਹੁੰਦਾ ਐਡਮਿਸ਼ਨ ਲੈਣਾ ਜਾਂ ਬੁੱਕਡ ਕਰਨਾ, ਹਨਾ। enrolled in the part-time course in digital marketing, ਨਾਮ ਦੱਸ ਦੋ ਕੋਈ ਵੀ ਕੋਰਸ ਦਾ, at your esteemed institution। esteemed institution ਕਿਹੜਾ ਹੁੰਦਾ, ਕੋਈ well reputed, ਜਿਹੜਾ ਬਹੁਤ ਵਧੀਆ ਇੰਸਟੀਟਿਊਸ਼ਨ ਹੋਵੇ ਉਹਦੇ ਲਈ ਆਪਾਂ word use ਕਰਦੇ ਹਾਂ esteemed institution। ਸੋ ਇਹੀ ਗੱਲ ਹੋਈ ਸੀ ਨਾ, ਕਹਿੰਦੇ ਤੁਸੀਂ ਕੀ ਕੀਤਾ ਸੀ, ਪਾਰਟ ਟਾਈਮ ਕੋਰਸ ਬੁੱਕ ਕੀਤਾ ਸੀ ਕਾਲਜ ਦੇ ਵਿੱਚ, ਕਾਲਜ ਦੇ ਲਈ ਵਰਡ ਇੰਸਟੀਟਿਊਸ਼ਨ ਲਿਖਤਾ, ਉਹੀ ਲਾਈਨ ਨੂੰ ਪੈਰਾਫਰੇਜ਼ ਕਰਕੇ ਲਿਖਣਾ ਪਹਿਲੀ ਲਾਈਨ ਨੂੰ। ਸੋ ਕਹਿੰਦੇ ਮੈਂ ਇਹ ਲੈਟਰ ਤਾਂ ਲਿਖ ਰਹੀ ਹਾਂ ਵੀ ਜਿਹੜਾ ਕੋਰਸ ਮੈਂ ਐਨਰੋਲਮੈਂਟ ਕੀਤੀ ਸੀ। ਪਰ ਹੁਣ ਦੂਸਰੀ ਸਾਈਡ ਜਦੋਂ ਆਪਾਂ ਦੂਜਾ ਪਹਿਲੂ ਕੰਟਰਾਸਟਿੰਗ ਵਿਊ ਦੱਸਣਾ ਹੁੰਦਾ ਫਿਰ ਆਪਾਂ ਵਰਡ ਯੂਜ਼ ਕਰਦੇ ਹਾਂ ਹਾਊਐਵਰ। ਡਿਊ ਟੂ, ਡਿਊ ਟੂ ਹੁੰਦਾ ਇਸ ਦੇ ਕਾਰਨ। ਡਿਊ ਟੂ ਕਿਸ ਦੇ ਕਾਰਨ, ਕਹਿੰਦੇ ਅਨਫੋਰਸੀਨ ਪਰਸਨਲ ਸਰਕਮਸਟੈਂਸਿਸ। ਅਨਫੋਰਸੀਨ ਦਾ ਮਤਲਬ ਹੁੰਦਾ ਹੈ ਕਿ ਅਚਾਨਕ ਕੋਈ ਤੁਹਾਨੂੰ ਇੰਨਾ ਜ਼ਰੂਰੀ ਕੰਮ ਆ ਗਿਆ ਜਾਂ ਅਚਾਨਕ ਕੋਈ ਨਾ ਕੋਈ ਤੁਹਾਨੂੰ ਇਦਾਂ ਦਾ ਕੰਮ ਆ ਗਿਆ ਜਿਹੜੇ ਤੁਹਾਡੇ ਕੋਈ ਪਰਸਨਲ ਸਰਕਮਸਟੈਂਸਿਸ ਹੁੰਦੀਆਂ ਨੇ, ਕੋਈ ਸਿਚੁਏਸ਼ਨ ਵੀ ਅਚਾਨਕ ਕੋਈ ਇਦਾਂ ਦੀਆਂ ਜੋ ਤੁਸੀਂ ਸੋਚਿਆ ਨਹੀਂ ਸੀ ਕੁਝ ਇਦਾਂ ਦਾ ਹੋ ਗਿਆ ਜਿਹਦੇ ਕਾਰਨ ਕਹਿੰਦੇ I am regrettably unable to continue with the course as initially planned। ਸੋ ਜਿਹਦੇ ਕਾਰਨ ਕਹਿੰਦੇ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਹੈ। regrettably ਦਾ ਮਤਲਬ ਹੁੰਦਾ ਹੈ ਬਹੁਤ ਜ਼ਿਆਦਾ ਪਛਤਾਵਾ ਹੋਣਾ, unable ਦਾ ਮਤਲਬ ਹੁੰਦਾ ਹੈ ਇਸ ਕਾਰਨ ਕਹਿੰਦੇ ਮੈਂ ਕੰਟੀਨਿਊ ਨਹੀਂ ਕਰ ਸਕਦਾ, ਜਿਹੜੀਆਂ ਮੈਨੂੰ ਅਨਫੋਰਸੀਨ ਸਿਚੁਏਸ਼ਨਸ ਆ ਗਈਆਂ ਜਦ ਕਿ ਕਹਿੰਦੇ ਮੈਂ ਇਹ ਕੋਰਸ ਇਨੀਸ਼ੀਅਲੀ ਹੁੰਦਾ ਵੀ ਪਹਿਲਾਂ ਹੀ ਪਲਾਨ ਕੀਤਾ ਹੋਇਆ ਸੀ। I understand the importance of timely communication and wanted to notify you as soon as possible। ਸੋ ਕਹਿੰਦੇ ਮੈਂ ਇਹ ਵੀ ਮੰਨਦਾ ਵੀ ਮੈਂ ਤੁਹਾਡੀਆਂ ਟਾਈਮਲੀ ਕਮਿਊਨੀਕੇਸ਼ਨ ਦਾ ਵੀ ਬਹੁਤ ਜ਼ਿਆਦਾ ਇੱਜ਼ਤ ਰਿਸਪੈਕਟ ਕਰਦਾ ਤੇ ਜੋ ਵੀ ਕਹਿੰਦੇ wanted to notify ਵੀ ਮੈਂ ਤੁਹਾਨੂੰ ਜਲਦ ਤੋਂ ਜਲਦ ਇਹਦੇ ਲਈ ਕਹਿੰਦੇ ਵੀ ਇਤਲਾਹ ਦੇਣਾ ਚਾਹੁੰਦਾ ਸੀ, ਦੱਸਣਾ ਚਾਹੁੰਦਾ ਸੀ। ਲਾਸਟ ਲਾਈਨ ਤੁਸੀਂ ਨਹੀਂ ਵੀ ਲਿਖਣੀ ਤਾਂ ਸਿੰਪਲੀ ਤੁਸੀਂ ਇੰਨਾ ਕੁ ਵੀ ਲਿਖਿਆ ਤਾਂ ਉਹ ਤੋਂ ਵੀ ਆਪਾਂ ਨੂੰ ਜੱਜਮੈਂਟ ਹੋ ਰਹੀ ਆ ਕਿ ਇਹ ਲੈਟਰ ਲਿਖਿਆ ਕਾਹਦੇ ਲਈ ਜਾ ਰਿਹਾ। ਪਹਿਲੀ ਲਾਈਨ 'ਚ ਦੱਸਤਾ ਕਿ ਮੈਂ ਇਨਰੋਲਮੈਂਟ ਕਰਾਈ ਸੀ, ਦੂਸਰੀ ਲਾਈਨ 'ਚ ਹਾਊਐਵਰ ਪਾ ਕੇ ਦੱਸਤਾ ਡਿਊ ਟੂ ਕਹਿੰਦੇ ਕੁਝ ਸਿਚੁਏਸ਼ਨਸ ਦੇ ਕਾਰਨ ਮੈਂ ਇਹਨੂੰ ਕੰਟੀਨਿਊ ਨਹੀਂ ਕਰ ਸਕਦਾ। ਇਹੀ ਸਟੇਟਮੈਂਟ ਸੀ, ਇਹੀ ਸਟੇਟਮੈਂਟ ਨੂੰ ਪੈਰਾਫਰੇਜ਼ ਕਰਤਾ, ਪਹਿਲਾ ਪੈਰਾਗ੍ਰਾਫ ਜਸਟ ਇਹੀ ਬਣਾਉਣਾ ਹੁੰਦਾ। ਹੁਣ ਉਸ ਤੋਂ ਬਾਅਦ ਕੋਰਸ ਦਾ ਨੇਮ ਤਾਂ ਆਪਾਂ ਆਲਰੇਡੀ ਇੱਥੇ ਦੱਸ ਹੀ ਚੁੱਕੇ ਹਾਂ ਵੀ ਜਿਹੜਾ ਕੋਰਸ ਆਪਾਂ ਇਨਰੋਲਮੈਂਟ ਕਰਾਈ ਸੀ, ਬੁੱਕਡ ਕੀਤਾ ਸੀ। ਠੀਕ ਹੈ, ਹੁਣ ਅਗਲਾ ਪੈਰਾਗ੍ਰਾਫ ਆਪਾਂ ਲਿਖਣਾ ਵੀ ਆਪਾਂ ਨੂੰ ਕੈਂਸਲ ਕਰਨ ਦੀ ਜ਼ਰੂਰਤ ਕਿਉਂ ਪਈ। ਸੋ ਕੈਂਸਲ ਕਰਨ ਦੀ ਕਿਉਂ ਜ਼ਰੂਰਤ ਪਈ,
ठीक है जी। सो कहते आई एम जेन्युइनली डिसअपॉइंटेड अबाउट दिस सिचुएशन, मैं बहुत ज्यादा डिसअपॉइंट होया कि मैनू ये कैंसिल करना पिया, एज आई वाज लुकिंग फॉरवर्ड टू गेनिंग वैल्यूएबल इनसाइट्स एंड स्किल्स फ्रॉम द डिजिटल मार्केटिंग कोर्स। मैं भी कहते बहुत ज्यादा मैनू डिसअपॉइंटमेंट हुई, क्योंकि मैं तो चाहता सी मेरे स्किल्स दी इंप्रूवमेंट होगी, इनसाइट्स मतलब कि मैनू वैल्यूएबल इनसाइट्स मिलणगे, भी बहुत ज्यादा डीपली मैनू इन्फॉर्मेशन मिलूगी, स्किल्स मिलणगे, इनहांस होणगे। अनफॉर्चुनेटली कहते माई करंट पर बैडली कहते की हुई माई करंट कमिटमेंट्स रिक्वायर मी टू रीअसैस माई स्कैड्यूल, बट कहते मेरिया जड़ियां करंट कमिटमेंट्स ने या मेरी करंट सिचुएशन है ਉਹਨੇ ਕਹਿੰਦੇ ਮੈਨੂੰ ਰੀਅਸੈਸ ਕਰਨ ਦੇ ਲਈ ਕਹਿੰਦੇ ਕੀ ਕਰਤਾ, ਮੈਨੂੰ ਇਹਦੀ ਜ਼ਰੂਰਤ ਪੈ ਗਈ ਕਿ ਮੈਂ ਆਪਣਾ ਜਿਹੜਾ ਕੋਰਸ ਪਲਾਨ ਕੀਤਾ ਸੀ ਉਹਨੂੰ ਰੀਸਕੇਡਿਊਲ ਕਰਾਂ। and I find it necessary to withdraw from the program at this time। withdraw ਦਾ ਮਤਲਬ ਹੁੰਦਾ ਵੀ ਆਪਣਾ ਨਾਮ ਕੱਢ ਲੈਣਾ, withdraw ਆਪਾਂ ਕੈਸ਼ ਕਰਾਉਂਦੇ ਆ, ਆਪਾਂ ਪੈਸੇ ਕਢਾਉਂਦੇ ਆ, withdraw ਕਰਵਾਈ ਮਨੀ, ਹਨਾ। ਸੋ ਇਹਦਾ ਮਤਲਬ ਇਹ ਹੈ ਵੀ ਮੈਂ ਇਹਦੇ ਵਿੱਚ ਆਪਣਾ ਨਾਮ ਕੀ ਕਰ ਰਿਹਾ, ਬਾਹਰ ਕੱਢ ਰਿਹਾ, ਵੀ ਇਹ ਪ੍ਰੋਗਰਾਮ ਮੈਂ ਨਹੀਂ ਕਰਨਾ ਚਾਹੁੰਦਾ। ਹੁਣ ਇੱਕ ਦੇਖੋ, ਇੱਕ ਤਾਂ ਇੱਥੇ ਵਰਡ ਯੂਜ਼ ਹੋਏ ਹੋਏ ਨੇ due to unforeseen personal circumstances। ਹੁਣ ਤੁਹਾਡੀ ਮਰਜ਼ੀ ਹੈ ਕਿ ਜੇ ਤੁਸੀਂ ਕੋਈ ਪਰਸਨਲ ਸਰਕਮਸਟਾਂਸ ਇੱਥੇ ਮੈਂਸ਼ਨ ਕਰਨਾ ਚਾਹੁੰਦੇ ਤਾਂ ਤੁਸੀਂ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਪ੍ਰੋਪਰ ਕੋਈ ਐਗਜ਼ੈਕਟ ਸਿਚੁਏਸ਼ਨ ਮੈਂਸ਼ਨ ਨਹੀਂ ਕਰਨਾ ਚਾਹੁੰਦੇ ਵੀ ਆ ਮੈਨੂੰ ਪ੍ਰੋਬਲਮ ਆ ਗਈ ਸੀ, ਤਾਂ ਤੁਸੀਂ ਇਹ ਵਾਲੀ ਲਾਈਨ ਹਰੇਕ ਕਿਤੇ ਯੂਜ਼ ਕਰ ਸਕਦੇ ਹੋ ਜਿੱਥੇ ਕੋਈ ਵੀ ਕੰਮ ਤੁਹਾਨੂੰ ਪੋਸਟਪੋਨ ਕਰਨਾ ਪਿਆ ਹੋਵੇ। ਡਿਊ ਟੂ ਅਨਫੋਰਸੀਨ ਪਰਸਨਲ ਸਰਕਮਸਟਾਂਸਿਸ, ਬਹੁਤ ਜ਼ਿਆਦਾ ਵਧੀਆ ਸੈਂਟੈਂਸ ਬਣਿਆ ਹੋਇਆ ਵੀ ਇਹਦੇ ਕਾਰਨ ਕਹਿੰਦੇ ਮੈਨੂੰ ਵੀ ਕੀ ਆ ਸਾਰਾ ਪੋਸਟਪੋਨ ਕਰਨਾ ਪੈ ਰਿਹਾ, ਸੋ ਇਸ ਕਰਕੇ ਮੈਂ ਆਪਣਾ ਨੇਮ ਵਿਡਰਾਅ ਕਰਵਾ ਰਿਹਾ। ਇਨ ਲਾਈਟ ਆਫ ਦਿਸ, ਹਨਾ। ਸੋ ਇਨ ਲਾਈਟ ਆਫ ਦਿਸ ਦਾ ਮਤਲਬ ਇੱਥੇ ਇੱਕ ਕਨੈਕਟਰ ਦਾ ਯੂਜ਼ ਕੀਤਾ, ਸਿੰਪਲੀ ਤੁਸੀਂ ਇੱਥੇ ਇਹ ਵੀ ਕਹਿ ਸਕਦੇ ਆ ਟੂ ਟੈਕਲ ਦਿਸ ਇਸ਼ੂ, ਜਾਂ ਸਿੰਪਲੀ ਤੁਸੀਂ ਇਹ ਕਹਿ ਸਕਦੇ ਹੋ ਫਰਦਰਮੋਰ ਆਈ ਐਮ ਈਗਰ ਟੂ ਐਕਸਪਲੋਰ। ਈਗਰ ਦਾ ਮਤਲਬ ਹੁੰਦਾ ਕਿ ਮੈਂ ਬਹੁਤ ਜ਼ਿਆਦਾ ਉਤਸੁਕ ਹਾਂ ਵੀ ਜਲਦ ਤੋਂ ਜਲਦ ਮੈਨੂੰ ਹੋਰ ਪਾਰਟ ਟਾਈਮ ਕੋਰਸਿਸ ਬਾਰੇ ਇਨਫੋਰਮੇਸ਼ਨ ਦਿੱਤੀ ਜਾਵੇ। ਆਈ ਐਮ ਈਗਰ ਟੂ ਐਕਸਪਲੋਰ। ਐਕਸਪਲੋਰ ਦਾ ਮਤਲਬ ਹੁੰਦਾ ਕਿ ਮੈਂ ਇਹਦੇ ਬਾਰੇ ਜਾਣਨਾ ਚਾਹੁੰਦਾ। ਐਕਸਪਲੋਰ ਆਲਟਰਨੇਟਿਵ ਪਾਰਟ ਟਾਈਮ ਕੋਰਸਿਸ that may better align with my adjusted schedule। better align ਜੋ ਕਿ ਮੇਰੇ ਬਿਲਕੁਲ straight forward, align ਦਾ ਮਤਲਬ ਹੁੰਦਾ ਡਾਇਰੈਕਟਲੀ, ਜਿਹਨੂੰ ਆਪਾਂ ਕਹਿ ਦਈਏ ਜੋ ਕਿ ਮੇਰੇ schedule ਦੇ ਨਾਲ ਮੈਚ ਹੋ ਜਾਣ, and still allow me to pursue my educational goals। could you kindly provide information, ਕਿਉਂਕਿ ਲਾਸਟ ਕੁਐਸਚਨ ਇਹ ਸੀ ਵੀ ਤੁਸੀਂ ਉਹਨਾਂ ਨੂੰ ਪੁੱਛਣਾ ਹੈ, ਸੋ ਉਹਦੇ ਲਈ ਆਪਾਂ ਵਰਡਿੰਗ ਸਟਾਰਟ ਕੀਤੀ, ਕੀ ਕਹਿੰਦੇ ਤੁਸੀਂ ਮੈਨੂੰ ਇਨਫੋਰਮੇਸ਼ਨ ਦੇ ਸਕਦੇ ਹੋ। could you kindly provide information on any upcoming courses that might be suitable for someone with a keen interest in marketing but with more flexibility in terms of timing। ਹੁਣ ਇਹ ਕੁਐਸਚਨ ਪੁੱਛਿਆ ਗਿਆ, ਅਗਰ ਤੁਹਾਨੂੰ ਕਿਤੇ ਵੀ ਕੋਈ ਇਦਾਂ ਦਾ ਕੁਐਸਚਨ ਆ ਜਾਵੇ ਵੀ ਤੁਸੀਂ ਕੋਈ ਚੀਜ਼ ਪੁੱਛਣੀ ਹੈ, ਕਾਸਟ ਪੁੱਛਣੀ ਹੈ ਕਿਸੇ ਚੀਜ਼ ਦੀ, ਹਨਾ, ਸੋ ਉੱਥੇ ਵੀ ਤੁਸੀਂ ਇਹੀ ਲਾਈਨ ਬਣਾਓਗੇ, could you kindly provide the information regarding the cost of the course, ਹਨਾ। ਕਿਸੇ ਦੇ ਵਿੱਚ ਪੁੱਛਿਆ ਜਾਂਦਾ ਨਾ ਵੀ ਕਾਸਟ ਕੀ ਆ ਕੋਰਸ ਦੀ, ਜਾਂ ਪ੍ਰੋਡਕਟ ਦੀ ਕਾਸਟ ਕੀ ਪਊਗੀ, ਉਹਦੇ ਬਾਰੇ ਤੁਸੀਂ ਪੁੱਛਣਾ, ਤਾਂ ਉਦੋਂ ਵੀ ਤੁਸੀਂ ਸੇਮ ਸੈਂਟੈਂਸ ਤੁਸੀਂ ਫਰੇਜ਼ ਕਰ ਸਕਦੇ ਹੋ। So could you kindly provide information on any upcoming courses। upcoming ਦਾ ਮਤਲਬ ਵੀ ਹੋਰ ਆਉਣ ਵਾਲੇ ਕੋਰਸਿਸ ਦੀ ਤੁਸੀਂ ਮੈਨੂੰ ਇਨਫੋਰਮੇਸ਼ਨ ਦੇ ਸਕਦੇ ਆ ਜੋ ਕਿ ਕਹਿੰਦੇ ਮੇਰੇ ਲਈ ਸੁਟੇਬਲ ਹੋਣ, ਜੋ ਵਿਦ ਅ ਕੀਨ ਇੰਟਰਸਟ ਇਨ ਮਾਰਕੀਟਿੰਗ, ਜਿਹੜਾ ਪਰਸਨ ਮਾਰਕੀਟਿੰਗ 'ਚ ਇੰਟਰਸਟ ਰੱਖਦਾ ਹੋਵੇ, ਜਾਂ ਸਿੰਪਲੀ ਤੁਸੀਂ ਇਹ ਵੀ ਕਹਿ ਸਕਦੇ ਆ that might be suitable for me। ਅੱਗੇ ਇੰਨੀ ਲਾਈਨ ਲਿਖਣ ਦੀ ਜ਼ਰੂਰਤ ਨਹੀਂ ਹੈ, me with more, but ਲਾਈਨ ਆ ਵਾਲੀ ਕੈਂਸਲ ਕਰ ਦੋਗੇ, ਫਿਰ ਤੁਸੀਂ ਸੈਂਟੈਂਸ ਕੀ ਫਰੇਜ਼ ਕਰ ਦੋਗੇ, ਕਹਿੰਦੇ could you kindly provide information on any upcoming courses that might be suitable for me with the more flexibility in terms of timing। ਠੀਕ ਹੈ ਜੀ। ਸੋ ਮਤਲਬ ਕਿ ਜਿਹਦੇ ਵਿੱਚ ਕੋਈ ਟਾਈਮਿੰਗ ਦੀ ਦਿੱਕਤ ਨਾ ਹੋਵੇ, ਫਲੈਕਸੀਬਲ ਰਹੇ ਮੇਰੇ ਲਈ, ਵੀ ਈਜ਼ੀ ਰਹੇ ਮੇਰੇ ਲਈ। ਲਾਸਟ ਤੇ ਤੁਸੀਂ ਇਹ ਲਾਈਨ ਲਿਖ ਦੋਗੇ ਵੀ ਮੈਂ ਤੁਸੀਂ ਮੇਰੇ ਮੈਟਰ ਨੂੰ ਸਮਝਿਆ ਸਾਰਾ, ਸੋ ਉਹਦੇ ਲਈ ਕਹਿੰਦੇ ਮੈਂ ਤੁਹਾਡਾ ਬਹੁਤ ਜ਼ਿਆਦਾ ਥੈਂਕਸ ਕਰਦਾ ਹਾਂ, ਥੈਂਕ ਯੂ ਫॉर योर टाइम एंड योर कंसिडरेशन। ਲਾਸਟ ਲਾਈਨ ਆਈ ਐਪਰੀਸ਼ੀਏਟ, ਥੈਂਕਸ ਵਰਡ ਦੀ ਜਗ੍ਹਾ ਥੈਂਕ ਯੂ ਵੀ ਆਪਾਂ ਲਾਈਨ ਅਲੱਗ ਤੋਂ ਲਿਖਾਂਗੇ। ਐਪਰੀਸੀਏਸ਼ਨ ਦਾ ਹੁੰਦਾ ਵੀ ਮੈਂ ਤੁਹਾਡੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦਾ, ਐਪਰੀਸ਼ੀਏਟ ਕਰਦਾ ਤੁਹਾਨੂੰ। ਆਈ ਐਪਰੀਸ਼ੀਏਟ योर ਅੰਡਰਸਟੈਂਡਿੰਗ ਐਂਡ ਅਸਿਸਟੈਂਸ ਇਨ ਦਿਸ ਮੈਟਰ। ਠੀਕ ਹੈ,
ਥੈਂਕ ਯੂ ਫॉर योर टाइम एंड कंसीडरेशन। ਤੇ ਮੈਂ ਤੁਹਾਡਾ ਧੰਨਵਾਦ ਕਰਦਾ ਜਾਂ ਕਰਦੀ ਹਾਂ ਵੀ ਜਿਹੜਾ ਤੁਸੀਂ ਮੈਨੂੰ ਇੰਨਾ ਟਾਈਮ ਦਿੱਤਾ ਇਸ ਮੈਟਰ ਦੇ ਰਿਲੇਟਡ, ਇਸ ਕੰਸੀਡਰੇਸ਼ਨ ਦੇ ਰਿਲੇਟਡ। ਐਂਡ ਲਾਸਟ ਤੇ ਤੁਸੀਂ ਐਂਡ ਕਰਨਾ ਹੁੰਦਾ ਆਪਣਾ ਲੈਟਰ ਸਿੰਸੀਅਰਲੀ ਜਾਂ yours sincerely ਜਾਂ yours faithfully ਜਾਂ ਓਨਲੀ ਸਿੰਸੀਅਰਲੀ ਲਿਖ ਕੇ ਨਾਲ ਕੌਮਾ ਜ਼ਰੂਰ ਲਗਾਉਣਾ, ਦੈਨ ਫਿਰ ਤੁਸੀਂ ਆਪਣਾ ਨੇਮ ਮੈਂਸ਼ਨ ਕਰਨਾ ਹੁੰਦਾ। ਇਸੇ ਤਰ੍ਹਾਂ ਜਦੋਂ ਸਟਾਰਟਿੰਗ ਕਰਨੀ ਆ ਫਾਰਮਲ ਲੈਟਰ ਦੀ, ਡੀਅਰ ਸਰ ਔਰ ਮੈਡਮ, ਉਸ ਤੋਂ ਬਾਅਦ ਕੌਮਾ, ਇੱਕ ਲਾਈਨ ਛੱਡ ਕੇ ਨੈਕਸਟ ਪੈਰਾਗ੍ਰਾਫ ਸਟਾਰਟ ਕਰਨਾ ਹੁੰਦਾ। ਲੈਟਰ ਦੇ ਵਿੱਚ ਕਿਸੇ ਨੂੰ ਕੋਈ ਡਾਊਟ ਕੁਝ ਪੁੱਛਣਾ ਚਾਹੁੰਦੇ ਆ ਤਾਂ ਤੁਸੀਂ ਪੁੱਛ ਸਕਦੇ ਹੋ, ਦੁਬਾਰਾ ਦੇਖ ਲਓ। ਕੁਝ ਵੀ ਨਹੀਂ ਕੀਤਾ ਆਪਾਂ, ਲੈਟਰ ਨੂੰ ਹੀ ਉਦਾਂ ਹੀ ਪੈਰਾਫਰੇਜ਼ ਕਰਕੇ ਲਿਖਿਆ ਪਹਿਲਾਂ ਕੁਐਸਚਨ ਸਟੇਟਮੈਂਟ ਨੂੰ। ਕੁਝ ਵੀ ਪੁੱਛਣਾ ਹੈ ਜੀ ਤੁਸੀਂ ਪੁੱਛ ਸਕਦੇ ਹੋ। मैडम इन लाइट ऑफ दिस का की मीनिंग इतनी कितनी ਕਨੈਕਟਰ ਹੈ ਜੀ ਇਨ ਲਾਈਟ ਆਫ ਦਿਸ, ਮਤਲਬ ਕਿ ਅਗਲੇ ਕੁਐਸਚਨ ਤੇ ਅਗਰ ਆਪਾਂ ਚਾਨਣਾ ਪਾਈਏ, ਜਿਵੇਂ ਆਪਾਂ ਲਿਖਦੇ ਨੇ ਟੂ ਸ਼ੈਡ ਸਮ ਲਾਈਟ ਔਨ ਦ ਅਨਦਰ ਪੁਆਇੰਟ, ਸੋ ਸੇਮ ਉਦਾਂ ਹੀ ਆ। ਫਰਦਰ ਮੋਰ ਲਿਖਣਾ ਚਾਹੁੰਦੇ ਆ ਇਹਦੀ ਜਗ੍ਹਾ ਫਰਦਰ ਮੋਰ ਲਿਖ ਸਕਦੇ ਹੋ, ਉਹ ਚ ਵੀ ਕੋਈ ਗਲਤ ਹੀ ਨਹੀਂ ਹੈ। ओके कितना का हैवी है कितना का बॉक्स है कीपैड मंगवा जी ओके ठीक है जी ना लगता बटन आ ਹਾਂਜੀ ਸਟੂਡੈਂਟਸ, ਅਗੇਨ ਮੈਂ ਤੁਹਾਨੂੰ ਪੈਰਾਗ੍ਰਾਫ ਦੱਸ ਦਿੰਦੀ ਹਾਂ ਇੱਕ ਵਾਰੀ ਓਵਰਆਲ ਦੱਸ ਦਿੰਦੀ ਹਾਂ ਜੀ, ਠੀਕ ਹੈ। ਦੁਬਾਰਾ ਸਮਝ ਲਓ, ਜਦੋਂ ਵੀ ਆਪਾਂ ਪੈਰਾਗ੍ਰਾਫ ਦੀ ਸਟਾਰਟਿੰਗ ਕਰਨੀ ਹੁੰਦੀ ਹੈ ਫਸਟ ਦੀ, ਤਾਂ ਆਪਾਂ ਕਿਵੇਂ ਲਿਖਣਾ ਹੁੰਦਾ ਹੈ। ਹੁਣ ਜਦੋਂ ਵੀ ਆਪਾਂ ਸਟਾਰਟਿੰਗ ਕਰਨੀ ਹੈ, ਕਦੇ ਵੀ ਕੋਈ ਵੀ ਲੈਟਰ ਆਉਂਦਾ ਤੁਹਾਨੂੰ, ਸਟਾਰਟਿੰਗ ਹਮੇਸ਼ਾ ਪੈਰਾਫਰੇਜ਼ਿੰਗ ਤੋਂ ਹੀ ਕਰਨੀ ਆ। ਲਾਈਕ ਪੈਰਾਫਰੇਜ਼ਿੰਗ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਲੈਟਰ ਦਾ ਪਰਪਸ ਦੱਸ ਰਹੇ ਹੋ। ਲੈਟਰ ਜਾਂ ਟਾਸਕ 2 ਲਿਖਣ ਦਾ ਮਤਲਬ ਕੀ ਹੈ ਜੀ, ਪਹਿਲੀ ਇੰਟਰੋਡਕਸ਼ਨ ਤੁਹਾਡੀ ਏਦਾਂ ਦੀ ਹੋਵੇ, ਉਹ ਤੋਂ ਹੀ ਐਗਜ਼ਾਮੀਨਰ ਚੈੱਕ ਕਰ ਲਵੇ ਕਿ ਅੱਗੇ ਬੱਚਾ ਲਿਖਣ ਕੀ ਜਾ ਰਿਹਾ। ਹੁਣ ਜੇ ਮੇਰਾ ਆ ਪਹਿਲਾ ਪੈਰਾਗ੍ਰਾਫ ਹੈ ਨਾ, ਅੱਗੇ ਮੈਂ ਨਹੀਂ ਵੀ ਪੜੂੰਗੀ ਤਾਂ ਵੀ ਮੈਨੂੰ ਪਹਿਲੇ ਬਟ ਉਹਦੇ ਅਕੋਰਡਿੰਗ ਹੀ ਚੱਲਣਾ। ਇਹ ਨਹੀਂ ਕਿ ਪਹਿਲੇ ਪੈਰਾਗ੍ਰਾਫ ਤੁਸੀਂ ਇਹ ਸਿਚੁਏਸ਼ਨ ਦਿੱਤੀ ਹੈ, ਅੱਗੇ ਤੁਸੀਂ ਕੁਝ ਹੋਰ ਦੱਸੀ ਜਾਂਦੇ ਹੋ। ਜਿਹੜਾ ਪਹਿਲਾ ਪੈਰਾਗ੍ਰਾਫ ਹੈ ਉੱਥੋਂ ਜੱਜਮੈਂਟ ਹੋ ਜਾਂਦੀ ਹੈ ਤੁਹਾਨੂੰ ਸਕੋਰ ਦੇਣ ਦੀ, ਕਿ ਪਹਿਲਾ ਪੈਰਾਗ੍ਰਾਫ ਇੰਨਾ ਜ਼ਿਆਦਾ ਕਲੀਅਰ ਹੋਵੇ ਤੁਹਾਡਾ ਐਸੇ ਜਾਂ ਫਿਰ ਤੁਹਾਡਾ ਲੈਟਰ ਹੈ ਉਹ ਅੱਗੇ ਲਿਖਿਆ ਕੀ ਹੋਏਗਾ। ਹੁਣ ਮੈਨੂੰ ਪਹਿਲੀ ਲਾਈਨ ਤੋਂ ਹੀ ਕਲੀਅਰ ਹੋ ਗਿਆ ਕਿ ਮੈਂ ਕਿਸੇ ਕੋਰਸ ਦੇ ਵਿੱਚ ਇਨਰੋਲਮੈਂਟ ਕਰਵਾਈ ਸੀ। ਇਨਰੋਲਮੈਂਟ ਦਾ ਮਤਲਬ ਹੁੰਦਾ ਐਡਮਿਸ਼ਨ ਕਰਵਾਈ ਸੀ, ਇਨਸਟੀਮਡ ਹੁੰਦਾ ਵੀ ਬਹੁਤ ਵਧੀਆ ਇੰਸਟੀਟਿਊਸ਼ਨ ਦੇ ਵਿੱਚ। ਪਰ ਕਹਿੰਦੇ ਕੀ ਹੋਇਆ, ਹਾਊਐਵਰ ਕੁਝ ਸਿਚੁਏਸ਼ਨਸ ਆ ਗਈਆਂ ਜਿਹਦੇ ਕਾਰਨ ਮੈਂ ਉਹਨੂੰ ਕੰਟੀਨਿਊ ਨਹੀਂ ਕਰ ਪਾਇਆ। ਹੁਣ ਅੱਗੇ ਸਾਰੀ ਲੈਟਰ ਮੇਰੀ ਇਸੇ ਤੇ ਢੁਕੇਗੀ ਕਿ ਮੈਂ ਕਿਉਂ ਨਹੀਂ ਕੰਟੀਨਿਊ ਕਰ ਪਾਇਆ, ਉਸ ਸਿਚੁਏਸ਼ਨ ਨੂੰ ਐਕਸਪਲੇਨ ਕਰ ਦੇਣਾ। ਨੈਕਸਟ ਪੈਰਾਗ੍ਰਾਫ 'ਚ ਮੈਂ ਦੱਸਣਾ ਹੈ ਕਿ ਮੈਨੂੰ ਹੋਰ ਡਿਫਰੈਂਟ ਕੋਰਸਿਸ ਦਾ ਬਾਰੇ ਦੱਸ ਦਿਓ ਤਾਂ ਕਿ ਜੋ ਮੇਰੇ ਟਾਈਮ ਦੇ ਨਾਲ ਮੈਚ ਹੋ ਜਾਣ, ਮੇਰੇ ਫਲੈਕਸੀਬਿਲਿਟੀ ਰਹੇ, ਮੈਨੂੰ ਕੋਈ ਪ੍ਰੋਬਲਮ ਨਾ ਆਵੇ। ਲਾਸਟ ਤੇ ਤੁਸੀਂ ਉਹਦਾ ਹੀ ਕੀ ਕਰ ਦੇਣਾ, ਥੈਂਕਸ ਕਰ ਦੇਣਾ। ਸੋ ਇਹਦਾ ਇੱਕ ਵਾਰੀ ਸਾਰੇ ਸਟੂਡੈਂਟ ਸਕਰੀਨਸ਼ਾਟ ਲੈ ਲਓ ਆਨਸਰ ਦਾ, ਕਿਉਂਕਿ ਮੈਂ ਜਿਹੜਾ ਹੋਮਵਰਕ 'ਚ ਤੁਹਾਨੂੰ ਲੈਟਰ ਦਊਂਗੀ। ਲਓ ਜੀ, ਇਹਦਾ ਇੱਕ ਵਾਰੀ ਸਾਰੇ ਆਨਸਰ ਲਓ, ਸਕਰੀਨਸ਼ਾਟ ਲਓ। ਮੈਂ ਇੱਕ ਸਕਰੀਨ ਤੇ ਹੀ ਕਰ ਦਿੰਨੀ ਆ ਕੁਐਸਚਨ ਵਿਦ ਆਨਸਰ। ਠੀਕ ਹੈ ਜੀ, ਸਾਰੇ ਸਟੂਡੈਂਟ ਇਹਦਾ ਇੱਕ ਵਾਰੀ ਸਕਰੀਨਸ਼ਾਟ ਲੈ ਲਓ। ਅਗੇਨ ਮੈਂ ਪੁੱਛ ਰਹੀ ਹਾਂ ਬੱਚੇ, ਕੁਝ ਵੀ ਸਮਝ ਨਹੀਂ ਆਇਆ ਤਾਂ ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋ। ਠੀਕ ਹੈ ਸਟੂਡੈਂਟਸ, ਸੋ ਹੁਣ ਮੈਂ ਅੱਗੇ ਇੱਕ ਤੁਹਾਨੂੰ ਕੁਐਸਚਨ ਦੇ ਰਹੀ ਹਾਂ। ਸੋ ਕੁਐਸਚਨ ਤੁਸੀਂ ਜਸਟ ਸਕਰੀਨਸ਼ਾਟ ਲੈਣੀ ਆ, ਦੈਨ ਆਫਟਰ ਕਲਾਸ ਤੁਸੀਂ ਉਹਨੂੰ ਮੈਨੂੰ ਐਜ਼ ਅ ਹੋਮਵਰਕ ਅਟੈਂਪਟ ਕਰਨਾ ਹੈ। ਜਸਟ ਵੇਟ ਕਰੋ, ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ।
ਜਦੋਂ ਵੀ ਹੋਮਵਰਕ ਕਰੋਗੇ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਲੈਟਰ ਨੂੰ ਦੁਬਾਰਾ ਰੀਡ ਕਰਿਓ, ਦੈਨ ਫਿਰ ਤੁਸੀਂ ਦੇਖਿਓ। ਲਓ ਜੀ, ਹੁਣ ਇਹਦੇ ਬਾਰੇ ਵੈਸੇ ਸਾਰਿਆਂ ਨੂੰ ਇਨਫੋਰਮੇਸ਼ਨ ਹੋਊਗੀ ਐਂਡ ਕੱਲ ਨੂੰ ਇਹਦਾ ਜਿਹੜਾ ਆਨਸਰ ਹੈ ਤੁਹਾਨੂੰ ਸ਼ੇਅਰ ਕੀਤਾ ਜਾਊਗਾ ਜਦੋਂ ਤੁਸੀਂ ਹੋਮਵਰਕ ਅਟੈਂਪਟ ਕਰ ਲਓਗੇ ਉਸ ਤੋਂ ਬਾਅਦ, ਠੀਕ ਹੈ ਜੀ। ਹਾਂਜੀ ਹਾਂਜੀ ਦੱਸੋ। मैम स्क्रीन पे शो करती लेटर। ਨਹੀਂ ਨਹੀਂ ਕਰਨੀ ਹੈ ਜੀ ਹਲੇ, ओके मैम। ਹੋਮਵਰਕ ਸ਼ੇਅਰ ਕਰਨਾ, ਹੋਮਵਰਕ ਨਹੀਂ ਮੈਂ ਕੀਤਾ ਸ਼ੇਅਰ, ਜਸਟ ਅ ਸੈਕਿੰਡ। ਐਂਡ ਇਹਦਾ ਸਕਰੀਨਸ਼ਾਟ ਦਿੱਤਾ ਜਾਊਗਾ ਤੁਹਾਨੂੰ ਕੱਲ ਨੂੰ, ਸੈਂਪਲ ਆਨਸਰ ਪ੍ਰੋਵਾਈਡ ਕਰ ਦਿੱਤਾ ਜਾਊ। ਇਹ ਵੀ ਕਾਫੀ ਇੰਪੋਰਟੈਂਟ ਲੈਟਰ ਹੈ ਔਰ ਐਜ਼ ਜਿਵੇਂ ਤੁਸੀਂ ਸਾਰੇ ਜੀਟੀ ਸਟੂਡੈਂਟਸ ਹੋ ਨਾ, ਜੀਟੀ ਸਟੂਡੈਂਟਸ ਜੌਬ ਹੀ ਕਰਦੇ ਆ ਮੋਸਟਲੀ, ਉਹਦੇ ਰਿਗਾਰਡਿੰਗ ਹੀ ਆ। ਸੇਮ ਫਾਰਮਲ ਲੈਟਰ ਹੈ, ਸੇਮ ਸਟਾਰਟਿੰਗ ਹੋਣੀ ਹੈ ਐਂਡ ਸੇਮ ਐਂਡਿੰਗ ਹੋਣੀ ਹੈ। ਮੈਂ ਸਟੇਟਮੈਂਟ ਵੀ ਇੱਕ ਵਾਰੀ ਸਮਝਾ ਦਿੰਨੀ ਆ, ਹੋਮਵਰਕ ਵਾਲੀ ਲੈਟਰ ਦੀ ਸਟੇਟਮੈਂਟ ਵੀ ਦੇਖੋ ਧਿਆਨ ਨਾਲ। ਦੇਖੋ ਜੀ, ਆਹ ਵਾਲੀ ਸਟੇਟਮੈਂਟ ਹੈ, your company has recently introduced a new uniform for the staff। ਤੁਹਾਡੀ ਕੰਪਨੀ ਨੇ ਇੱਕ recently ਕੋਈ new uniform ਐਡ ਕੀਤੀ ਹੈ ਸਟਾਫ ਦੇ ਲਈ, ਇੰਟਰੋਡਿਊਸ ਕੀਤੀ ਹੈ, but you have learned that the staff members are not happy about it। but ਤੁਸੀਂ ਕੀ ਦੇਖਿਆ ਕਿ ਉਹਦੇ ਰਿਗਾਰਡਿੰਗ ਸਟਾਫ ਮੈਂਬਰਸ ਖੁਸ਼ ਨਹੀਂ ਹੈਗੇ। write a letter to your manager about it। ਹੁਣ ਤੁਸੀਂ ਆਪਣੇ ਮੈਨੇਜਰ ਨੂੰ ਲੈਟਰ ਲਿਖਣੀ ਆ। ਅਗੇਨ ਜਦੋਂ ਲੈਟਰ ਮੈਨੇਜਰ ਨੂੰ ਲਿਖੀ ਜਾਵੇ, ਠੀਕ ਹੈ, ਸੋ ਉਹ ਵੀ ਕਿਹੜੀ ਕਾਊਂਟ ਹੁੰਦੀ ਹੈ ਜੀ, ਫਾਰਮਲ। ਜੋ ਆਫੀਸ਼ੀਅਲ ਪਰਪਸ ਦੇ ਲਈ ਲੈਟਰ ਲਿਖੀ ਜਾਂਦੀ ਆ ਉਹ ਵੀ ਕਿਹੜੀ ਹੁੰਦੀ ਆ, ਫਾਰਮਲ। explain why you think the staffs are not happy with the new uniform। ਪਹਿਲਾਂ ਤਾਂ ਉਵੇਂ ਸਿੰਪਲੀ ਪੈਰਾਗ੍ਰਾਫ ਬਣਾਉਂਗੇ, ਠੀਕ ਹੈ, ਕਿ ਮੈਂ ਲੈਟਰ ਕਿਉਂ ਲਿਖ ਰਿਹਾ, ਕਿਉਂਕਿ ਕੀ ਹੈ ਜੀ, ਡਿਸਸੈਟਿਸਫੈਕਸ਼ਨ ਹੈ ਜਾਂ ਕੰਸਰਨ ਹੈ ਮੈਨੂੰ ਰਿਗਾਰਡਿੰਗ ਯੂਨੀਫਾਰਮ ਸਟਾਫ ਮੈਂਬਰਸ ਨੂੰ, ਠੀਕ ਹੈ, ਕਿ ਉਹ ਖੁਸ਼ ਨਹੀਂ ਹੈਗੇ। ਉਸ ਤੋਂ ਬਾਅਦ ਪਹਿਲਾ ਕੁਐਸਚਨ ਹੈ, ਤੁਹਾਨੂੰ ਕਿਉਂ ਲੱਗਦਾ ਵੀ ਸਟਾਫ ਮੈਂਬਰਸ ਕਿਉਂ ਨਹੀਂ ਹੈਪੀ ਹੈਗੇ ਨਿਊ ਯੂਨੀਫਾਰਮ ਨੂੰ ਲੈ ਕੇ। ਨੈਕਸਟ ਹੈ ਵਟ ਯੂ ਵਾਂਟ ਦਾ ਨਿਊ ਯੂਨੀਫਾਰਮ ਟੂ ਬੀ ਲਾਈਕ, ਐਂਡ ਤੁਸੀਂ ਕਿੱਦਾਂ ਦੀ ਯੂਨੀਫਾਰਮ ਚਾਹੁੰਦੇ ਹੋ। ਨੈਕਸਟ ਐਂਡ ਗਿਵ ਸਮ ਸੁਜੈਸ਼ਨਸ ਟੂ ਹੈਂਡਲ ਦਾ ਸਿਚੁਏਸ਼ਨ, ਐਂਡ ਤੁਸੀਂ ਕੁਝ ਸੁਜੈਸ਼ਨਸ ਦੱਸਣੇ ਆ ਇਸ ਸਿਚੁਏਸ਼ਨ ਨੂੰ ਹੈਂਡਲ ਕਰਨ ਦੇ ਲਈ। ਸਿੰਪਲੀ ਪਹਿਲਾ ਪੈਰਾਗ੍ਰਾਫ ਤੁਹਾਡਾ ਡੀਅਰ ਸਰ ਔਰ ਮੈਡਮ ਤੋਂ ਹੀ ਸਟਾਰਟ ਹੋਏਗਾ। ਆਈ ਐਮ ਰਾਈਟਿੰਗ ਦਿਸ ਲੈਟਰ to express my dissatisfaction regarding the uniform, new uniform, ਠੀਕ ਹੈ, ਜਾਂ introduction of ਜਾਂ addition of new uniform। ਸੋ ਉਹਦੇ ਵਿੱਚ ਹੁਣ ਕਿਉਂ ਨਹੀਂ ਪਸੰਦ, ਤੁਸੀਂ ਕਹਿ ਦੋ ਵੀ ਪਹਿਲਾਂ ਸਿੰਪਲੀ ਦੱਸ ਦੋ ਵੀ ਜਿਹੜਾ ਕਲਰ ਹੈ ਹਨਾ, ਜਾਂ ਕਲਰ ਸਟਾਫ ਯੂਨੀਫਾਰਮ ਦਾ ਆਪਾਂ ਕਲਰ ਕਹਿ ਸਕਦੇ ਹਾਂ, ਇੱਕ ਤਾਂ ਮੈਨੂੰ ਕਲਰ ਨਹੀਂ ਪਸੰਦ, ਦੂਸਰਾ ਤੁਸੀਂ ਕਹਿ ਸਕਦੇ ਹੋ ਸਟਾਫ ਨਹੀਂ ਪਸੰਦ। ਵੀ ਮੈਨੂੰ ਹੀ ਨਹੀਂ, ਸਿਰਫ ਨਾਟ ਓਨਲੀ ਮੀ ਬਟ ਆਲਸੋ ਸਟਾਫ ਮੈਂਬਰਸ ਨੂੰ ਵੀ। ਜਾਂ ਪਹਿਲਾਂ ਲਿਖ ਦੋ ਵੀ ਸਟਾਫ ਮੈਂਬਰਸ ਨੂੰ ਇਹ ਕਲਰ ਨਹੀਂ ਪਸੰਦ ਇਨਕਲੂਡਿੰਗ ਮੀ। ਦੋਨੇ ਤਰੀਕੇ ਨਾਲ ਸੈਂਟੈਂਸ ਫਰੇਜ਼ ਕਰ ਸਕਦੇ ਹੋ ਵੀ ਸਟਾਫ ਮੈਂਬਰਸ ਨੂੰ ਵੀ ਆਹ ਚੀਜ਼ ਨਹੀਂ ਪਸੰਦ ਤੇ ਇਨਕਲੂਡਿੰਗ ਮੈਨੂੰ ਵੀ ਨਹੀਂ ਪਸੰਦ। ਜਾਂ ਤੁਸੀਂ ਕਹਿ ਸਕਦੇ ਨਾਟ ਓਨਲੀ ਮੈਨੂੰ ਨਹੀਂ ਇਹ ਚੀਜ਼ ਪਸੰਦ ਪਲੱਸ ਉਹਨਾਂ ਨੂੰ ਵੀ ਨਹੀਂ ਇਹ ਪਸੰਦ। ਉਸ ਤੋਂ ਬਾਅਦ ਫਿਰ ਪੈਰਾਗ੍ਰਾਫ ਤੁਸੀਂ, ਕਿਉਂਕਿ ਪਹਿਲਾ ਕੁਐਸਚਨ ਆਪਾਂ ਪਹਿਲੇ ਪੈਰਾਗ੍ਰਾਫ 'ਚ ਹੀ ਕਵਰ ਕਰ ਦਾਂਗੇ ਨਾ ਵੀ ਕਿਉਂ ਨਹੀਂ ਖੁਸ਼ ਹੋਗੇ, ਉਹ ਰੀਜ਼ਨ ਦੱਸ ਦੋਗੇ, ਠੀਕ ਹੈ। ਜਾਂ ਜੇ ਰੀਜ਼ਨ ਉੱਥੇ ਨਹੀਂ ਦੱਸਣਾ ਫਿਰ ਅਗਲੇ ਪੈਰਾਗ੍ਰਾਫ 'ਚ ਦੱਸ ਦੋ। ਫਿਰ ਉਸ ਤੋਂ ਬਾਅਦ ਤੁਸੀਂ ਕਿੱਦਾਂ ਦੀ ਚਾਹੁੰਦੇ ਹੋ ਹੁਣ ਨਿਊ ਯੂਨੀਫਾਰਮ। ਸੋ ਤੁਸੀਂ ਕਹਿ ਸਕਦੇ ਹੋ ਵੀ ਜਿਹੜੀ ਨਿਊ ਯੂਨੀਫਾਰਮ ਆ, ਤੁਸੀਂ ਪਹਿਲਾਂ ਥੋੜੀ ਜਿਹੀ ਕੰਪਨੀ ਦੀ ਥੋੜੀ ਜਿਹੀ ਆਪਾਂ ਕਹਿ ਦਈਏ ਵੀ ਪਹਿਲਾਂ ਦੱਸ ਦਿਓ ਵੀ ਜਿਵੇਂ ਆਪਣੀ ਕੰਪਨੀਆਂ, ਠੀਕ ਹੈ, ਇੰਟਰਨੈਸ਼ਨਲ ਕੰਪਨੀਆਂ। ਸੋ ਮੈਨੂੰ ਲੱਗਦਾ ਕਿ ਜਿਹੜੀ ਯੂਨੀਫਾਰਮ ਹੈ ਉਹਦਾ ਸਟਾਫ ਜਾਂ ਜਿਹੜਾ ਉਹਦਾ ਕਲਰ ਹੈ ਉਹ ਡੀਸੈਂਟ ਹੋਣਾ ਚਾਹੀਦਾ ਤਾਂ ਕਿ ਜਿਹੜੇ ਇੰਪਲੋਈਜ਼ ਨੇ ਵਧੀਆ ਲੱਗਣ, ਹਨਾ, ਜਿਹਦੇ ਨਾਲ ਆਪਾਂ ਕਹਿ ਸਕਦੇ ਹਾਂ ਰੈਪੂਟੇਸ਼ਨ ਵਧੇ ਕੰਪਨੀ ਦੀ। ਲਾਸਟ ਤੇ ਤੁਸੀਂ ਸੁਜੈਸ਼ਨਸ ਦੇਣੇ ਆ ਕਿ ਇਹਨੂੰ ਸੋਲਵ ਕਿਵੇਂ ਕੀਤਾ ਜਾਵੇ, ਠੀਕ ਹੈ। ਸੋ ਸੋਲਵ ਕਿਵੇਂ ਕੀਤਾ ਜਾਵੇ, ਤੁਸੀਂ ਸਿੰਪਲੀ ਕਹਿ ਸਕਦੇ ਹੋ ਮੈਨੇਜਰ ਨੂੰ ਵੀ ਇੰਪਲੋਈਜ਼, ਕਿਉਂਕਿ ਯੂਨੀਫਾਰਮ ਵੇਅਰ ਕਰਨੀ ਹੈ ਇੰਪਲੋਈਜ਼ ਨੂੰ, ਸੋ ਸਭ ਤੋਂ ਪਹਿਲਾਂ ਹੱਕ ਬਣਦਾ ਕਿ ਇੰਪਲੋਈਜ਼ ਤੋਂ ਸੁਜੈਸ਼ਨ ਲਿਆ ਜਾਵੇ ਵੀ ਉਹ ਕਿੱਦਾਂ ਦਾ ਕਲਰ ਵੇਅਰ ਕਰਨਾ ਚਾਹੁੰਦੇ ਆ ਜਾਂ ਉਹ ਕਿੱਦਾਂ ਦਾ ਸਟਾਫ ਪਾਉਣਾ ਚਾਹੁੰਦੇ ਆ, ਉਹ ਕਾਹਦੇ ਵਿੱਚ ਕੰਫਰਟੇਬਲ ਨੇ। ਸੋ ਇਹ ਤੁਸੀਂ ਸੋਲਿਊਸ਼ਨ 'ਚ ਮੈਂਸ਼ਨ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਜਸਟ ਇੱਕ ਗੈਸ ਦਿੱਤਾ, ਤੁਸੀਂ ਜਿਹੜਾ ਵੀ ਆਪਣਾ ਆਈਡੀਆ ਤੁਹਾਨੂੰ ਸਹੀ ਲੱਗਿਆ ਤੁਸੀਂ ਉਹ ਐਕਸਪਲੇਨ ਕਰ ਸਕਦੇ ਹੋ। ਮੈਂ ਤਾਂ ਜਸਟ ਥੋੜੀ ਜਿਹੀ ਗੈਸ ਵਰਕ ਦਿੱਤਾ, ਤੁਹਾਨੂੰ ਇਸ ਤੋਂ ਅਲੱਗ ਕੋਈ ਇਲਾਵਾ ਆਈਡੀਆ ਆਉਂਦਾ ਤਾਂ ਤੁਸੀਂ ਉਹ ਮੈਂਸ਼ਨ ਕਰ ਸਕਦੇ ਹੋ, ਠੀਕ ਹੈ ਜੀ। ਕੁਛ ਵੀ ਨਹੀਂ, ਤੁਸੀਂ ਇਹ ਹੋਮਵਰਕ ਦੇ ਵਿੱਚ ਲੈਟਰ ਹੈ, ਇਹ ਕੁਐਸਚਨ ਸਟੇਟਮੈਂਟ ਲਿਖਣੀ ਹੈ ਜਦੋਂ ਤੁਸੀਂ ਆਨਸਰ ਆਪਣਾ ਸੈਂਡ ਕਰਨਾ ਹੈ। ਸੇਮ ਆਹ ਵਾਲੇ ਨੰਬਰ ਤੇ ਹੀ ਤੁਸੀਂ ਆਪਣਾ ਜਿਹੜਾ ਹੋਮਵਰਕ ਹੈ ਸੈਂਡ ਕਰਨਾ ਹੈ। ਜਸਟ ਪਿਕਚਰ ਕਲਿੱਕ ਕਰਨੀ ਆ 9815232198 ਵਾਲੇ ਨੰਬਰ ਤੇ, ਠੀਕ ਹੈ ਜੀ। ਇਹਦੀ ਤੁਸੀਂ ਕੁਐਸਚਨ ਸਟੇਟਮੈਂਟ ਲਿਖ ਕੇ, ਠੀਕ ਹੈ, ਦੈਨ ਆਨਸਰ ਲਿਖਣਾ ਹੈ।
ਜਿਹੜੇ ਕੁਐਸਚਨ ਸਟੇਟਮੈਂਟ ਵਾਲਾ ਪੇਜ ਹੁੰਦਾ ਉਹਦੇ ਆਪਣਾ ਨੇਮ ਜ਼ਰੂਰ ਮੈਂਸ਼ਨ ਕਰ ਦਿਆ ਕਰੋ। ਆਪਣਾ ਨੇਮ ਮੈਂਸ਼ਨ ਕਰਨਾ ਹੈ, ਦੈਨ ਫਿਰ ਤੁਸੀਂ ਆਨਸਰ ਭੇਜ ਦੇਣਾ। ਠੀਕ ਹੈ ਜੀ, ਇਹ ਤੁਹਾਡਾ ਹੋਮਵਰਕ ਆ ਜੋ ਕਿ ਤੁਸੀਂ ਆਫਟਰ ਕਲਾਸ ਅਟੈਂਪਟ ਕਰਕੇ ਭੇਜਣਾ ਹੈ। ਟਰਾਈ ਕਰਿਓ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਬਿਲਕੁਲ ਪਰਫੈਕਟ ਲਿਖ ਦੋਗੇ, ਭਾਵੇਂ ਇੱਕ ਪੈਰਾਗ੍ਰਾਫ ਹੋਵੇ ਬਟ ਇਹ ਹੋਣਾ ਚਾਹੀਦਾ ਜਿੰਨਾ ਕਿ ਤੁਹਾਨੂੰ ਸਮਝ ਆਉਂਦਾ, ਚਾਹੇ ਸਾਰਾ ਹੀ ਇੱਕ ਪੈਰਾਗ੍ਰਾਫ ਚ ਲਿਖ ਦਿਓ, ਐਟਲੀਸਟ ਟਰਾਈ ਕਰਨੀ ਹੈ ਕਿ ਤੁਸੀਂ ਕਿਵੇਂ ਲਿਖ ਸਕਦੇ ਹੋ। ਠੀਕ ਹੈ ਜੀ, ਵਧੀਆ ਤਰੀਕੇ ਨਾਲ ਜਿੰਨਾ ਕੁ ਵੀ ਤੁਹਾਤੋਂ ਹੋਇਆ ਐਜ਼ ਸਿੰਪਲ ਜਿੰਨਾ ਵੀ ਹੋਇਆ ਤੁਸੀਂ ਲਿਖ ਕੇ ਭੇਜਣਾ ਹੈ ਜੀ। ਠੀਕ ਹੈ ਜੀ, ਸੋ ਹੋਮਵਰਕ ਕਲੀਅਰ ਹੋ ਗਿਆ ਸਾਰਿਆਂ ਨੂੰ ਵੀ ਇਹ ਹੋਮਵਰਕ ਆ? ਹਾਂਜੀ, ਕੋਈ ਕੁਝ ਪੁੱਛਣਾ ਚਾਹੁੰਦਾ ਤਾਂ ਦੱਸੋ। यस मैम क्लियर। ਕਲੀਅਰ ਹੈ ਨਾ? ਸੋ ਇਹ ਲੈਟਰ ਹੋਮਵਰਕ ਚ ਅਟੈਂਪਟ ਕਰਨੀ ਹੈ। ਆਨਸਰ ਸਭ ਨੇ ਸਕਰੀਨਸ਼ਾਟ ਲੈ ਲਿਆ ਸੀ ਪਹਿਲਾਂ ਵਾਲੇ ਲੈਟਰ ਦਾ, ਜਾਂ ਮੈਂ ਦੁਬਾਰਾ ਸ਼ੇਅਰ ਕਰਾਂ? मैम ले लिया सी स्क्रीनशॉट। ਸੋ ਸਟੂਡੈਂਟਸ ਤੁਹਾਨੂੰ ਹੋਮਵਰਕ ਦੇਖੋ, ਮੌਕ ਟੈਸਟ ਸੀ ਜਿਵੇਂ ਸੈਟਰਡੇ ਨੂੰ, ਸਭ ਨੂੰ ਪਤਾ ਹੈ। ਸੋ ਟੈਸਟ ਦੇ ਵਿੱਚ ਸੀਗਾ ਤੁਹਾਡਾ ਟੈਸਟ ਨੰਬਰ 4, ਪ੍ਰੈਕਟਿਸ ਟੈਸਟ ਨੰਬਰ 4। ਸੋ ਉਹਦੇ ਇੱਕ ਵਾਰੀ ਪਹਿਲਾਂ ਆਪਾਂ ਆਨਸਰਸ ਚੈੱਕ ਕਰਦੇ ਹਾਂ ਤੇ ਨਾਲ ਹੀ ਉਹਦੀ ਡਿਸਕਸ਼ਨ ਲੈ ਲੈਂਦੇ ਹਾਂ, ਜਿਹੜੇ ਜਿਹੜੇ ਤੁਹਾਡੇ ਡਾਊਟਸ ਹੋਏ ਆਪਾਂ ਉਹ ਵੀ ਕਲੀਅਰ ਕਰ ਲਾਂਗੇ। ਸੋ ਮੈਂ ਇੱਕ ਵਾਰੀ ਸਕਰੀਨ ਤੇ ਸ਼ੇਅਰ ਕਰ ਦਿੰਨੀ ਆ। ਤੁਹਾਡੇ ਕੋਲ ਸਵੇਰੇ ਸਵੇਰੇ ਇੰਨਾ ਵਿਹਲਾ ਟਾਈਮ ਕਿਵੇਂ ਹੁੰਦਾ? ਹਾਂਜੀ ਸਟੂਡੈਂਟਸ ਦੇਖੋ, ਸੋ ਇਹ ਟੈਸਟ ਨੰਬਰ 4 ਹੈ। ਇਹ ਪੀਡੀਐਫ ਸਾਰੇ ਸਟੂਡੈਂਟਸ ਨਾਲ ਸ਼ੇਅਰ ਕੀਤਾ ਹੋਇਆ WhatsApp ਤੇ। ਟੈਸਟ ਨੰਬਰ 4 ਪੇਜ ਨੰਬਰ 53 ਤੇ ਹੈ। ਸੋ ਇਹਦੇ 4 ਕੁਐਸਚਨ 5 ਕੁਐਸਚਨ ਸੀਗੇ ਪਹਿਲਾਂ ਟਰੂ ਫਾਲਸ ਨਾਟ ਗਿਵਨ ਦੇ, ਜੋ ਕਿ ਤੁਹਾਨੂੰ ਮੌਕ ਟੈਸਟ 'ਚ ਸੀਗਾ। ਫਸਟ ਆਂਸਰ ਫਾਲਸ ਆਏਗਾ, second answer true, third answer true, fourth answer is not given, fifth answer is false। ਇਹਨਾਂ 5 ਕੁਐਸਚਨਸ ਦੇ ਵਿੱਚੋਂ ਜਿਹੜੇ ਵੀ ਸਟੂਡੈਂਟ ਨੂੰ ਡਾਊਟ ਹੈ ਜੀ ਪੁੱਛ ਲਿਓ। ਐਂਡ ਜਿਹੜੇ ਸਟੂਡੈਂਟਸ ਨੇ ਇਸ ਰੀਡਿੰਗ ਨੂੰ ਅਟੈਂਪਟ ਨਹੀਂ ਕੀਤਾ, ਟੈਸਟ ਨੰਬਰ 4 ਹੈ, ਜਦੋਂ ਵੀ ਤੁਸੀਂ ਅਟੈਂਪਟ ਕਰਦੇ ਹੋ ਕੋਈ ਡਾਊਟ ਹੁੰਦਾ ਤਾਂ ਤੁਸੀਂ ਅਗਲੀ ਕਲਾਸ 'ਚ ਪੁੱਛ ਸਕਦੇ ਹੋ। 5 ਕੁਐਸਚਨ ਦੇ ਆਂਸਰ ਦੁਬਾਰਾ ਦੱਸ ਰਹੀ ਹਾਂ। ਫਸਟ ਆਂਸਰ ਫਾਲਸ। ਫਸਟ 'ਚ ਕਿਸੇ ਦਾ ਕੋਈ ਡਾਊਟ ਤਾਂ ਨਹੀਂ? नो मैम। नो मैम। ਥਰਡ ਦੇ ਵਿੱਚ ਹੈ ਡਾਊਟ। ਥਰਡ ਕੁਐਸਚਨ ਸੀਗਾ ਹੈਵਿੰਗ ਅ ਯੂਨੀਵਰਸਿਟੀ ਪਰਮਿਟ does not allow staff to park at halls। ਕਹਿੰਦੇ ਯੂਨੀਵਰਸਿਟੀ ਪਰਮਿਟ ਆ ਜਿਹੜਾ ਅਲਾਉ ਨਹੀਂ ਕਰਦਾ ਸਟਾਫ ਨੂੰ ਵੀ ਲਾਈਕ ਉਹ ਕੁਝ ਵੀ ਪਾਰਕ ਕਰਨ ਹਾਲਸ ਦੇ ਵਿੱਚ, ਹਨਾ। ਸੋ ਥਰਡ ਆਂਸਰ ਇਜ਼ ਟਰੂ ਹੈ। ਸੋ ਉਹਨਾਂ ਨੂੰ ਉਹ ਨਹੀਂ ਹੈਗੀ। ਪਹਿਲੇ ਪੈਰਾਗ੍ਰਾਫ ਦੀ ਹੀ ਲਾਸਟ ਲਾਈਨ ਸੀ ਜੀ, ਦੇਖੋ ਫਸਟ ਪੈਰਾਗ੍ਰਾਫ ਦੀ ਲਾਸਟ ਲਾਈਨ ਦੇ ਵਿੱਚ ਹੀ ਸੀਗਾ ਜਿੱਥੇ ਉਹਨਾਂ ਨੇ ਦਿੱਤਾ ਸੀ ਨਾ, ਕਹਿੰਦੇ ਇਨਫੋਰਮੇਸ਼ਨ ਦਿੱਤੀ ਸੀ ਪਰਮਿਟ ਡਜ਼ ਨਾਟ, ਆਹ ਵਾਲਾ ਪੈਰਾਗ੍ਰਾਫ ਹੈ ਜੀ ਜਿਹੜਾ, ਪਰ ਜਿੱਥੇ permit does not entitle them to park in hall car parks। ਇਹੀ ਸੀਗੀ ਸੇਮ members of the staff। members of the staff ਕਿਹਨੂੰ ਕਹਿ ਰਹੇ ਨੇ ਜੀ? ਉਹ ਸਟਾਫ ਨੂੰ ਹੀ ਦਿੱਤਾ ਹੋਇਆ ਆਪਾਂ ਨੂੰ ਕੁਐਸਚਨ ਦੇ ਵਿੱਚ। ਦੈਨ ਉਹਨਾਂ ਨੇ ਕਿਹਾ ਸੀ, ਕਹਿੰਦੇ ਪਰਮਿਟ ਕੀ ਕਰਦਾ ਹੈ? does not entitle। ਇੱਧਰ ਉਹਨਾਂ ਨੇ ਲਿਖਿਆ ਸੀ does not allow। them ਕਿਹਨਾਂ ਦੇ ਲਈ ਯੂਜ਼ ਹੋਇਆ? ਕਿਉਂਕਿ ਉਹਨਾਂ ਨੇ ਸਟਾਫ ਦੀ ਗੱਲ ਉੱਪਰ ਕਰਤੀ, ਇੱਥੇ ਪ੍ਰਨਾਉਨ ਯੂਜ਼ ਕਰ ਦਿੱਤਾ, ਮੈਂਬਰਸ ਦੀ ਜਗ੍ਹਾ ਤੇ them ਲਗਾਤਾ। to park in hall, so park ਨਹੀਂ ਕਰ ਸਕਦੇ। however word ਤਾਂ ਲੱਗਿਆ ਸੀ, but ਉਹਨਾਂ ਨੇ ਅੱਗੇ ਲਾਈਨ ਇਹ ਲਿਖੀ ਸੀ unless authorized by the warden of the hall concerned। ਜਦੋਂ ਤੱਕ ਅਥਾਰਟੀ ਨਹੀਂ ਮਿਲਦੀ, ਉਹਨਾਂ ਨੇ however ਤੋਂ ਬਾਅਦ ਇਹ ਤਾਂ ਨਹੀਂ ਕਿਹਾ ਨਾ ਵੀ ਪਾਰਕ ਕਰ ਸਕਦੇ ਆ। ਉਹਨਾਂ ਨੇ ਕਿਹਾ ਜਦੋਂ ਤੱਕ ਅਥਾਰਟੀ ਨਹੀਂ ਮਿਲਦੀ ਉਹ ਨਹੀਂ ਅਲਾਉ ਨਹੀਂ ਕਰ ਸਕਦੇ, ਉੱਥੇ ਪਾਰਕ ਨਹੀਂ ਕਰ ਸਕਦੇ। ਸੋ ਆਂਸਰ ਇਜ਼ ਟਰੂ। ਹਾਂਜੀ, 4th ਔਰ 5th ਦੇ ਵਿੱਚ ਕੋਈ ਵੀ ਡਾਊਟ?
ਸੈਕਿੰਡ ਵਾਲਾ ਵੀ ਐਕਸਪਲੇਨ ਕਰ ਦਿੰਨੇ ਆ ਬਲਜਿੰਦਰ, ਧਿਆਨ ਨਾਲ ਦੇਖੋ ਸੈਕਿੰਡ ਕੁਐਸਚਨ ਕੀ ਸੀ। ਕਹਿੰਦੇ ਪਾਰਕਿੰਗ ਇਨ ਹਾਲਸ ਆਫ ਰੈਜ਼ੀਡੈਂਸ ਇਜ਼ ਹੈਂਡਲਡ ਬਾय ਦ ਵਾਰਡਨਸ ਆਫ ਦ ਹਾਲ। ਜਿਹੜੀ ਪਾਰਕਿੰਗ ਹੈ ਨਾ ਰੈਜ਼ੀਡੈਂਸ ਹਾਲਸ ਆਫ ਰੈਜ਼ੀਡੈਂਸ, ਕੌਣ ਉਹਨੂੰ ਦੇਖ ਰੇਖ ਕਰ ਰਿਹਾ? ਵਾਰਡਨਸ ਦੇਖ ਰਹੀਆਂ ਨੇ, ਠੀਕ ਹੈ। ਹੈਂਡਲ ਕਿਹਦੇ ਦੁਆਰਾ ਕੀਤੀ ਜਾ ਰਹੀ ਹੈ? ਵਾਰਡਨਸ ਦੇ ਥਰੂ। ਸੋ ਆਂਸਰ ਸੀਗਾ ਬੱਚੇ ਦਾ ਟਰੂ। ਦੇਖੋ ਜੀ ਸੇਮ ਪੈਰਾਗ੍ਰਾਫ ਉਹਦੇ ਵਿੱਚ ਹੀ ਸੀ। ਕਹਿੰਦੇ members of the staff who have paid the requisite fee and display appropriate permit may bring a vehicle into the grounds. A university permit does not entitle. So ਇਹ ਕੀ ਕਿਹਾ ਹੋਇਆ ਉਹਨੇ ਲਾਸਟ ਲਾਈਨ 'ਚ, ਜਿਹੜੀ ਆਹ ਵਾਰਡਨ ਵਾਲੀ ਲਾਈਨ ਕਹੀ ਆ, ਜੇ ਕਹਿੰਦੇ ਵਾਰਡਨਸ ਉਹਨਾਂ ਨੂੰ ਦੇ ਦਿੰਦੀਆਂ ਨੇ ਅਥਾਰਟੀ, ਸੋ ਇਹਦਾ ਮਤਲਬ ਇਹ ਆ ਵੀ ਦੇਖ ਰੇਖ ਵੀ ਕੌਣ ਕਰ ਰਿਹਾ ਸੀ? ਵਾਰਡਨਸ ਹੀ ਕਰ ਰਹੀਆਂ ਸੀਗੀਆਂ। ਸੇਮ ਇਹੀ ਸੀ ਨਾ ਇੱਥੇ ਵੀ, ਇਵਨ ਇਹਨਾਂ ਨੇ ਲਿਖਿਆ ਸੀ ਯੂਨੀਵਰਸਿਟੀ ਅਥਾਰਟੀਜ਼ ਅਲਾਓ ਆਥੋਰਾਈਜ਼ਡ ਮੈਂਬਰਸ ਆਫ ਦਾ ਯੂਨੀਵਰਸਿਟੀ ਵਿਜ਼ਿਟਰਸ ਐਂਡ ਡਰਾਈਵਰਸ। ਉਸ ਤੋਂ ਬਾਅਦ ਆ ਵਾਰਡਨਸ ਦੀ ਜਿਹੜੀ ਗੱਲ ਕੀਤੀ ਇਹਦਾ ਮਤਲਬ ਵੀ ਵਾਰਡਨ ਹੀ ਟੇਕ ਕੇਅਰ ਕਰ ਰਹੀਆਂ ਨੇ। ਉਸ ਤੋਂ ਬਾਅਦ ਆ ਲਾਈਨ ਵੀ ਐਂਡ ਤੇ ਦੇਤੀ ਸੀ, ਸਟੂਡੈਂਟਸ ਲਿਵਿੰਗ ਇਨ ਹਾਲਸ ਆਫ ਰੈਜ਼ੀਡੈਂਸ ਮਸਟ obtain permission। ਕਿਸ ਤੋਂ ਪਰਮਿਸ਼ਨ ਲੈਣੀ ਪਊਗੀ? obtain ਦਾ ਮਤਲਬ ਹੁੰਦਾ ਗੈਟ ਫਰੋਮ ਦਾ ਵਾਰਡਨ ਟੂ ਕੀਪ ਅ ਮੋਟਰ ਵਹੀਕਲ ਐਟ देयर ਰੈਜ਼ੀਡੈਂਸ। ਸੋ ਸਾਰਾ ਕੁਝ ਜਿਹੜਾ ਰੈਗੂਲਰ ਕਰ ਰਹੇ ਜਾਂ ਮਤਲਬ ਕਿ ਜਿਹੜਾ ਵੀ ਕੀ ਕੀਤਾ ਗਿਆ ਸੀ, ਕੰਟਰੋਲ ਕਰ ਰਹੀਆਂ ਸੀ ਕੁਝ ਵੀ, ਉਹ ਵਾਰਡਨਸ ਦੇ ਹੱਥ ਵਿੱਚ ਸੀ। ਸੋ ਤਾਂ ਕਰਕੇ ਆਪਣਾ ਆਨਸਰ ਕੀ ਆ ਗਿਆ ਜੀ? ਟਰੂ। ਫਿਫਥ ਕੁਐਸਚਨ 'ਚ ਕਿਸੇ ਦਾ ਕੋਈ ਡਾਊਟ ਹੈ? ਓਕੇ, ਸੋ ਨੈਕਸਟ ਕੁਐਸਚਨ ਚੈੱਕ ਕਰਦੇ ਹਾਂ ਜੀ ਹੁਣ। ਨੈਕਸਟ ਕੁਐਸਚਨਸ ਦੇ ਆਨਸਰ ਚੈੱਕ ਕਰਦੇ ਹਾਂ 6 to 13। ਹੁਣ ਇੱਕ ਗੱਲ ਦਾ ਧਿਆਨ ਰੱਖਣਾ ਜੀ, ਇੱਥੇ ਉਹਨਾਂ ਨੇ ਐ ਨਹੀਂ ਕਿਹਾ ਵੀ ਦੋ ਆਪਸ਼ਨਸ, ਬਟ ਆਨਸਰ ਤਾਂ ਦੋ ਆਪਸ਼ਨਸ ਦੇ ਵਿੱਚ ਹੀ ਆਊ। ਦੀਦੀ ਆ ਫੋਨ ਪਿੱਛੇ ਦੇਖ ਕੇ ਆਇਆ। ਹੁਣ 6th and 7th ਕੁਐਸਚਨ ਦਾ ਆਨਸਰ ਆਏਗਾ ਡੀ ਐਂਡ ਆਈ। D and I, B for doctor and I। ਕਿਉਂ? ਕਿਉਂਕਿ ਉਹਨਾਂ ਨੇ ਕੁਐਸਚਨ ਨੰਬਰ 6 ਤੇ 7 ਪਾਇਆ ਸੀ। ਕੁਐਸਚਨ ਕੀ ਪੁੱਛਿਆ ਸੀ? ਕਹਿੰਦੇ ਬੋਰੋਡਾਈਨ ਟੈਬਲੇਟਸ, ਕੋਈ ਟੈਬਲੇਟਸ ਨੇ might be used to treat, ਜਿਹੜੀਆਂ ਇਹ ਵਾਲੀਆਂ ਟੈਬਲੇਟਸ ਨੇ। ਹੁਣ ਇਹ ਕੁਐਸਚਨ ਕਿਵੇਂ ਸੀ? ਤੁਹਾਨੂੰ ਹੇਠਾਂ ਇੱਕ ਲਿਸਟ ਦਿੱਤੀ ਹੋਈ ਸੀ, ਇਹਦੇ ਵਿੱਚੋਂ ਆਨਸਰ ਚੂਜ਼ ਕਰਨੇ ਸੀ। ਐਂਡ ਆਨਸਰ ਕਿਵੇਂ ਚੂਜ਼ ਕਰਨੇ ਸੀ? ਆਹ ਵਾਲੇ ਪੈਰਾਗ੍ਰਾਫ ਰੀਡ ਕਰਕੇ। ਬੋਰੋਡਾਈਨ ਟੈਬਲੇਟਸ ਦੀ ਸਟਾਰਟਿੰਗ 'ਚ ਹੀ ਗੱਲ ਹੋਈ ਸੀ। ਆਨਸਰ D and I ਆਇਆ। D ਕੀ ਸੀਗਾ? ਕਿ symptoms similar to a cold। next ਸੀਗਾ ਆਪਣਾ I option, ਕਹਿੰਦੇ sore or broken skin। ਠੀਕ ਹੈ ਜੀ, ਆਨਸਰ ਆਪਣਾ ਲੱਗਿਆ D and I। ਐਂਡ ਇਹ ਜਿਹੜੀ ਲੋਕੇਸ਼ਨ ਸੀ ਪਹਿਲੇ ਪੈਰਾਗ੍ਰਾਫ 'ਚ ਹੀ ਕਲੀਅਰ ਸੀ, ਬਿਲਕੁਲ ਹੀ ਕਲੀਅਰ ਦਿੱਤਾ ਸੀ। ਕਹਿੰਦੇ ਜਿਹੜੀਆਂ ਇਹ ਟੈਬਲੇਟਸ ਨੇ ਕਦ ਲਈ ਯੂਜ਼ ਕਰਦੇ ਆ? ਫੀਵਰ ਦੇ ਲਈ ਯੂਜ਼ ਕਰਦੇ ਆ, due to allergies in a particular skin reactions or ਐਂਡ ਆ ਰਨੀ ਨੋਜ਼ ਦੇ ਲਈ। ਸੋ ਸਕਿਨ ਦੀ ਵੀ ਗੱਲ ਹੋ ਗਈ। ਦੂਸਰਾ ਉਹਨਾਂ ਨੇ ਕੀ ਕਿਹਾ ਸੀ? ਸਿਮਿਲਰ ਟੂ ਅ ਕੋਲਡ। ਕੋਲਡ ਦਾ ਮਤਲਬ ਕੀ ਹੁੰਦਾ? ਜ਼ੁਕਾਮ। ਜ਼ੁਕਾਮ ਦੇ ਲਈ ਉਹਨਾਂ ਨੇ ਕਹਿਤਾ ਵੀ ਜਦੋਂ ਰਨੀ ਨੋਜ਼ ਹੁੰਦਾ। ਠੀਕ ਹੈ ਜੀ। ਹੁਣ ਨੈਕਸਟ ਕੁਐਸਚਨ ਮੈਂ ਜਸਟ ਆਨਸਰ ਦੱਸ ਦਿੰਦੀ ਹਾਂ, ਅਗਰ ਤੁਹਾਨੂੰ ਡਾਊਟ ਹੋਇਆ ਮੈਂ ਐਕਸਪਲੇਨ ਕਰ ਦੂੰਗੀ। 8 and 9 ਦਾ ਆਨਸਰ ਆਉਣਾ ਸੀ ਜੀ ਜੀ ਆਪਸ਼ਨ ਸੀ ਕਿਡਨੀ ਕੰਪਲੇਂਟ। ਐਂਡ ਨੈਕਸਟ ਆਨਸਰ ਆਉਣਾ ਸੀ ਜੇ ਸੀਗਾ ਅ ਫੰਗਲ ਇਨਫੈਕਸ਼ਨ। 10th ਤੇ ਜਿਹੜਾ 11th ਆਨਸਰ ਹੈ ਉਹ ਸੀਗਾ ਜੀ B for boy a headache and comma C ਸੀਗਾ an uncomfortable feeling in your stomach। ਮਿੰਟ ਕਰਨੀ ਨਾ, ਸਾਡੀਆਂ ਦੋ ਭੇਜੀਆਂ ਨਹੀਂ, ਜਮਾ ਲਾਸਟ ਭੇਜੀ ਹੈ, ਉਹ ਤੋਂ ਪਹਿਲਾਂ ਨਹੀਂ। 2 ਮਿੰਟ, ਉਹ ਤਾਂ ਹਲੇ ਬੁੱਕ ਮੈਂ ਭੇਜੀ ਨਹੀਂ, ਰੁਕ ਜਾ। ਹਾਂਜੀ, ਨੈਕਸਟ ਆਨਸਰ ਹੈ ਜੀ 12 and 13 E, K। ਇਹਨਾਂ ਚੋਂ ਕੋਈ ਵੀ ਡਾਊਟ ਰਹਿ ਗਿਆ ਜੀ ਕੁਐਸਚਨਸ ਦੇ ਵਿੱਚ ਤਾਂ ਪੁੱਛ ਸਕਦੇ ਹੋ ਆਪਣੇ ਆਨਸਰਸ। ਮੈਮ ਨੰਬਰ 9 ਦੇ ਵਿੱਚ ਜਿਹੜਾ ਲੈਟਰ ਇੱਕ ਤਾਂ J ਸੀਗਾ, ਇੱਕ G ਸੀਗਾ। G ਵਾਲਾ ਐਕਸਪਲੇਨ। ਜੀ ਵਾਲਾ ਸੀਗਾ ਜੀ ਆ ਕਿਡਨੀ ਕੰਪਲੇਂਟ। ਠੀਕ ਹੈ ਜੀ। 8th and 9th ਦੇ ਵਿੱਚ ਜਿਹੜਾ ਹੁਣ ਜੀ ਵਾਲਾ ਕਲੀਅਰ ਹੋਣਾ ਸੀਗਾ, ਉਹ ਹੋਣਾ ਸੀ ਤੁਹਾਨੂੰ ਬਿਲਕੁਲ ਜਿਹੜਾ ਲਾਸਟ ਪੁਆਇੰਟ ਦਿੱਤਾ ਹੋਇਆ ਸੀਗਾ। ਕੁਐਸਚਨ ਦੇਖੋ ਕੀ ਸੀ, ਕਹਿੰਦੇ ਯੂ ਮਸਟ ਆਸਕ ਯੂਰ ਡਾਕਟਰ ਬਿਫੋਰ ਟੇਕਿੰਗ ਬੋਰੋਡਾਈਨ ਟੈਬਲੇਟਸ ਇਫ ਯੂ ਆਰ ਆਲਰੇਡੀ ਬੀਇੰਗ ਟ੍ਰੀਟਡ ਫॉर। ਸੋ ਇਹਦੇ ਵਿੱਚ ਜੇ ਤਾਂ ਤੁਹਾਨੂੰ ਕਲੀਅਰ ਹੋ ਗਿਆ ਕਿ ਆ ਫੰਗਲ ਇਨਫੈਕਸ਼ਨ ਆ ਇੱਥੇ ਦਿੱਤਾ ਸੀ ਉਹਨਾਂ ਨੇ, ਉੱਪਰ ਤੋਂ ਹੀ ਗੱਲ ਆਈ ਆ, ਸਟਾਰਟ ਹੋਈ ਆ ਬੋਰੋਡਾਈਨ ਟੈਬਲੇਟਸ ਦੀ। ਕਹਿੰਦੇ ਡੂ ਯੂ ਸਫਰ ਫਰੋਮ ਐਨੀ ਲਿਵਰ ਕਿਡਨੀ ਔਰ ਹਾਰਟ ਡਿਸੀਜ਼। ਲਿਵਰ ਕਿਡਨੀ ਔਰ ਹਾਰਟ ਡਿਸੀਜ਼ ਦਾ ਮਤਲਬ ਕੀ ਹੋ ਗਿਆ? ਇੱਧਰ ਕੀ ਸੀਗਾ? ਕੋਈ ਵੀ ਤੁਹਾਨੂੰ ਕਿਡਨੀ ਦੇ ਨਾਲ ਕਹਿੰਦੇ ਤੁਸੀਂ ਸਫਰ ਕਰ ਰਹੇ ਹੋ, ਕੋਈ ਪ੍ਰੋਬਲਮ ਹੈ।
So कहते if the answer to any of these question if is yes, do not take borodine tablets before consulting your doctor. So यही क्या सी भी consult करके ही लियो. So कहते जे थोड़ा पहला कोई procedure चल रहा है, so इथों अपना आंसर हो गया सी. ਹੋਰ ਕੋਈ ਕਿਸੇ ਨੂੰ ਇਸ ਚ ਡਾਊਟ ਹੈ? ਬਹੁਤ ਸਿੰਪਲ ਕੁਐਸਚਨ ਸੀਗੇ, ਜਸਟ ਪਹਿਲਾਂ ਕੁਐਸਚਨਸ ਰੀਡ ਕਰ ਲੈਣੇ ਸੀ, ਉਸ ਤੋਂ ਬਾਅਦ ਆ ਪੈਰਾਗ੍ਰਾਫ ਸਟਾਰਟ ਕਰਨਾ ਸੀ ਰੀਡ ਕਰਨਾ ਐਂਡ ਜਸਟ ਮੈਚਿੰਗ ਕਰਦੇ ਜਾਣਾ ਸੀ ਵੀ ਕਿਹੜੇ ਕਿਹੜੀਆਂ ਆਪਾਂ ਨੂੰ ਦੋ ਦੋ ਇਨਫੋਰਮੇਸ਼ਨਸ ਮਿਲ ਰਹੀਆਂ ਨੇ. ਓਕੇ ਮੂਵ ਕਰਦੇ ਆ ਨੈਕਸਟ ਪੈਰਾਗ੍ਰਾਫ ਵੈਸਟ ਥੇਮਸ ਕਾਲਜ. ਸੋ ਇਹਦੇ ਵੀ ਆਨਸਰਸ ਚੈੱਕ ਕਰ ਲੈਂਦੇ ਆ. ਸੋ ਪਹਿਲਾਂ 14 to ਜਿਹੜੇ 20 ਨੇ 14 to 20 questions. ਹੁਣ next question ਦੇਖੋ ਜੀ 14 ਤੋਂ 14 answer is not given. 15 is true. 16 is true. 17 is false. 18 is not given. 19 answer is true. 20th answer is true. ਹਾਂਜੀ ਇਹਨਾਂ ਦੇ ਵਿੱਚੋਂ ਕੋਈ ਵੀ ਡਾਊਟ ਹੈ ਤਾਂ ਜੀ ਪੁੱਛੋ, ਕੋਈ ਵੀ ਡਾਊਟ ਇਹਨਾਂ ਕੁਐਸਚਨਸ ਦੇ ਵਿੱਚੋਂ? मैम 18 19 17 18 20 मैम 9 19 ਵੀ ਜੀ? Yes, ma'am. 14 14 ਦੇਖੋ 14 ਕੁਐਸਚਨ ਨਾਟ ਗਿਵਨ ਹੈ ਜੀ. ਦੇਖੋ ਦੱਸੋ ਇਨਫੋਰਮੇਸ਼ਨ ਕੀ ਮਿਲੀ ਹੈ ਤੁਹਾਨੂੰ? ਉਹ ਕਹਿ ਰਹੇ ਸੀ ਚਿਸਵਿਕ ਪੋਲੀਟੈਕਨਿਕ ਵਾਸ ਕਲੋਜ਼ਡ ਐਟ ਦਾ ਸੇਮ ਟਾਈਮ ਵੈਸਟ ਥੇਮਸ ਕਾਲਜ ਵਾਸ ਓਪਨ. ਸੋ ਆਂਸਰ ਹੈ ਜੀ ਨਾਟ ਗਿਵਨ. ਠੀਕ ਹੈ, ਸੋ ਨਾਟ ਗਿਵਨ ਆਂਸਰ ਕਿਉਂ ਆਇਆ? ਇੱਥੇ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਆਪਾਂ ਨੂੰ, ਇਹਦੇ ਬਾਰੇ ਉਹਨਾਂ ਨੇ ਦਿੱਤਾ ਹੀ ਨਹੀਂ ਵੀ ਸੇਮ ਟਾਈਮ ਤੇ ਵੈਸਟ ਥੇਮ ਕਾਲਜ ਹੈ ਜਿਹੜਾ ਓਪਨ ਹੋਏਗਾ. ਇਹਦੇ ਵਿੱਚ ਉਹਨਾਂ ਨੇ ਕਿਤੇ ਸੇਮ ਟਾਈਮ ਦੀ ਤਾਂ ਆਪਾਂ ਨੂੰ ਗੱਲ ਹੀ ਨਹੀਂ ਕੀਤੀ ਸੀ. ਆਂਸਰ ਨਾਟ ਗਿਵਨ ਹੈ. ਅਗਰ ਤੁਹਾਨੂੰ ਇਨਫੋਰਮੇਸ਼ਨ ਕਿਤੋਂ ਮਿਲ ਰਹੀ ਹੈ ਤਾਂ ਮੈਨੂੰ ਕਲੀਅਰ ਕਰੋ ਜੀ. 15 ਕੁਐਸਚਨ ਦੇਖਦੇ ਆ. 15 ਹਾਂਜੀ ਹਾਂਜੀ ਦੱਸੋ. ਮੈਮ ਫਰਸਟ ਲਾਈਨ ਦੇ ਵਿੱਚ ਲਿਖਿਆ ਨਹੀਂ ਇਹਨਾਂ ਨੇ ਕਿ ਜਿਹੜਾ ਵੈਸਟ ਥੇਮਸ ਕਾਲਜ came into existence in 1970 following the merger of these two colleges. ਹਾਂਜੀ ਉਹ ਤਾਂ ਇਹ ਕਹਿ ਰਿਹਾ ਵੀ ਜਿਹੜਾ ਇਹ ਕਾਲਜ ਹੈ ਇਹਦੀ ਐਸਟੈਬਲਿਸ਼ਮੈਂਟ came into existence ਦਾ ਮਤਲਬ ਹੁੰਦਾ ਵੀ ਹੋਂਦ ਦੇ ਵਿੱਚ ਕਦੋਂ ਆਇਆ ਸੀ? 1976 ਦੇ ਵਿੱਚ ਆਇਆ ਸੀ, following the merger of Isleworth Polytechnic with the part of Chiswick Polytechnic. Both parent colleges in various guises enjoyed a long tradition of service to the community dating back to the 1890s. But question ਕਹਿ ਰਿਹਾ ਸੀ ਕਹਿੰਦੇ was closed at the same time. ਉਹ ਤਾਂ ਕਹਿ ਰਹੇ ਆ ਕਿ ਉਹਦੇ ਵਿੱਚ ਆਏ ਸੀ, ਐਗਜ਼ਿਸਟੈਂਸ ਦੇ ਵਿੱਚ ਆਏ ਸੀ, ਕਲੋਜ਼ਿੰਗ ਦੀ ਤਾਂ ਕਿਤੇ ਗੱਲ ਹੀ ਨਹੀਂ ਕੀਤੀ ਹੋਈ. ਡੇਟਿੰਗ ਬੈਕ ਟੂ ਉਹ ਤਾਂ ਇਨਫੋਰਮੇਸ਼ਨ ਆਪਾਂ ਨੂੰ ਇਹ ਹੋਣੀ ਚਾਹੀਦੀ ਸੀ ਵੀ ਕਲੋਜ਼ ਹੋਏ ਸੀ ਸੇਮ ਟਾਈਮ ਤੇ, ਬਟ ਕਲੋਜ਼ਿੰਗ ਦੀ ਤਾਂ ਕੋਈ ਇਨਫੋਰਮੇਸ਼ਨ ਨਹੀਂ ਨਾ. ਉਹਨਾਂ ਨੇ ਓਪਨਿੰਗ ਦਾ ਇੰਨਾ ਇਨਫੋਰਮੇਸ਼ਨ ਦਿੱਤੀ, ਉਹ ਤਾਂ ਜਸਟ ਐਂ ਦੱਸਿਆ ਵੀ ਉਹਨਾਂ ਦੀ ਐਸਟੈਬਲਿਸ਼ਮੈਂਟ ਕਦੋਂ ਹੋਈ ਸੀ. 15 ਕੁਐਸਚਨ ਵੀ ਦੇਖੋ ਧਿਆਨ ਨਾਲ. 15 ਕੁਐਸਚਨ ਕੀ ਕਹਿ ਰਿਹਾ ਸੀ? ਕਹਿੰਦੇ most of the students at the college come from outside the local area. ਕਿੱਥੇ ਸੀਗੇ? most of the ਕਿੱਥੋਂ ਸੀ? ਲੋਕਲ ਏਰੀਆ ਤੋਂ ਸੀਗੇ. ਇਨਫੋਰਮੇਸ਼ਨ ਸੀਗੀ, ਉਹਨਾਂ ਨੇ ਕਿਹਾ ਹੋਇਆ ਸੀਗਾ ਆਂਸਰ ਸੀਗਾ ਆਪਣਾ ਟਰੂ. ਆਊਟਸਾਈਡ ਦੇ ਲਈ ਉਹਨਾਂ ਨੇ ਇੱਥੇ ਆਹ ਲਾਸਟ ਦੇ ਵਿੱਚ ਲਾਈਨ ਦਿੱਤੀ ਸੀ, ਕਹਿੰਦੇ but its influence reaches much further than immediate locality. immediate locality ਦਾ ਮਤਲਬ ਕੀ ਸੀ? further than th than ਦੀ ਬਜਾਏ, ਮਤਲਬ ਕਿ ਕੀ ਸੀ ਉਹ ਲੋਕੈਲਿਟੀ ਤੋਂ ਬਾਹਰ ਸੀਗੇ. ਹੁਣ next 16 ਵੀ ਸ਼ਾਇਦ ਕਿਸੇ ਦਾ ਡਾਊਟ ਸੀਗਾ. ਕਹਿੰਦੇ the college changed its name to West Thames College in 1993. ਸੋ ਇਹ ਆਂਸਰ ਸੀਗਾ ਜੀ ਤੁਹਾਡਾ ਟਰੂ. ਸੋ ਕਦੋਂ ਕਾਲਜ ਨੇ ਕਹਿੰਦੇ ਨੇਮ ਚੇਂਜ ਕੀਤਾ ਸੀ? ਜਿੱਥੇ 1993 ਦੀ ਗੱਲ ਹੋਈ ਆ. ਕਹਿੰਦੇ when it became independent of local authority and adopted its new title. ਸੋ ਇਸੇ ਈਅਰ ਦੇ ਵਿੱਚ ਅਡਾਪਟ ਕੀਤਾ ਸੀ ਨਿਊ ਟਾਈਟਲ, ਮਤਲਬ ਕਿ ਨਵਾਂ ਨੇਮ ਰੱਖ ਲਿਆ ਗਿਆ ਸੀ. ਸੋ ਆਂਸਰ ਇਜ਼ ਟਰੂ. ਨੈਕਸਟ ਕੁਐਸਚਨ ਸੀਗਾ
17 false ਸੀ ਉਹ ਕਹਿੰਦੇ there are currently 6000 students over the age of 19 attending the college 6000 ਤੋਂ ਵੀ ਜ਼ਿਆਦਾ ਸਟੂਡੈਂਟਸ ਨੇ ਜੋ ਕਹਿੰਦੇ ਇਸ ਕਾਲਜ ਨੂੰ ਕੀ ਕਰ ਰਹੇ ਨੇ at the age of 19 ਅਟੈਂਡ ਕਰ ਰਹੇ ਨੇ 17 ਕੁਐਸਚਨ ਦਾ ਆਨਸਰ ਆ ਗਿਆ ਸੀ ਜੀ ਤੁਹਾਡਾ false ਕਿਉਂ ਕਿਉਂਕਿ ਉਹਨਾਂ ਨੇ ਦੇਖੋ ਤੁਹਾਨੂੰ wording same ਲਿਖੀ ਸੀ ਬਟ ਆਪਣਾ ਆਨਸਰ false ਕਿਉਂ ਹੋਇਆ ਉਹਨਾਂ ਨੇ ਕਿਹਾ ਸੀ more than ਹੁਣ ਤੁਹਾਨੂੰ ਲੱਗਣਾ ਸੀ ਵੀ 6000 ਦਾ ਗੱਲ ਹੋਈ ਆ ਉਹਨਾਂ ਨੇ ਆਪਾਂ ਨੂੰ ਐਗਜ਼ੈਕਟਲੀ ਕੀ ਦੱਸਿਆ ਸੀ 6000 ਹੀ ਨੇ ਬਟ ਆਪਾਂ ਨੂੰ ਜਦੋਂ ਉਹਨਾਂ ਨੇ ਲੋਕੇਸ਼ਨ ਦੇ ਦਿੱਤੀ ਕਹਿੰਦੇ more than half of West Thames colleges 6000 students are over 19 ਦੋ ਆਪਾਂ ਨੂੰ ਕੰਟਰਡਿਕਸ਼ਨ ਦੇਤੀਆਂ ਇੱਕ ਤਾਂ ਆ ਕੰਟਰਡਿਕਸ਼ਨ ਉਹ ਕਹਿੰਦੇ ਵੀ ਨਹੀਂ 19 ਸਾਲਾਂ ਦੇ ਹੀ ਨੇ ਉਹ ਕਹਿੰਦੇ ਨਹੀਂ ਓਵਰ 19 ਨੇ ਸੋ ਦੋ ਕੰਟਰਡਿਕਸ਼ਨ ਹੋ ਗਿਆ ਜਦੋਂ ਆਪੋਜ਼ਿਟ ਗੱਲ ਹੋ ਜਾਂਦੀ ਆਪਾਂ ਆਨਸਰ ਕੀ ਲਗਾ ਦਿੰਦੇ ਆ ਫਾਲਸ ਹੁਣ 19 ਵੀ ਡਾਊਟ ਸੀ ਕਿਸੇ ਦਾ ਕਹਿੰਦੇ ਕਾਲਜ ਕੀ ਆਫਰ ਕਰ ਰਿਹਾ ਹੈ ਦਾ ਕਾਲਜ ਆਫਰਸ ਅ ਮੋਰ ਮੈਚਿਓਰ এনवायरमेंट ਮੈਚਿਓਰ ਦਾ ਮਤਲਬ ਹੁੰਦਾ ਹੈ ਵੀ ਜਿਹੜੇ ਸਾਰੇ ਉੱਥੇ ਸਿਆਣੇ ਜੇ ਹੋਣ ਸਿਆਣੇ ਇਨ ਦਾ ਸੈਂਸ ਇਹ ਨਹੀਂ ਵੀ 올ਡ ਏਜ ਹੋਣ ਬਟ এনवायरमेंट ਇੱਕ ਮੈਚਿਓਰਿਟੀ ਹੋਵੇ ਇਨ ਵਿਚ ਟੂ ਲਰਨ ਦੈਨ ਅ ਸਕੂਲ ਹਨਾ ਸਕੂਲ ਨਾਲੋਂ ਵੱਧ ਮੈਚਿਓਰਿਟੀ ਹੋਵੇ ਆਨਸਰ ਇਜ਼ ਟਰੂ ਇਹਦੀ ਲੋਕੇਸ਼ਨ ਸੀਗੀ ਤੁਹਾਡੀ ਆ ਵਾਲੇ ਪੈਰਾਗ੍ਰਾਫ ਦੇ ਵਿੱਚ ਦੇ ਵਾਂਟ ਟੂ ਸਟੱਡੀ ਇਨ ਦਾ ਮੋਰ ਅਡਲਟ ਐਟਮੋਸਫੇਅਰ ਅਡਲਟ ਉਹਦੇ ਲਈ ਵਰਡ ਯੂਜ਼ ਹੋ ਗਿਆ ਕਿਉਂਕਿ ਸਕੂਲ ਵਾਲੇ ਤਾਂ ਸਕੂਲ ਗੋਇਰਸ ਹੁੰਦੇ ਆ ਸਟੂਡੈਂਟਸ ਹੁੰਦੇ ਆ ਕਹਿੰਦੇ ਅਡਲਟ ਐਟਮੋਸਫੇਅਰ ਹੋਵੇ ਦਾ ਕਾਲਜ ਪ੍ਰੋਵਾਈਡਸ ਹੁਣ ਅੱਗੇ ਸੀਗਾ 20th ਕੁਐਸਚਨ ਵੀ ਨਾਲ ਹੀ ਪਿਆ ਸੀ ਕਹਿੰਦੇ देयर आर fewer 18 ਜੀ not given ਆ ਇਹੀ ਪੈਰਾਗ੍ਰਾਫ ਚ ਇਨਫੋਰਮੇਸ਼ਨ ਸੀ 18 ਕੁਐਸਚਨ ਸੀ students under the age of 16 cannot attend any of the course offered by the college ਜੋ ਕੀ ਨੇ 16 ਤੋਂ ਘੱਟ ਨੇ ਹਨਾ ਸੋ ਇਹੀ ਸੇਮ ਪੈਰਾਗ੍ਰਾਫ ਚ ਲਾਈਨ ਸੀ ਕਹਿੰਦੇ the college is also very popular with the 16 to 18 year olds who see it as a practical alternative to a further 2 years at school ਹੁਣ ਕੁਐਸਚਨ ਸਮਝੋ ਉਹ ਕਹਿ ਰਿਹਾ ਜਿਹੜੇ 16 ਸਾਲ ਤੋਂ ਘੱਟ ਨੇ ਕਹਿੰਦੇ ਉਹ ਅਟੈਂਡ ਨਹੀਂ ਕਰ ਸਕਦੇ ਕੋਰਸਿਸ ਨੂੰ ਹੁਣ ਉਹਨਾਂ ਨੇ ਤੁਹਾਨੂੰ ਕੋਰਸਿਸ ਦੀ ਤਾਂ ਬੱਚੇ ਕੋਈ ਇਨਫੋਰਮੇਸ਼ਨ ਹੀ ਨਹੀਂ ਦਿੱਤੀ ਕਹਿੰਦੇ ਜਿਹੜੇ 16 ਤੋਂ 18 ਈਅਰ 올ਡਸ ਨੇ ਨਾ ਕਹਿੰਦੇ ਉਹ ਕੀ ਨੇ ਬਹੁਤ ਜ਼ਿਆਦਾ ਕੀ ਹੈ ਕਾਲਜ ਉਹਨਾਂ ਏਜ ਦੇ ਵਿੱਚ ਪਪੂਲਰ ਆ ਠੀਕ ਹੈ ਵੀ 16 ਤੋਂ 18 ਵਾਲੇ ਬੱਚਿਆਂ ਦੇ ਲਈ ਕਾਲਜ ਕੀ ਹੈ ਬਹੁਤ ਜ਼ਿਆਦਾ ਪਪੂਲਰ ਹੈ and see it as a practical environment to a further 2 years at school but ਆਪਣਾ ਕੁਐਸਚਨ ਕਹਿ ਰਿਹਾ ਸੀ ਵੀ ਜਿਹੜੇ 16 ਸਾਲ ਤੋਂ ਘੱਟ ਵਾਲੇ ਨੇ ਉਹ ਕਾਲਜ ਕੋਰਸਿਸ ਨੂੰ ਅਟੈਂਡ ਹੀ ਨਹੀਂ ਕਰ ਸਕਦੇ ਨਾ ਤਾਂ ਉਹਨਾਂ ਨੇ ਕਿਹਾ ਵੀ ਕਾਲਜ ਅਟੈਂਡ ਕਰ ਸਕਦੇ ਆ ਕੰਟਰਡਿਕਸ਼ਨ ਵੀ ਨਹੀਂ ਕੀਤੀ ਨਾ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਦੇ ਲਈ ਨਹੀਂ ਹੈਗਾ ਸੋ ਆਨਸਰ ਕੀ ਹੋ ਗਿਆ ਸੀ ਇਹ ਵੀ ਨਾਟ ਗਿਵਨ ਐਂਡ 20th ਕੁਐਸਚਨ ਇਨਫੋਰਮੇਸ਼ਨ ਹੋਈ ਫਿਰ ਨਾਟ ਗਿਵਨ ਆਉਂਦਾ ਆਨਸਰ ਹਾਫ ਨਹੀਂ ਸੀ ਬੱਚੇ ਇਨਫੋਰਮੇਸ਼ਨ ਉਹ ਸਿਰਫ ਤੁਹਾਨੂੰ ਦੱਸ ਰਿਹਾ ਸੀਗਾ ਇਨਫੋਰਮੇਸ਼ਨ ਨਾ ਤਾਂ ਆਪੋਜ਼ਿਟ ਸੀਗੀ ਨਾ ਸੇਮ ਸੀ ਉਹ ਸਿਰਫ ਐ ਦੱਸ ਰਹੇ ਸੀ ਵੀ ਜਿਹੜੇ 16 ਤੋਂ 18 ਸਾਲ ਦੀ ਏਜ ਹੁੰਦੀ ਹੈ ਨਾ ਉਹਨਾਂ ਦੇ ਵਿੱਚ ਲਾਈਕ ਕਾਲਜ ਦਾ ਆਪਾਂ ਕਹਿੰਦੇ ਬਹੁਤ ਜ਼ਿਆਦਾ ਕਰੇਜ਼ ਹੁੰਦਾ ਬਟ ਦੂਸਰੀ ਸਾਈਡ ਤੁਹਾਨੂੰ ਕੀ ਦੇ ਰਹੇ ਸੀ ਬਿਲਕੁਲ ਅਲੱਗ ਵਿਊ ਸੀ ਕਹਿੰਦੇ ਵੀ ਜਿਹੜੇ 16 ਸਾਲ ਤੋਂ ਘੱਟ ਹੁੰਦੇ ਨੇ ਉਹ ਕਹਿੰਦੇ ਅਟੈਂਡ ਹੀ ਨਹੀਂ ਕਰ ਸਕਦੇ ਕਾਲਜ ਨੂੰ ਜਿਹੜਾ ਵੀ ਕੋਈ ਵੀ ਕੋਰਸਿਸ ਆਫਰ ਕੀਤੇ ਜਾਂਦੇ ਆ ਸੋ ਇਹ ਡਿਫਰੈਂਸ ਸੀਗਾ ਠੀਕ ਹੈ ਪਹਿਲੋਂ ਹੀ ਅਲੱਗ ਸੀ ਟੌਪਿਕ ਹੀ ਅਲੱਗ ਸੀ ਇਸ ਹੁਣ 20th ਕੁਐਸਚਨ ਵੀ ਸਮਝੋ ਹਾਂ ਸੋ 20th ਕੁਐਸਚਨ ਵੀ ਸਮਝੋ ਕਹਿੰਦੇ there are fewer subjects to study in the 6th form of a school than at the college fewer subjects ਨੇ ਇੱਧਰ ਉਹਨਾਂ ਨੇ ਲੋਕੇਸ਼ਨ ਚ ਕੀ ਦੇਤਾ ਸੀਗਾ ਜਿਹੜੀ 20th ਸੀ ਉਹਨਾਂ ਨੇ ਕਹਿਤਾ wider range ਨੇ wider ਇੱਕ ਕਹਿ ਰਿਹਾ ਬਹੁਤ ਘੱਟ fewer ਹੈ ਹਨਾ there are fewer subjects to study in the 6th form of school but ਉਹਨਾਂ ਨੇ ਲਾਈਨ ਚੇਂਜ ਕਰਤੀ ਸੀ ਅੱਗੇ ਆ ਕੇ ਧਿਆਨ ਨਾਲ ਦੇਖੋ ਕਹਿੰਦੇ they can choose from a far wider range ਜੇ ਇੱਥੇ ਫਾਰਵਰਡ ਨਾ ਲੱਗਿਆ ਹੁੰਦਾ ਨਾ ਫਿਰ ਆਨਸਰ ਕੀ ਹੋ ਜਾਂਦਾ ਕੰਟਰਡਿਕਟ ਹੋ ਜਾਂਦਾ far wider range of subjects that it would be practical for a sixth form to offer ਸੋ ਹੁਣ ਇੱਥੇ ਆਨਸਰ ਟਰੂ ਕਿਉਂ ਹੋ ਗਿਆ ਕਿਉਂਕਿ ਇੱਥੇ far wider range ਕਹਿਤਾ far ਦਾ ਮਤਲਬ ਵੀ wider range ਤੋਂ ਕਿਤੇ ਪਰੇ ਆ ਵੀ wider range ਨਹੀਂ ਹੈਗੀ ਇਹਦਾ ਮਤਲਬ ਇਹ ਹੈ ਇੱਥੇ ਜੇ ਗੱਲਾਂ ਵਾਈਡ ਰੇਂਜ ਹੁੰਦਾ ਫਿਰ ਤੁਹਾਡਾ ਆਨਸਰ ਕੀ ਹੋ ਜਾਂਦਾ ਕੰਟਰਡਿਕਸ਼ਨ ਹੋ ਜਾਂਦੀ ਸੋ ਆਨਸਰ ਕੀ ਹੋ ਜਾਂਦਾ ਫਿਰ ਫਾਲਸ ਹੁਣ ਨੈਕਸਟ ਆਨਸਰਸ ਵੀ ਚੈੱਕ ਕਰਦੇ ਆ ਤੁਹਾਡੇ ਲਾਸਟ ਪੈਰਾਗ੍ਰਾਫ ਓਕੇ ਪਹਿਲਾਂ 21 to 26 ਚੈੱਕ ਕਰਦੇ ਆ ਹੈਡਿੰਗਸ ਨੇ ਇਹ 21 ਆਨਸਰ ਹੈ ਜੀ 6 22 ਹੈ ਜੀ 8 23 10 24 2 25 5 26th answer is 7
ਹਾਂਜੀ ਸੋ ਇਹਨਾਂ ਦੇ ਵਿੱਚੋਂ ਮੈਨੂੰ ਡਾਊਟਸ ਦੱਸੋ 21 and 22. 21 and 21. 22 21 ਆਨਸਰ ਦੇਖੋ ਜੀ 6th ਆਪਸ਼ਨ ਸੀ 6th ਆਪਸ਼ਨ ਕੀ ਸੀ ਆ ਟਿਊਟੋਰੀਅਲ ਸਿਸਟਮ ਫॉर ਰੈਗੂਲਰ 1-to-1 ਗਾਈਡੈਂਸ ਸਪੋਰਟ ਐਂਡ ਫੀਡਬੈਕ ਬੀ ਪੈਰਾਗ੍ਰਾਫ ਰੀਡ ਕਰਨਾ ਸੀ ਬੀ ਪੈਰਾਗ੍ਰਾਫ ਰੀਡ ਕਰਕੇ ਦੇਖੋ ਜੀ ਆਨਸਰ ਮਿਲ ਜਾਣਾ ਸੀ ਬੀ ਪੈਰਾਗ੍ਰਾਫ ਦੇ ਵਿੱਚ ਉਹਨਾਂ ਨੇ ਕੀ ਕਿਹਾ ਹੋਇਆ ਸੀ ਕਲੀਅਰਲੀ ਕਹਿੰਦੇ ਇਹ ਤੁਹਾਨੂੰ ਕੀ ਪ੍ਰੋਵਾਈਡ ਕਰਦਾ ਹੈ ਸਪੈਸ਼ਲਿਸਟ ਅਸਿਸਟੈਂਸ ਸਪੋਰਟ ਦੀ ਗੱਲ ਹੋ ਗਈ ਅਸਿਸਟੈਂਸ ਮਤਲਬ ਹੈਲਪ ਹੋ ਗਿਆ ਫਿਰ ਇੰਪਰੂਵ देयर ਰਾਈਟਿੰਗ ਨੈਕਸਟ ਲਿਖਿਆ ਸੀ ਨਿਊਮਰੇਸੀ ਸਕਿੱਲਸ ਹੈਲਪ ਵਿਦ ਬੇਸਿਕ ਸਕਿੱਲਸ ਸਾਰਾ ਹੀ ਉਹਨੇ ਕੀ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਹਾਨੂੰ ਹੈਲਪ ਪ੍ਰੋਵਾਈਡ ਕੀਤੀ ਜਾਊਗੀ 6th ਆਪਸ਼ਨ ਵੀ ਇਹੀ ਸੀ ਕਹਿੰਦੇ ਰੈਗੂਲਰ 1-to-1 ਗਾਈਡੈਂਸ ਸਪੋਰਟ ਐਂਡ ਫੀਡਬੈਕ ਨੈਕਸਟ ਦੇਖੋ 22 8 ਆਨਸਰ ਕਿਉਂ ਆਇਆ ਕਹਿੰਦੇ an admission service providing assistance in choosing and applying for higher education courses ਸੋ 8th ਆਪਸ਼ਨ ਦੇ ਲਈ ਤੁਸੀਂ ਰੀਡ ਕਰਨਾ ਸੀ ਸੀ ਪੈਰਾਗ੍ਰਾਫ ਦੀਆਂ ਪਹਿਲੀਆਂ 4 ਲਾਈਨਾਂ ਚ ਹੀ ਕਲੀਅਰ ਸੀ ਉਹਨੇ ਲਿਖਿਆ ਨਹੀਂ ਇਹ ਬੈਸਟ ਆਪਸ਼ਨ ਆ ਟੂ ਸੂਟ ਯੂਰ ਸਰਕਮਸਟੈਂਸਿਸ ਗਾਈਡੈਂਸ ਐਂਡ ਸਪੋਰਟ ਐਂਡ ਐਡਵਾਈਸ ਇਹ ਵੀ ਇਨਫੋਰਮੇਸ਼ਨ ਦੇ ਰਿਹਾ ਸੀ ਪਹਿਲੀਆਂ 3 ਲਾਈਨਾਂ ਚੋਂ ਹੀ ਆਪਣੇ ਆਨਸਰ ਕਲੀਅਰ ਹੋ ਰਿਹਾ ਸੀਗਾ ਇਹੀ ਆਪਸ਼ਨ ਦਿੱਤੀ ਗਈ ਸੀ ਇੱਧਰ ਵੀ ਕਹਿੰਦੇ 8th ਚ ਕੀ ਸੀ ਐਡਮਿਸ਼ਨ ਸਰਵਿਸ ਪ੍ਰੋਵਾਈਡਿੰਗ ਅਸਿਸਟੈਂਸ ਹੈਲਪ ਪ੍ਰੋਵਾਈਡ ਕਰਦਾ ਹੈ ਕਾਦੇ ਵਿੱਚ ਇਨ ਚੂਜ਼ਿੰਗ ਐਂਡ ਅਪਲਾਈਂਗ ਫॉर ਹਾਇਰ ਐਜੂਕੇਸ਼ਨ ਕੋਰਸਿਸ ਸੋ ਸੀ ਦੀਆਂ 4 ਲਾਈਨਾਂ ਵੀ ਆਪਾਂ ਨੂੰ ਇਹੀ ਕਹਿ ਰਹੀਆਂ ਨੇ ਪਹਿਲੀਆਂ ਕਹਿੰਦੇ it is very much a service for an individual whatever your age helping you to select ਤੁਹਾਨੂੰ ਚੂਜ਼ ਕਰਨ ਚ ਸਿਲੈਕਟ ਮਤਲਬ ਵੀ ਕੀ ਹੁੰਦਾ ਚੂਜ਼ ਕਰਨ ਚ ਹੈਲਪ ਕਰੇਗਾ ਕਾਦੇ ਵਿੱਚ ਐਜੂਕੇਸ਼ਨਲ ਐਡਵਾਈਸ ਦਿੱਤੀ ਜਾਊਗੀ ਰਿਲੇਟਡ ਟੂ ਸਟੱਡੀ ਨੈਕਸਟ ਚੈੱਕ ਕਰਦੇ ਹਾਂ ਜੀ next answers last paragraph 27 ਤੋਂ ਚੈੱਕ ਕਰਦੇ ਹਾਂ 27 ਦਾ ਆਨਸਰ is C 28th is D for doctor 29 is B for boy 30th answer is A 31 answer is D 32 answer is A 33 answer is no 34 answer is yes 35 not given 36 भी not given next 37 list of words choose करने सीगे फिलअप सीगियां 37 answer is H ancestors 38 answer is D DNA 39 answer is A branches 40th answer is I continents ਸੋ ਪਹਿਲਾਂ ਇਹਦੇ MCQ ਦੇ ਵਿੱਚ ਮੈਨੂੰ ਡਾਊਟਸ ਦੱਸ ਦਿਓ ਜੀ 27 ਤੋਂ ਲੈ ਕੇ 32 ਤੱਕ 27 ਤੋਂ 32 ਤੱਕ ਡਾਊਟ ਦੱਸ ਦਿਓ ਜੀ मैम 27 28 29 तीनों गलत हो ਤਿੰਨੋਂ ਗਲਤ ਹੋ ਗਏ ਦੇਖੋ ਜੀ ਇਹ ਪਹਿਲੇ ਤਿੰਨ 27 ਕੁਐਸਚਨ ਕੀ ਸੀ ਕਹਿੰਦੇ why it is difficult ਕੁਐਸਚਨ ਇਹ ਕਿੱਦਾਂ ਕਰਨੇ ਹੁੰਦੇ ਆ ਜੀ ਆਪਾਂ ਨੇ ਪਹਿਲਾਂ ਇਹਦੀਆਂ ਆਪਸ਼ਨਸ ਨਹੀਂ ਰੀਡ ਕਰਨੀਆਂ ਕਦੇ ਵੀ ਪਹਿਲਾਂ ਹੈਡਿੰਗ ਰੀਡ ਕਰਨਾ ਦੈਨ ਫਿਰ ਆਪਣੇ ਆਨਸਰ ਐਲੀਮੀਨੇਟ ਕਰਨੇ ਆ ਐਲੀਮੀਨੇਟ ਦਾ ਮਤਲਬ ਵੀ ਜਿਹੜੀਆਂ ਆਪਸ਼ਨਸ ਮੈਨੂੰ ਗੱਲ ਹੀ ਨਹੀਂ ਹੋਈ ਮੈਂ ਉਹਨਾਂ ਨੂੰ ਕੱਟ ਦਵਾਂ ਕਹਿੰਦੇ why is it difficult to find might harvestment ਕਹਿੰਦੇ ਡਿਫਿਕਲਟ ਕਿਉਂ ਸੀ ਇਹਨੂੰ ਫਾਈਂਡ ਆਊਟ ਕਰਨਾ ਠੀਕ ਹੈ ਹਾਰਵੈਸਟਮੈਨ ਦੀ ਗੱਲ ਹੋਈ ਸੀ ਹਾਰਵੈਸਟਮੈਨ ਕਿਸੇ ਪਰਸਨ ਨੂੰ ਠੀਕ ਹੈ ਜੋ ਹਾਰਵੈਸਟਿੰਗ ਕਰਦਾ ਕਹਿੰਦੇ ਉਹਨੂੰ ਫਾਈਂਡ ਆਊਟ ਕਰਨਾ ਡਿਫਿਕਲਟ ਕਿਉਂ ਆ ਸੋ ਹੁਣ ਇਹਦੀ ਲੋਕੇਸ਼ਨ ਸੀਗੀ ਜਿਹੜੀ 27 ਦੀ ਉਹ ਤੁਹਾਨੂੰ ਪਹਿਲੇ ਪੈਰਾਗ੍ਰਾਫ 'ਚ ਦਿੱਤੀ ਹੋਈ ਸੀਗੀ ਫਸਟ ਪੈਰਾਗ੍ਰਾਫ ਬਿਲਕੁਲ ਉਹਨੇ ਕੀ ਲਿਖਿਆ ਸੀਗਾ ਜਿਹੜੀ ਸੈਕਿੰਡ ਲਾਈਨ ਸੀ ਕਹਿੰਦੇ ਰੈਕਗਨਾਈਜ਼ ਕਰਨਾ ਬੁਲਾਇਆ
ਸੋ ਇਹਦੀਆਂ ਪਹਿਲੀਆਂ ਲਾਈਨਾਂ 'ਚ ਹੀ ਤੁਹਾਨੂੰ ਆਨਸਰ ਕਲੀਅਰ ਕੀਤਾ ਹੋਇਆ ਸੀ। ਕਹਿੰਦੇ the insect is a relative of the far more familiar daddy long legs, but its legs are stubby rather than long, and its body is only as big as a sesame seed. ठीक है जी? To find mite harvestmen, scientists go to dark, humid forest and sift through the leaf litter. The animals respond by turning motionless, making them impossible for even trained eye to pick out. So ਕਹਿੰਦੇ they look like grains of dirt. So ਇੱਥੋਂ information clear ਸੀ। and ਇਸੇ ਤਰ੍ਹਾਂ ਆਪਾਂ option choose ਕਰਨੀ ਸੀ ਇਧਰੋਂ। ਹੁਣ option choose ਕਰਨੀ ਸੀ। ਪਹਿਲਾ ਕੀ ਕਿਹਾ ਹੋਇਆ ਸੀ option? ਕਹਿੰਦੇ they are too small to see with naked eyes. naked eyes ਦਾ ਮਤਲਬ ਹੁੰਦਾ ਵੀ ਬਹੁਤ ਧਿਆਨ ਲਾ ਕੇ ਦੇਖਣਾ, ਜਿਵੇਂ ਕਹਿੰਦੇ ਆਪਾਂ ਨੰਗੀਆਂ ਅੱਖਾਂ ਨਾਲ ਦੇਖਣਾ। naked ਦਾ ਮਤਲਬ। so next ਹੈ they can easily be confused with daddy long legs. confused. next see they are hard to distinguish from their surroundings. ਕਹਿੰਦੇ ਕੀ ਸੀਗਾ ਉਹਨਾਂ ਨੂੰ hard ਸੀਗਾ like ਉਹ ਚ difference ਲੱਭਣਾ, hard to distinguish. so ਇਹੀ ਲਾਈਨ ਆਪਾਂ ਨੂੰ ਇੱਥੇ ਇਹ ਕਹਿ ਰਹੀ ਸੀਗੀ। ਕਹਿੰਦੇ ਕੀ ਸੀਗਾ ਉਹ ਹਿਊਮਿਡ ਫੋਰੈਸਟ 'ਚ ਚਲੇ ਗਏ, ਫਿਰ ਲੀਫ ਲਿਟਰ ਦੀ ਗੱਲ ਕੀਤੀ। ਸੋ ਇਹ ਕੀ ਕਹਿ ਰਿਹਾ ਸੀ, ਬਟ ਕਹਿੰਦੇ ਜਿਹੜੀਆਂ ਉਹਦੀਆਂ ਲੈਗਸ ਸੀ ਸਟਬੀ ਸੀ ਰੈਦਰ ਦੈਨ ਲੌਂਗ। ਸੋ ਇੱਥੇ ਇਨਫੋਰਮੇਸ਼ਨ ਸ਼ੋ ਕੀਤੀ ਗਈ ਸੀ ਵੀ ਉਹਨਾਂ ਨੂੰ ਡਿਫਰੈਂਸ ਫਾਈਂਡ ਆਊਟ ਕਰਨਾ ਕੀ ਸੀ, ਬਹੁਤ ਜ਼ਿਆਦਾ ਟਫ ਸੀ। ਹੁਣ ਨੈਕਸਟ 28th ਆਨਸਰ ਸੀ, ਕਹਿੰਦੇ ਵਾਈ ਆਰ ਮਾਈਲ ਹਾਰਵੈਸਟਮੈਨ ਆਫ ਇੰਟਰਸਟ ਟੂ ਡਾਕਟਰ ਗਿਰੀਬੇਟ ਐਂਡ ਹਿਜ਼ ਕਲੀਗਸ। ਆਨਸਰ ਸੀਗਾ ਇਹਦਾ ਲਾਸਟ ਆਪਸ਼ਨ, ਐਂਡ ਇਹ ਵੀ ਤੁਹਾਨੂੰ ਸੈਕਿੰਡ ਪੈਰਾਗ੍ਰਾਫ ਦੇ ਵਿੱਚ ਹੀ ਕਲੀਅਰ ਸੀ। क्वेश्चन ਦਾ ਆਨਸਰ ਸੀ they provide evidence relating to a field of study other than insects. they provide evidence, ਕੀ ਪ੍ਰੋਵਾਈਡ ਕਰਦੇ ਸੀ, ਐਵੀਡੈਂਸ ਪ੍ਰੋਵਾਈਡ ਕਰਦੇ ਸੀ। ਸੋ ਸੈਕਿੰਡ ਪੈਰਾਗ੍ਰਾਫ ਦੇ ਵਿੱਚ ਇਨਫੋਰਮੇਸ਼ਨ ਸੀ, ਕਹਿੰਦੇ ਡਾਕਟਰ ਗਿਰਬੇਟ and his colleagues have spent 6 years searching for mite harvestmen on 5 continents. The animals have an extraordinary story to tell. They carry a record of hundreds of millions of years of geological history, chronically ਕਹਿੰਦੇ the journeys that continents have made around the earth. So ਆਪਣਾ ਆਨਸਰ ਵੀ ਇਹੀ ਸੀ। ਕਹਿੰਦੇ they provide evidence relating to a field of study other than insects. ਕਾਹਦੇ ਲਈ ਸਟੱਡੀ ਪ੍ਰੋਵਾਈਡ ਕਰਦੇ ਸੀ, ਇਨਸੈਕਟਸ ਦੀ ਬਜਾਏ। ਸੋ ਇਹਨਾਂ ਨੇ ਵੀ ਇਨਫੋਰਮੇਸ਼ਨ ਇਹੀ ਦਿੱਤੀ ਆ। ਸੋ ਇਹ ਕੀ ਸੀ, ਇਹਦੇ ਬਾਰੇ ਸਟੱਡੀ ਦੇ ਰਿਹਾ ਸੀ, ਸਾਰੀ ਜਿਓਲੋਜੀਕਲ ਹਿਸਟਰੀ ਦੇ ਬਾਰੇ ਗੱਲ ਕਰ ਰਿਹਾ ਸੀਗਾ, ਕਲੂ ਦੇ ਰਹੇ ਸੀ ਕੰਟੀਨੈਂਟ ਪਾਥਸ ਦੀ। ਤਾਂ ਬਾਕੀ ਇਨਫੋਰਮੇਸ਼ਨ ਤਾਂ ਆਪਣੀ ਇੱਥੇ ਇਨਸਫੀਸ਼ੀਐਂਟ ਸੀ, ਬਾਕੀ ਐਨੀਮਲਸ ਦੀ ਗੱਲ ਹੀ ਨਹੀਂ ਸੀ ਹੋਈ। ਦੋ ਆਪਸ਼ਨਸ ਆਪਣੀਆਂ ਬਿਲਕੁਲ ਕੱਟ ਗਈਆਂ ਸੀ। ਉਹਨਾਂ ਨੇ ਇਹ ਆਪਸ਼ਨ 'ਚ ਇਹ ਕਹਿਤਾ ਸੀ, ਕਹਿੰਦੇ ਸਟੱਡੀ ਹੈ ਜਿਹੜੀ ਫਾਰ ਲੈਸ ਦੈਨ ਅਦਰ ਸਪੀਸੀਜ਼। ਸੋ ਇਨਫੋਰਮੇਸ਼ਨ ਮੇਨਲੀ ਕਾਹਦੀ ਸੀ, ਸਟੱਡੀ ਦੀ ਦਿੱਤੀ ਹੋਈ ਸੀ। 29 ਆਨਸਰ ਵੀ ਦੇਖ ਲਓ, ਕਹਿੰਦੇ what factors contributed to Wagner's idea that present day continents used to form a single landmass. Answer ਸੀ ਜੀ B, the distance that species could travel. So distance ਦੱਸਿਆ ਹੋਇਆ ਸੀ, ਅਗਲੇ ਹੀ ਪੈਰਾਗ੍ਰਾਫ ਦੇ ਵਿੱਚ ਵੈਗਨਰ ਦੀ ਗੱਲ ਹੋਈ ਸੀਗੀ। ਆਹ ਵਾਲੀ ਲਾਈਨ ਦੇ ਵਿੱਚ ਦੇਖੋ ਬੱਚੇ ਧਿਆਨ ਨਾਲ, ਕਹਿੰਦੇ the ocean was too big for the species to have traveled across it on their own. ਸੋ ਜਿਹੜਾ ਕਹਿੰਦੇ ਡਿਸਟੈਂਸ ਆ ਉਹ ਕੀ ਆ, ਬਹੁਤ ਜ਼ਿਆਦਾ ਹੈ। ਸੋ ਇੱਧਰ ਵੀ ਤੁਹਾਨੂੰ ਇਹੀ ਗੱਲ ਹੋਈ ਸੀ, ਕਹਿੰਦੇ ਕੀ ਹੈ ਡਿਸਟੈਂਸ ਦੱਸਿਆ ਗਿਆ ਜਿਹੜਾ ਉਹਨਾਂ ਨੇ ਟਰੈਵਲ ਕੀਤਾ, ਵੀ ਬਹੁਤ ਜ਼ਿਆਦਾ ਡਿਸਟੈਂਸ ਉਹਨਾਂ ਨੇ ਟਰੈਵਲ ਕੀਤਾ ਸੀਗਾ। ਸੋ 29 ਦਾ ਆਨਸਰ ਹੋਣਾ ਸੀ B। ਨੈਕਸਟ ਡਾਊਟ ਪੁੱਛੋ ਜੀ 33 to 36 ਜਿਹੜੇ ਟਰੂ ਫਾਲਸ ਸੀਗੇ, ਯੈਸ ਨੋ ਨਾਟ ਗਿਵਨ ਸੀਗੇ। ਮੈਮ 33 ਕੁਐਸਚਨ ਦੇਖੋ ਜੀ, ਕੀ ਸੀ 33 ਕੁਐਸਚਨ, ਕਹਿੰਦੇ the colonization of Hawaii by geese provides evidence of continental drift. ਸੋ ਕਹਿੰਦੇ ਕਿਹਨੇ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਸੀ, geese provide evidence of continental drift. ਆਨਸਰ ਸੀ no। 33 ਦੀ ਲੋਕੇਸ਼ਨ ਸੀਗੀ ਜੀ ਤੁਹਾਨੂੰ ਜਿਹੜਾ ਬਾਇਓਗ੍ਰਾਫਰਸ ਵਾਲਾ ਪੈਰਾਗ੍ਰਾਫ ਹੈ, ਦੇਖੋ ਜੀ ਬਾਇਓਗ੍ਰਾਫਰਸ ਵਾਲਾ ਪੈਰਾਗ੍ਰਾਫ, ਉਹਨਾਂ ਨੇ ਕੀ ਕਿਹਾ ਹੋਇਆ ਸੀ, ਕਹਿੰਦੇ ਬਾਇਓਗ੍ਰਾਫਰਸ can learn
can learn clues about continental drift by comparing related species. ਉਹਨਾਂ ਨੂੰ information ਇਹ ਤੋਂ ਮਿਲੀ ਸੀ. However, they must also recognize cases where species have spread for other seasons, such as crossing great stretches of water. Islands of Hawaii, for example, was home to a giant flightless goose that has become extinct. Studies on DNA extracted from its bones show that it evolved from a Canada goose. Having colonized Hawaii, it branched off from that species, losing its ability to fly. So, this evolution occurred 500,000 years ago when geologists estimate that Hawaii emerged from the Pacific. ਇੱਧਰ ਕੀ ਇਨਫੋਰਮੇਸ਼ਨ ਦਿੱਤੀ ਹੋਈ ਸੀਗੀ ਤੁਹਾਨੂੰ ਜਿਹੜਾ ਕੁਐਸਚਨ 33 ਸੀ ਕਹਿੰਦੇ ਜਿਹੜੀ colonization of Hawaii ਸੀ by geese provide evidence of continental drift. ਉਹ ਕਹਿ ਰਹੇ ਸੀ ਵੀ ਇਹ ਕੀ ਹੈ ਇੱਕ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਕੋਈ ਪ੍ਰੂਫ ਦੇ ਰਿਹਾ ਸੀ ਬਟ ਉਹਨਾਂ ਨੇ ਤੁਹਾਨੂੰ ਚੇਂਜ ਕਰਤਾ ਕਹਿੰਦੇ ਇਹ ਜਿਹੜੀ ਇਨਫੋਰਮੇਸ਼ਨ ਹੈ ਪਹਿਲੀ ਗੱਲ ਤਾਂ ਜਿਹੜੀ ਰੈਕਗਨਾਈਜ਼ ਕੀਤੀ ਗਈ ਸੀ ਸਪੀਸੀਜ਼ ਦੇ ਥਰੂ ਕੀਤੀ ਗਈ ਸੀ ਨਾ ਕਿ ਇੱਕ ਪਾਰਟਿਕੂਲਰ ਕੋਈ ਐਵੀਡੈਂਸ ਦਿੱਤਾ ਗਿਆ ਸੀ ਆਨਸਰ ਇਹ ਵੀ ਕੀ ਹੋ ਗਿਆ ਸੀ ਕੰਟਰਡਿਕਟ ਨੋ ਆਨਸਰ ਆ ਜਾਣਾ ਸੀ ਸੇਮ ਐਜ਼ ਇਟ ਇਜ਼ ਅਗਰ ਤੁਸੀਂ 34 ਦੀ ਗੱਲ ਕਰੋ 34 ਤੁਹਾਨੂੰ ਇਸ ਤੋਂ ਨੈਕਸਟ ਪੈਰਾਗ੍ਰਾਫ 'ਚ ਇਹਦੀ ਜਿਹੜੀ ਲਾਈਨ ਦਿੱਤੀ ਹੋਈ ਆ ਹਾਰਵੈਸਟਮੈਨ ਵਾਲੀ ਉੱਥੋਂ ਆਨਸਰ ਤੁਹਾਨੂੰ ਨੈਕਸਟ ਕਲੀਅਰ ਹੋ ਰਿਹਾ ਸੀਗਾ ਆਹ ਵਾਲੀ ਲਾਈਨ ਤੋਂ ਸੋ ਇਹ ਆਨਸਰ ਸੀਗਾ ਤੁਹਾਡਾ ਯੈਸ 34 35 36 ਨਾਟ ਗਿਵਨ ਸੀ ਇਸ ਤੋਂ ਇਲਾਵਾ ਜਿਹੜੀਆਂ ਇਹ ਫਿਲਿਪਸ ਸੀ ਇਹਦੇ ਵਿੱਚ ਕਿਸੇ ਦਾ ਕੋਈ ਡਾਊਟ ਹੈ ਜੀ ਤੁਸੀਂ ਪੁੱਛ ਸਕਦੇ ਹੋ मैम मैं सारी एक्सप्लेन कर दो 37 to 40 37 to 40 ਮੈਂ ਦੱਸਦੀ ਹਾਂ ਜੀ ਇਹਨਾਂ ਦੀ ਲੋਕੇਸ਼ਨ ਸਟਾਰਟ ਹੋਣੀ ਸੀ 37 ਦੀ ਅਕੋਰਡਿੰਗ ਟੂ ਅਸਿਸਟੈਂਟ ਪ੍ਰੋਫੈਸਰ ਵਾਲੇ ਚ ਸੇਮ ਪੈਰਾਗ੍ਰਾਫ ਚ ਫਿਲਿਪ ਕੀ ਦਿੱਤੀ ਗਈ ਸੀ ਧਿਆਨ ਨਾਲ ਰੀਡ ਕਰੋ ਆਪਣੀ ਫਿਲਿਪ ਕਹਿੰਦੇ some of the first creatures to live on land were the dash of might harvestmen ਸਭ ਤੋਂ ਪਹਿਲਾ ਕ੍ਰੀਏਚਰ ਕਿਹੜਾ ਸੀਗਾ ਇਹੀ ਪੁੱਛਿਆ ਸੀ ਫਿਲਿਪ ਦੇ ਵਿੱਚ ਹੁਣ ਇਹਦੇ ਵਿੱਚ ਕੀ ਹੈ ਤੁਹਾਨੂੰ ਆ ਦਿੱਤੀਆਂ ਹੋਈਆਂ ਸੀ ਸਿਨੋਨਿਮਸ ਦਿੱਤੇ ਸੀ ਜੋ ਚੂਜ਼ ਕਰਨੇ ਸੀ ਜਸਟ ਆਨਸਰ ਸੀਗਾ ਪਹਿਲੇ ਦਾ ਐਚ ਕੀ ਸੀਗਾ ਜੀ ਐਂਸੈਸਟਰ ਸੀਗੇ ਸਾਰਿਆਂ ਤੋਂ ਪਹਿਲਾਂ ਕਈ ਵਾਰ ਸੇਮ ਵਰਡਿੰਗ ਵੀ ਦਿੱਤੀ ਹੁੰਦੀ ਆ ਸੋ ਦੇਖੋ ਇਹਦੇ ਵਿੱਚ ਤੁਹਾਨੂੰ ਸੇਮ ਹੀ ਦਿੱਤੀ ਹੋਈ ਸੀਗੀ ਕਹਿੰਦੇ ਕੀ ਸੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੋਈ ਸੀ ਜਿਹੜੇ ਸਭ ਤੋਂ ਪਹਿਲੇ ਸੀਗੇ ਰਹਿਣ ਵਾਲੇ ਉਹ ਐਂਸੈਸਟਰ ਸੀ ਅਕੋਰਡਿੰਗ ਟੂ ਪਹਿਲਾਂ ਇਨਫੋਰਮੇਸ਼ਨ ਦਿੱਤੀ ਕਹਿੰਦੇ ਫਿਰ ਅੱਗੇ ਉਹਨਾਂ ਨੇ ਦੱਸਿਆ देयर ਐਂਸੈਸਟਰਸ ਵਰ ਅਮੰਗ ਦਾ ਫਰਸਟ ਲੈਂਡ ਐਨੀਮਲ ਜਿਹੜੇ ਉਹਨਾਂ ਦੇ ਐਂਸੈਸਟਰ ਸੀ ਨਾ ਉਹ ਲੈਂਡ ਐਨੀਮਲ ਸੀ ਕਿਹੜੇ ਸਭ ਤੋਂ ਪਹਿਲੇ ਫਰਸਟ ਇੱਧਰ ਆਪਾਂ ਨੂੰ ਕੁਐਸਚਨ ਦੇ ਵਿੱਚ ਵੀ ਇਹੀ ਲੱਗਿਆ ਸੀ ਕਹਿੰਦੇ ਫਰਸਟ ਕ੍ਰੀਏਚਰਸ ਕਿਹੜੇ ਸੀ ਆਨਸਰ ਇਜ਼ ਐਂਸੈਸਟਰਸ ਇਸੇ ਤਰ੍ਹਾਂ ਡੀ ਆ ਜਾਣਾ ਸੀ ਨੈਕਸਟ ਦਾ ਡੀਐਨਏ ਸੇਮ ਤੁਹਾਨੂੰ ਅੱਗੇ ਹੀ ਪੈਰਾਗ੍ਰਾਫ ਦੇ ਬਿਲਕੁਲ ਲਾਸਟ 'ਚ ਦਿੱਤਾ ਸੀ ਕੁਐਸਚਨ ਨੂੰ ਫਿਲਅਪ ਨੂੰ ਰੀਡ ਕਰੋ ਕਹਿੰਦੇ ਬੋਇਰ ਗਿਰਬਿਟ ਐਂਡ ਅਦਰ ਸਟੱਡੀ ਡਿਫਰੈਂਸਿਸ ਇਨ ਡੈਸ਼ ਆਫ ਥੀਸ ਇਨਸੈਕਟਸ ਕਾਹਦੇ ਵਿੱਚ ਡਿਫਰੈਂਸ ਸੀਗਾ ਸੋ ਇਹਨਾਂ ਨੇ ਆ ਲਾਸਟ ਤੇ ਲਾਈਨਾਂ ਦਿੱਤੀਆਂ ਸੀ ਸੇਮ ਪਰਸਨ ਦੀ ਨੇਮ ਦਿੱਤਾ ਸੀ ਕਹਿੰਦੇ ਵਿਚ ਦੇ ਐਕਸਟ੍ਰੈਕਟਡ ਡੀਐਨਏ ਸੋ ਡਿਫਰੈਂਸ ਕਾਹਦਾ ਸੀਗਾ ਡੀਐਨਏ ਦੇ ਵਿੱਚ ਕਹਿੰਦੇ ਜਿਹੜੀ ਉਹਨਾਂ ਨੇ ਸਟੱਡੀ ਇਕੱਠੀ ਕੀਤੀ ਸੀ ਸੋ ਉਹਦੇ ਵਿੱਚ ਕੀ ਸੀ ਡਿਫਰੈਂਸ ਸੀਗਾ ਡੀਐਨਏ ਉਧਰ ਤੁਹਾਨੂੰ ਇਨਫੋਰਮੇਸ਼ਨ ਚ ਡੀਐਨਏ ਦਿੱਤਾ ਹੋਇਆ ਸੀ ਸੇਮ ਇਦਾਂ ਹੀ ਕੰਟੀਨਿਊਟੀ ਚ ਹੀ ਮਿਲਦੇ ਹੁੰਦੇ ਇਹ ਸਾਰੇ ਆਨਸਰ 39 ਤੇ ਜਿਹੜਾ ਹੁਣ 40th ਸੀਗਾ 39 ਦਾ ਆਨਸਰ ਸੀਗਾ A ਬ੍ਰਾਂਚੇਸ ਉਹ ਤੁਹਾਨੂੰ ਬ੍ਰਾਂਚਡ ਆਫ ਵਰਡ ਦਿੱਤਾ ਸੀ ਕੀ ਦਿੱਤਾ ਸੀ ਕਹਿੰਦੇ ਡਿਵੈਲਪਮੈਂਟ ਆਫ ਆ ਨੰਬਰ ਆਫ ਡੈਸ਼ ਆਫ ਦਾ ਸਪੀਸੀਜ਼ ਕਿਸ ਦੀ ਲਾਈਕ ਕਹਿੰਦੇ ਕੀ ਹੋਇਆ ਸੀ ਡਿਵੈਲਪਮੈਂਟ ਹੋਈ ਸੀ ਉਹਨਾਂ ਨੇ ਇੱਧਰ ਵਰਡ ਦਿੱਤਾ ਸੀ ਤੁਹਾਨੂੰ ਬ੍ਰਾਂਚਡ ਆਫ ਵੇਰੀਏਸ਼ਨਸ ਵਾਲੇ ਪੈਰਾਗ੍ਰਾਫ 'ਚ ਹੀ ਸੀਗਾ ਉਹਨਾਂ ਨੇ ਕਿਹਾ ਸੀ ਕਹਿੰਦੇ DNA mutated and scientists could estimate when lineages branched off ਕੀ ਹੋ ਜਾਣਗੇ ਕਹਿੰਦੇ how quickly ਠੀਕ ਹੈ ਕੁਇਕਲੀ ਕਿੰਨਾ ਉਹ ਰੇਜ਼ ਹੋ ਰਹੇ ਨੇ ਐਂਡ ਐਸਟੀਮੇਟ ਲਗਾਇਆ ਜਾ ਰਿਹਾ ਵੀ ਬਹੁਤ ਜ਼ਿਆਦਾ ਬ੍ਰਾਂਚਡ ਆਫ ਹੋ ਜਾਣਗੇ ਬ੍ਰਾਂਚਡ ਆਫ ਤੇ ਇੱਧਰ ਪ੍ਰੋਪਰ ਵਰਡ ਹੈ ਨਹੀਂ ਸੀ ਸੋ ਇਹਦੇ ਲਈ ਆਪਾਂ ਨੂੰ ਵਰਡ ਦਿੱਤਾ ਹੋਇਆ ਸੀ ਬ੍ਰਾਂਚੇਸ ਫਿਰ ਆਪਾਂ ਨੇ ਆਨਸਰ ਇੱਥੋਂ ਹੀ ਚੂਜ਼ ਕਰਨਾ ਸੀ ਹੁਣ ਲਾਸਟ ਆਨਸਰ ਕੰਟੀਨੈਂਟ ਸੀਗਾ ਜੀ ਲਾਸਟ ਆਨਸਰ ਵੀ ਤੁਹਾਨੂੰ ਸੇਮ ਪੈਰਾਗ੍ਰਾਫ 'ਚ ਦੱਸਿਆ ਹੋਇਆ ਸੀ ਇੱਧਰ ਕੀ ਕਿਹਾ ਹੋਇਆ ਸੀ ਕਹਿੰਦੇ ਲੋਕੇਸ਼ਨ ਆਫ ਡੈਸ਼ ਹਨਾ ਤੁਸੀਂ ਲੋਕੇਸ਼ਨ ਦੱਸਣੀ ਸੀ ਚੇਂਜਸ ਇਨ ਦਾ ਲੋਕੇਸ਼ਨ ਆਫ ਉਧਰ ਚੇਂਜਸ ਦੇ ਲਈ ਵਰਡ ਲੱਗਿਆ ਸੀ ਮੂਵਮੈਂਟਸ ਆਫ ਸੋ ਮੂਵਮੈਂਟਸ ਤੋਂ ਬਾਅਦ ਤੁਹਾਡਾ ਆਨਸਰ ਦਿੱਤਾ ਹੋਇਆ ਸੀਗਾ
मूवमेंट्स ऑफ कॉन्टिनेंट्स ब्रांच्ड ऑफ तो नेक्स्ट लाइन ही कहने मूवमेंट्स ऑफ मूवमेंट्स का मतलब की हो गया चेंजेस इधर की है कॉन्टिनेंट्स इधर भी आंसर किया जाना सी कॉन्टिनेंट्स ठीक है स्टूडेंट्स कल ਨੂੰ ਜਿਹੜੀ ਨੈਕਸਟ ਰੀਡਿੰਗ ਹੈ ਉਹ ਆਪਾਂ ਹੋਮਵਰਕ ਚ ਨਹੀਂ ਕਰਦੇ ਕੱਲ ਨੂੰ ਰੀਡਿੰਗ ਸਾਰੀ ਜਿਹੜੀ ਨੈਕਸਟ ਹੈ ਕਲਾਸ ਦੇ ਵਿੱਚ ਮੈਂ ਕਰਵਾਉਂਗੀ ਕਿਉਂਕਿ ਅਲੱਗ-ਅਲੱਗ ਕੁਐਸਚਨ ਟਾਈਪ ਆ ਕਿੱਦਾਂ ਰੀਡਿੰਗ ਸੋਲਵ ਕਰਨੀ ਹੁੰਦੀ ਆ ਫਿਰ ਤੁਹਾਨੂੰ ਹਿੰਟ ਮਿਲ ਜੂਗਾ ਫਿਰ 6th ਰੀਡਿੰਗ ਨੈਕਸਟ ਡੇ ਤੁਸੀਂ ਫੁੱਲ ਕਰਿਓ 5th ਰੀਡਿੰਗ ਕੱਲ ਨੂੰ ਕਲਾਸ 'ਚ ਮੈਂ ਕਰਵਾਉਂਗੀ ਸੋ ਇਹਦਾ ਪ੍ਰਿੰਟ ਆਊਟ ਲੈ ਲਿਓ ਜਰੂਰ ਸਾਰੇ ਜਣੇ ਬਟ ਸੋਲਵ ਨਾ ਕਰਿਓ ਠੀਕ ਹੈ ਸੋ ਕੱਲ ਨੂੰ ਮੈਂ ਸੋਲਵ ਕਰਨਾ ਦੱਸੂਗੀ ਗੁੱਡ ਜਿਨ੍ਹਾਂ ਦੇ 30 ਕਰੈਕਟ ਹੋਏ ਨੇ ਠੀਕ ਹੈ ਜੀ ਜਸਟ ਲੈਟਰ ਦਾ ਹੋਮਵਰਕ ਹੈ ਰੀਡਿੰਗ ਦਾ ਤੁਹਾਡਾ ਕੋਈ ਹੋਮਵਰਕ ਨਹੀਂ ਹੈ ਹਾਂਜੀ ਨੈਕਸਟ ਕਲਾਸ ਤੁਹਾਡੀ ਰਾਈਟਿੰਗ ਟਾਸਕ 2 ਦੀ ਕਲਾਸ 10 ਤੇ ਐਗਜ਼ੈਕਟ ਸਟਾਰਟ ਹੋ ਜਾਏਗੀ ਜਸਟ 2 to 3 ਮਿੰਟਸ ਨੇ ਤੁਹਾਡੇ ਕੋਲ ਜਸਟ ਵੇਟ ਕਰੋ ਟਾਸਕ 2 ਦੀ ਕਲਾਸ ਤੁਹਾਡੀ 2 to 3 ਮਿੰਟਸ ਚ ਸਟਾਰਟ ਹੋ ਜਾਏਗੀ ਜੀ ਜਸਟ ਵੇਟ ਕਰੋ
Okay, बच्चे, may I audible to everyone? Yes, Yes, ma'am. ma'am. Yes, Okay, ma'am. करिए class start. Yes, ma'am. Good morning. Good morning बच्चे साਰਿਆਂ ਨੂੰ good morning. Okay जी, पहला statement read करते हैं बच्चे। आज देखो कहने sometime it observed that the higher a product is priced and it more likely that people will want to buy it. For many, lower prices could be the reason to purchase something. To what extent, in your opinion, does price influence potential buyers? Other factors influence people's। ਹੁਣ ਇਹ ਦੱਸੋ, ਇਹਦੇ ਵਿੱਚ ਇੱਕ ਤਾਂ ਆਪਾਂ ਨੂੰ ਉਹਨਾਂ ਨੇ ਕੁਐਸਚਨ ਪੁੱਛ ਲਿਆ, ਰੀਜ਼ਨ ਕੀ ਹੈ, ਤੇ ਕਹਿੰਦੇ ਕਿਸੇ ਐਕਸਟੈਂਟ ਤੱਕ ਤੁਹਾਡਾ ਓਪੀਨੀਅਨ ਆ। ਕੋਈ ਸਟੇਟਮੈਂਟ ਨੂੰ ਐਕਸਪਲੇਨ ਕਰੂਗਾ? ਐਨੀਵਨ? ਮੈਮ ਮੈਂ ਕਰਾਂ? ਕਰੋ ਜੀ। ਮੈਮ ਇਹਦੇ ਵਿੱਚ ਇਦਾਂ ਆ, ਸਮ ਟਾਈਮ ਇਟ ਇਜ਼ ਅਬਜ਼ਰਵਡ ਦੈਟ ਦਾ ਹਾਇਰ ਪ੍ਰੋਡਕਟ ਇਜ਼ ਪ੍ਰਾਈਸ। ਮੈਮ ਇਹਦੇ ਵਿੱਚ ਵੀ ਕੁਝ ਟਾਈਮ ਹੁੰਦਾ ਨਾ, ਵੀ ਅਬਜ਼ਰਵਡ ਕੀਤਾ ਜਾਂਦਾ ਵੀ ਕੁਝ ਪ੍ਰਾਈਸ ਬਹੁਤ ਜ਼ਿਆਦਾ ਹਾਈ ਐਨੀਵਨ ਐਲਸ? ਖਰੀਦਣਾ ਪਸੰਦ ਕਰਦੇ ਆ। ਹਾਂਜੀ, ਕਹਿੰਦੇ ਕੁਝ ਕੁ ਲੋਕ ਉਹ ਚੀਜ਼ਾਂ ਖਰੀਦਦੇ ਨੇ ਜਿਹੜੀਆਂ ਮਹਿੰਗੀਆਂ ਹੁੰਦੀਆਂ ਨੇ, ਠੀਕ ਹੈ। ਕੁਝ ਕੁ ਖਰੀਦਦੇ ਨੇ, ਕੁਝ ਕੁ ਦਾ ਖਰੀਦਣ ਦਾ ਰੀਜ਼ਨ ਕੀ ਹੁੰਦਾ ਵੀ ਉਹ ਚੀਜ਼ਾਂ ਸਸਤੀਆਂ ਨੇ, ਠੀਕ ਹੈ। ਕਹਿੰਦੇ ਕੀ ਇਹਦੇ ਪਿੱਛੇ ਰੀਜ਼ਨਸ ਨੇ, ਕਿਹੜੀ ਚੀਜ਼ ਡਸ ਪ੍ਰਾਈਸ ਇਨਫਲੂਐਂਸ ਪੋਟੈਂਸ਼ੀਅਲ ਬਾਇਰਸ, ਵੀ ਕੀ ਪ੍ਰਾਈਸ ਆਪਾਂ ਨੂੰ ਬਾਇਰਸ ਨੂੰ ਇਨਫਲੂਐਂਸ ਕਰਦਾ ਹੈ ਕਿ ਨਹੀਂ। ਤੁਹਾਡਾ ਕਹਿੰਦੇ ਇਸ ਚੀਜ਼ ਨੂੰ ਲੈ ਕੇ ਓਪੀਨੀਅਨ ਕੀ ਹੈ, ਠੀਕ ਹੈ ਜੀ। ਤੇ ਕਹਿੰਦੇ ਹੋਰ ਕਿਹੜੇ ਕਿਹੜੇ ਫੈਕਟਰਸ ਨੇ ਇੱਕ ਪ੍ਰੋਡਕਟ ਨੂੰ ਖਰੀਦਣ ਦੇ ਲਈ, ਵੀ ਪ੍ਰਾਈਸ ਤੋਂ ਇਲਾਵਾ ਸਮਝ ਨਹੀਂ ਲੱਗੀ ਸਟੇਟਮੈਂਟ। ਹੋਰ ਕਿਹੜੇ। ਕਹਿੰਦੇ ਕੁਝ ਕੁ ਲੋਕ ਕਹਿੰਦੇ ਨੇ ਵੀ ਜਿਹੜਾ ਹਾਈ ਪ੍ਰੋਡਕਟ ਇਜ਼ ਪ੍ਰਾਈਸ, ਵੀ ਜਿੰਨਾ ਉਹ ਮਹਿੰਗਾ ਹੋਊਗਾ ਉਹਦੇ ਨਾਲ ਲੋਕ ਉਹਨੂੰ ਬਾਏ ਕਰਨਗੇ। ਪਰ ਕੁਝ ਕੁ ਕਹਿੰਦੇ ਨੇ ਵੀ ਜੇ ਉਹ ਘੱਟ ਸਸਤਾ ਹੋਊਗਾ ਤਾਂ ਇਹ ਰੀਜ਼ਨ ਆ ਵੀ ਲੋਕ ਉਹਨੂੰ ਖਰੀਦਦੇ ਨੇ। ਕਹਿੰਦੇ ਤੁਹਾਡਾ ਕੀ ਓਪੀਨੀਅਨ ਆ ਵੀ ਕੀ ਪ੍ਰਾਈਸ ਇਨਫਲੂਐਂਸ ਕਰਦਾ ਖਰੀਦਣ ਵਾਲਿਆਂ ਨੂੰ, ਤੇ ਕਹਿੰਦੇ ਹੋਰ ਇਹਦੇ ਪਿੱਛੇ ਕੀ ਫੈਕਟਰਸ ਨੇ। ਠੀਕ ਹੈ, ਪਹਿਲਾਂ ਇਹਦੀ ਗੱਲ ਕਰਦੇ ਹਾਂ ਜੀ। ਜਿਹੜੀ ਵੋਕੈਬਲਰੀ ਹੈ, ਇਨਐਵੀਟੇਬਲ ਕੀ ਹੁੰਦਾ, ਅਨਅਵੋਇਡੇਬਲ, ਜਿਹੜੀ ਚੀਜ਼ ਨੂੰ ਆਪਾਂ ਅਵੋਇਡ ਨਹੀਂ ਕਰ ਸਕਦੇ। ਇਨਕਰੇਜ ਕਰਨਾ, ਕਿਸੇ ਚੀਜ਼ ਨੂੰ ਇਨਫਲੂਐਂਸ ਕਰਨਾ। ਪੌਂਡਰ ਮਤਲਬ ਬਿਲੀਵ ਕਰਨਾ। ਸਿਗਨੀਫਿਕੈਂਟ ਜਾਂ ਵਾਈਟਲ ਫੈਕਟਰ ਹੁੰਦਾ, ਇੰਪੋਰਟੈਂਟ ਫੈਕਟਰ ਜਾਂ ਮੇਨ ਫੈਕਟਰ। ਵੈਲਦੀ ਮਤਲਬ ਰਿਚ। ਇੰਡੋਰ ਮਤਲਬ ਐਕਸਪੀਰੀਅੰਸ। ਕਮੋਡਿਟੀਜ਼ ਮਤਲਬ ਆਬਜੈਕਟ ਜਾਂ ਥਿੰਗਸ। ਟੈਂਡ ਮਤਲਬ ਲਾਈਕ। ਕੈਟਰ ਕਰਨਾ, ਕੰਪਲੀਟ ਕਰਨਾ। ਰੂਡੀਮੈਂਟਲੀ ਹੁੰਦਾ ਬੇਸਿਕ।
ਨੈਸੈਸਿਟੀਜ਼ ਹੁੰਦਾ ਆਪਣੀਆਂ ਨੀਡਸ, ਡਿਜ਼ਾਇਰਸ ਹੁੰਦਾ ਵਾਂਟ, ਕਿਹੜੀਆਂ ਚੀਜ਼ਾਂ ਆਪਾਂ ਚਾਹੁੰਦੇ ਆਂਗੇ, ਯੂਟਿਲਾਈਜ਼ ਮਤਲਬ ਯੂਜ਼, ਐਕਸਪੈਂਡ ਕਰਨਾ, ਸਪੈਂਡ ਕਰਨਾ, ਐਕਵਾਇਰ ਕਰਨਾ, ਗੈਟ ਕਰਨਾ। ਠੀਕ ਹੈ ਜੀ। ਟੈਂਡ ਲਾਈਕ ਦੀ ਜਗ੍ਹਾ ਤੇ ਮਤਲਬ ਕਿੱਦਾਂ ਯੂਜ਼ ਹੁੰਦਾ ਹੈ ਦੱਸੋ? ਆਪਾਂ ਨਹੀਂ ਕਹਿੰਦੇ ਇਟ ਲਾਈਕਲੀ ਟੂ ਬੀ ਦੈਟ, ਇਟ ਟੈਂਡ ਟੂ ਬੀ ਦੈਟ, ਵੀ ਇਹ ਚੀਜ਼ ਹੋਊਗੀ ਫਿਊਚਰ। ਠੀਕ ਹੈ, ਤੁਹਾਨੂੰ ਬੇਸਿਕਲੀ ਇੰਟਰੋ ਦੇ ਨਾਲ ਜ਼ਿਆਦਾ ਕਲੀਅਰ ਹੋਊਗਾ ਸਟੇਟਮੈਂਟ। ਇੰਟਰੋ ਆਪਾਂ ਇਹ ਬਣਾਈਏ, ਕਹਿੰਦੇ ਇਹ ਚੀਜ਼ ਐਨੀ ਕਹਿੰਦੇ ਇਹ ਚੀਜ਼ ਕੀ ਆ, ਅਨਅਵੋਇਡੇਬਲ ਆ, ਇਹ ਚੀਜ਼ ਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ ਵੀ ਪ੍ਰਾਈਸ ਤੇ ਸ਼ਾਪਿੰਗ ਦੇ ਵਿਚਾਲੇ ਕੀ ਹੈ, ਕਹਿੰਦੇ ਇੱਕ ਲਿੰਕ ਆ। ਕੁਝ ਕੁ ਲੋਕਾਂ ਦੇ ਵਿਚਾਲੇ ਇਹ ਆਰਗੂ ਕੀਤਾ ਜਾਂਦਾ ਹੈ ਵੀ ਕਹਿੰਦੇ ਵੈਦਰ ਪ੍ਰਾਈਸ ਔਰ ਅਦਰ ਫੈਕਟਰਸ ਇਨਕਰੇਜ ਐਨੀ ਇੰਡੀਵਿਜੂਅਲ ਟੂ ਬਾਏ ਐਨ ਆਈਟਮ। ਕਹਿੰਦੇ ਲੋਕਾਂ ਦੇ ਵਿਚਾਲੇ ਆਰਗੂ ਕੀਤਾ ਜਾਂਦਾ ਵੀ ਕੀ ਜਿਹੜਾ ਕਿਸੇ ਚੀਜ਼ ਦੀ ਕੀਮਤ ਹੈ ਜਾਂ ਦੂਸਰੇ ਫੈਕਟਰ ਨੇ ਉਹ ਇਨਫਲੂਐਂਸ ਕਰਦੇ ਨੇ ਬੰਦਿਆਂ ਨੂੰ ਵੀ ਤੁਸੀਂ ਇਹ ਚੀਜ਼ ਨੂੰ ਖਰੀਦੋ। ਹੁਣ ਮੇਰੀ ਗੱਲ ਸਮਝੋ, ਐਮਾਜ਼ੋਨ ਤੇ ਕੋਈ ਵੀ ਚੀਜ਼ ਹੈ, ਪਹਿਲਾਂ ਉਹ ਸੀਗੀ ਕਿੰਨੇ ਦੀ ਵੀ ਸੀ, 10,000 ਦੀ ਸੀ, ਉਹ ਆਫ ਲੱਗ ਗਈ 2,000 ਦੀ, ਮਤਲਬ ਉਹ ਕੀ ਹੋ ਗਈ, ਲੋ ਪ੍ਰਾਈਸ ਤੇ ਹੋ ਗਈ। ਫਿਰ ਆਪਾਂ ਉਹਨੂੰ ਬਾਏ ਕਰਾਂਗੇ ਹੀ ਕਰਾਂਗੇ। ਪਰ ਕੁਝ ਕੁ ਲੋਕ ਕੀ ਹੁੰਦੇ ਨੇ, ਉਹਨਾਂ ਨੂੰ ਇਹ ਹੁੰਦਾ ਭਾਵੇਂ ਦੀ 10,000 ਦੀ ਹੈ, ਲੈਣੀ ਹੋਈ ਲੈਣੀ ਆ। ਠੀਕ ਹੈ, ਪਰ ਕੁਝ ਕੁ ਲੋਕ ਪੈਸਾ ਨਹੀਂ ਲੈਂਦੇ, ਕੁਝ ਕੇ ਕਹਿੰਦੇ ਨੇ ਕੁਆਲਿਟੀ ਵਧੀਆ, ਲੈ ਲਓ, ਕੁਝ ਨਹੀਂ ਹੁੰਦਾ, ਪੈਸੇ ਦਾ ਕੀ ਹੈ। ਸਮਝ ਰਹੇ ਹੋ? ਇਹ ਗੱਲ ਆ। ਕਹਿੰਦੇ ਆਏ ਮੈਂ ਬਿਲੀਵ ਕਰਦਾ ਵੀ ਜਿਹੜੇ ਕੁਝ ਕੁ ਫੈਕਟਰਸ ਨੇ, ਅਦਰ ਫੈਕਟਰਸ ਵੀ ਮੇਜਰ ਰੋਲ ਪਲੇ ਕਰਦੇ ਨੇ ਦੈਨ ਵੈਲਿਊ। ਮਤਲਬ ਕੱਲਾ ਕਹਿੰਦੇ ਮੇਰਾ ਮੰਨਣਾ ਇਹ ਹੈ ਵੀ ਜੀ ਕੱਲਾ ਪੈਸਾ ਨਹੀਂ ਮੈਟਰ ਕਰਦਾ ਕੋਈ ਚੀਜ਼ ਨੂੰ ਲੈਣ ਲਈ, ਹੋਰ ਵੀ ਚੀਜ਼ਾਂ। ਹੁਣ ਮੈਂ ਕੁਝ ਵੀ ਬਾਜ਼ਾਰ 'ਚ ਲੈਣਾ, ਹੁਣ ਮੈਂ ਦੇਖ ਕੇ ਇਹ ਥੋੜੀ ਨਾ ਲਵੇ ਇਹ 50 ਦੀ ਮਿਲ ਰਹੀ ਹੈ, ਚੱਲ ਇਹਨੂੰ ਲੈ ਲਾ, 500 ਵਾਲੀ ਛੱਡ ਦੇ। ਮੈਂ ਕੀ ਦੇਖੂ ਮੇਰੀ ਪਸੰਦ ਹੈਗੀ ਹੈ ਕਿ ਨਹੀਂ, ਮੈਨੂੰ ਕਲਰ ਉਹਦਾ ਪਸੰਦ ਹੈਗਾ ਕਿ ਨਹੀਂ, ਜਿਹੜੀ ਮੈਨੂੰ 50 ਵਾਲੀ ਮਿਲ ਰਹੀ ਹੈ ਉਹਦੀ ਕੁਆਲਿਟੀ ਹੈਗੀ ਹੈ ਕਿ ਨਹੀਂ। ਠੀਕ ਹੈ ਜੀ, ਕਲੀਅਰ ਸਟੇਟਮੈਂਟ ਪਲੱਸ ਇੰਟਰੋ। ਹੁਣ ਸਮਝ ਆ ਗਿਆ ਟਾਸਕ? ਯੈਸ ਮੈਮ। ਓਕੇ, ਹੁਣ ਇੰਟਰੋ ਕੀ ਬਣਾਤੀ ਵੀ ਇੱਕ ਇਹ ਚੀਜ਼ ਦਾ ਆਪਾਂ ਡਿਨਾਈ ਨਹੀਂ ਕਰ ਸਕਦੇ ਵੀ ਪ੍ਰਾਈਸ ਤੇ ਸ਼ਾਪਿੰਗ ਦੇ ਵਿਚਾਲੇ ਇੱਕ ਲਿੰਕ ਹੈ, ਤੇ ਲੋਕਾਂ ਦੇ ਵਿਚਾਲੇ ਇਹ ਚੀਜ਼ ਦਾ ਵਿਵਾਦ ਹੈ, ਆਰਗੂ ਕੀਤਾ ਜਾਂਦਾ ਵੀ ਕੀ ਪੈਸਾ ਤੇ ਜਿਹੜੇ ਦੂਸਰੇ ਫੈਕਟਰ ਨੇ ਉਹ ਕੀ ਕਰਦੇ ਨੇ, ਇਨਫਲੂਐਂਸ ਕਰਦੇ ਨੇ ਜਦੋਂ ਉਹਨਾਂ ਨੇ ਕੁਝ ਖਰੀਦਣਾ। ਕਹਿੰਦੇ ਮੇਰਾ ਓਪੀਨੀਅਨ ਕੀ ਹੈਗਾ ਵੀ ਹਾਂ ਕੱਲਾ ਪੈਸਾ ਨਹੀਂ, ਦੂਸਰੇ ਫੈਕਟਰਸ ਵੀ ਇਹਦੇ ਵਿੱਚ ਮੈਟਰ ਕਰਦੇ ਨੇ, ਜਿਹੜਾ ਮੈਂ ਕਿਵੇਂ ਡਿਸਕਸ ਕਰੂੰਗਾ ਆਉਣ ਵਾਲੇ ਪੈਰਾਗ੍ਰਾਫ ਦੇ ਵਿੱਚ। ਠੀਕ ਹੈ ਜੀ, ਹੁਣ ਮੂਵ ਕਰੀਏ ਬੱਚੇ BP1 ਤੇ। ਹੁਣ BP1 ਦੇਖੋ, ਕਹਿੰਦੇ ਵਿਦ ਦਾ ਵਿਊ ਟੂ ਡਿਸਕਸ ਵਾਈ ਜਿਹੜੀ ਕਹਿੰਦੇ ਕਾਸਟ ਸਿਗਨੀਫਿਕੈਂਟ ਆ, ਮਤਲਬ ਮੇਨ ਫੈਕਟਰ ਆ ਸ਼ਾਪਿੰਗ ਦਾ। ਹੁਣ ਆਪਾਂ ਪਹਿਲੇ ਇੱਕ ਪੈਰਾਗ੍ਰਾਫ ਦੇ ਵਿੱਚ ਕਿਹਦੀ ਗੱਲ ਕਰਾਂਗੇ ਵੀ ਮਨੀ ਕਿਵੇਂ ਇਨਫਲੂਐਂਸ ਕਰਦੀ ਆ। ਦੂਸਰੇ ਪੈਰਾਗ੍ਰਾਫ ਦੇ ਵਿੱਚ ਆਪਾਂ ਕੀ ਦੱਸਾਂਗੇ ਵੀ ਜਿਹੜੇ ਅਦਰ ਫੈਕਟਰਸ ਨੇ ਉਹ ਕਿਵੇਂ ਇਨਫਲੂਐਂਸ ਕਰਦੇ ਨੇ। ਠੀਕ ਹੈ, ਪਹਿਲੇ ਚ ਕੀ ਕਹਤਾ ਵੀ the paramount main reason ਕੀ ਹੈ, approach of multitudes, ਵੀ multitudes ਦੀ approach ਹੈ to explain it। ਕਹਿੰਦੇ people especially ਜਿਹੜੇ wealthy people ਨੇ, ਅਮੀਰ ਲੋਕ ਨੇਗੇ, ਉਹ prioritize ਕਰਦੇ ਨੇ, ਮਤਲਬ prefer ਕਰਦੇ ਨੇ spending a lot of money not only on expensive things but also branded products। ਕਹਿੰਦੇ ਹੁਣ ਜਿਵੇਂ ਅਮੀਰ ਲੋਕ ਨੇ ਉਹ ਕੱਲਾ ਇਹ ਨਹੀਂ ਵੀ ਅਸੀਂ ਜ਼ਿਆਦਾ ਪੈਸਾ ਲਾਵਾਂਗੇ, ਉਹ ਕਹਿੰਦੇ ਲਾਉਂਦੇ ਵੀ ਬ੍ਰਾਂਡਸ ਦੇ ਉੱਪਰ ਨੇ। ਕਿਉਂ ਲਾਉਂਦੇ ਨੇ? ਆਪਣੀ ਸ਼ੋਅ ਕਰਨ, ਆਪਣੀ ਸੁਸਾਇਟੀ ਦੇ ਵਿੱਚ ਆਪਣੀ ਰਿਚਨੈਸ ਨੂੰ ਸ਼ੋਅ ਕਰਨ ਦੇ ਐਜ਼, ਬਿਕੋਜ਼ ਉਹ ਯੂਜ਼ ਕੀ ਕਰਦੇ ਨੇ, ਮਨੀ ਇਜ਼ ਅ ਸਿੰਬਲ ਆਫ ਵੀ ਉਹਨਾਂ ਦਾ ਸਟੇਟਸ ਕੀ ਹੈ ਸੁਸਾਇਟੀ ਦੇ ਵਿੱਚ। ਠੀਕ ਹੈ, ਕਹਿੰਦੇ ਹਾਊਐਵਰ ਦੋਜ਼ ਪੀਪਲ ਹੂ ਆਰ ਨਾਟ, who are from deprived backgrounds, ਪਰ ਕਹਿੰਦੇ ਜਿਹੜੇ ਲੋਕ ਹੁਣ ਪਛੜੇ ਹੋਏ ਇਲਾਕਿਆਂ ਚੋਂ ਆਉਂਦੇ, deprived ਮਤਲਬ ਪੂਅਰ ਏਰੀਆਸ ਚੋਂ ਆਉਂਦੇ ਨੇ, ਉਹ ਕੀ ਹੁੰਦੇ ਨੇ, ਅਨੇਬਲ ਹੁੰਦੇ ਨੇ ਵੀ ਅਸੀਂ ਕਿਸੇ ਚੀਜ਼ ਦੇ ਉੱਤੇ ਜ਼ਿਆਦਾ ਪੈਸਾ ਲਾਈਏ। ਠੀਕ ਹੈ, ਹਾਈ ਪ੍ਰਾਈਸ ਆਫ ਕਮਿਊਨਿਟੀਜ਼ ਉਹ ਨਹੀਂ ਲਾ ਸਕਦੇ ਹੁੰਦੇ। ਕਹਿੰਦੇ ਫਿਰ ਉਹ ਕੀ ਕਹਿੰਦੇ ਨੇ ਵੀ ਚਲੋ ਆਪਾਂ ਤਾਂ ਚੀਪ ਜਿਹੀਆਂ ਚੀਜ਼ਾਂ ਹੀ ਖਰੀਦ ਲੈਣੇ ਆਂਗੇ। ਕਿਉਂ? ਕਿਉਂਕਿ ਆਪਣੀ ਉਹ ਮਨੀ ਸੇਵ ਕਰਨਾ ਚਾਹੁੰਦੇ ਨੇ, ਆਪਣੀਆਂ ਬੇਸਿਕ ਨੀਡਸ ਨੂੰ, ਰੂਡਿਮੈਂਟਰੀ ਨੈਸੈਸਿਟੀਜ਼ ਨੂੰ ਪੂਰਾ ਕਰਨ ਦੇ ਲਈ। Thus, ਕਹਿੰਦੇ price is a vital as people purchase good according to their approach ਜਾਂ condition। ਕਹਿੰਦੇ ਫਿਰ ਰਿਜ਼ਲਟ ਕੀ ਦੇਤਾ ਵੀ ਜੀ ਪ੍ਰਾਈਸ ਜ਼ਰੂਰੀ ਹੈ। ਕਿਉਂ? ਲੋਕ ਕਹਿੰਦੇ ਚੀਜ਼ਾਂ ਖਰੀਦਦੇ ਨੇ ਆਪਣੀ ਅਪਰੋਚ ਦੇ ਹਿਸਾਬ ਨਾਲ, ਆਪਣੀ ਕੰਡੀਸ਼ਨ, ਆਪਣੀ ਕਹਿੰਦੇ ਵੀ ਚਾਦਰ ਦੇਖ ਕੇ ਪੈਰ ਪਸਾਰੋ, ਮਤਲਬ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਨਾ ਹੀ ਲੈਣੇ। ਹੁਣ
ਤੁਹਾਡੇ ਚੋਂ ਕਈ ਬੱਚੇ ਹੋਣਗੇ ਜਿਹੜੇ ਬ੍ਰਾਂਡ ਚੀਜ਼ਾਂ ਪਾਉਂਦੇ ਨੇ, ਕੁਛ ਕੁ ਹੋਣਗੇ ਕਿ ਉਹਨਾਂ ਨੇ ਬਸ ਚੀਪ ਪਾਉਣੀਆਂ ਨੇ, ਵੀ ਬਈ ਮੈਂ ਇਕੱਲੇ ਕੱਪੜਿਆਂ ਤੇ ਪੈਸਾ ਨਹੀਂ ਲਾਉਣਾ। ਠੀਕ ਹੈ, BP1 ਐਂਡ ਇੰਟਰੋ ਸਮਝ ਆ ਗਿਆ ਬੱਚੇ ਜੀ। ਯੈਸ ਮੈਮ। ਹੁਣ ਆਪਾਂ Ma'am, BP2 ਕਾਹਦਾ, ਹਾਂਜੀ ਅਗਰ ਇੱਕ ਐਗਜ਼ਾਮਪਲ ਦੇਣਾ ਹੋਵੇ ਦੱਸ ਦਿਓ ਕੀ ਦੇ ਸਕਦੇ ਆ BP1 ਚ। ਬੱਚੇ BP1 ਚ ਐਗਜ਼ਾਮਪਲ ਆਊਗਾ ਹੀ ਨਹੀਂ ਅੱਜ, ਕਿਉਂਕਿ ਦੋਨੇ ਫੈਕਟਰ ਆਪਾਂ ਰਿਚ ਤੇ ਪੂਅਰ ਦੋਨਾਂ ਦਾ ਐਕਸਪਲੇਨ ਕਰਾਂਗੇ। ਇਹ ਨਹੀਂ ਇਕੱਲੇ ਅਮੀਰ ਦੀ ਗੱਲ ਕਰਾਂਗੇ, ਇਹ ਨਹੀਂ ਇਕੱਲੇ ਗਰੀਬ ਦੀ ਗੱਲ ਕਰਾਂਗੇ। ਤਾਂ ਕਰਕੇ ਆਪਣੀ BP ਦੀ ਲੈਂਥ ਹੀ ਇਦਾਂ ਪੂਰੀ ਹੋ ਜੂਗੀ, ਆਪਾਂ ਨੂੰ ਲੋੜ ਹੀ ਨਹੀਂ ਹੈਗੀ ਵੀ ਆਪਾਂ ਐਗਜ਼ਾਮਪਲ ਪਾਈਏ। ਐਗਜ਼ਾਮਪਲ ਜਦੋਂ ਆਪਣੀ ਲੈਂਥ ਘਟੂਗੀ ਉਦੋਂ ਪਾਵਾਂਗੇ, ਨਹੀਂ ਪਾਵਾਂਗੇ। कमोडिटीज मतलब कि थिंग्स मैम। ਹਾਂਜੀ, ओके मैम। ਰੀਡ ਕਰੋ ਇੰਟਰੋ ਪਲੱਸ BP1, ਦੈਨ ਅੱਗੇ ਮੂਵ ਕਰਾਂਗੇ ਜਿਹੜਾ ਹੋਊਗਾ ਅਦਰ ਫੈਕਟਰਸ ਦੇ ਉੱਪਰ। मैम इसमें हमने फर्स्ट लाइन में जनरल बनाने की कोशिश नहीं करी मैम। जीरन ਜੀਰਨ ਨਾ ਬਣਾ ਸਕਦੇ ਸੀ, ਇੰਟਰੋ ਬਣਾ ਸਕਦੇ ਸੀ, ਪਰ ਆਪਾਂ BP ਵਿੱਚ ਕਨੈਕਟਰਸ ਨਾਲ ਹੀ ਸਟਾਰਟ ਕੀਤਾ। ਮੈਮ ਐਂਡ ਔਰ ਦਾ ਮਤਲਬ ਫੁਲਫਿਲ, ਹਾਂਜੀ, ਐਂਡ ਔਰ ਦਾ ਮਤਲਬ ਕੀ? ਕਿੱਥੋਂ ਪੜ੍ਹ ਰਹੇ ਹੋ ਜੀ? ਅਨੇਬਲ ਟੂ ਐਂਡ ਔਰ ਹਾਈ ਪ੍ਰਾਈਸ ਆਫ ਕਮੋਡਿਟੀਜ਼ ਮੈਮ। ਮਤਲਬ ਅਫੋਰਡ ਕਰਨਾ। ਹੈਲੋ Okay. ਮੈਮ। ਹਾਂਜੀ, ਜਾਂ ਐਕਸਪੀਰੀਅੰਸ ਕਰਨਾ ਉਸ ਚੀਜ਼ ਨੂੰ। ਹਾਂਜੀ ਹਾਂਜੀ ਲਖਵੀਰ ਪੁੱਛੋ। मैम रूडिमेंटरी ਜਿਹੜਾ ਤੁਸੀਂ ਪਾਇਆ बेसिक नीड्स। ਹਾਂਜੀ, ਬੇਸਿਕ ਨੀਡਸ ਨੂੰ ਕਹਿ ਦਿੰਦੇ ਆ ਰੂਡੀਮੈਂਟਰੀ। कैटरिंग मतलब मनी फॉर ਪੂਰਾ कैटरिंग। ਪੂਰਾ ਕਰਨਾ ਕਿਸੇ ਚੀਜ਼ ਨੂੰ। ਉਹ ਸੇਵ ਕਰਦੇ ਨੇ ਮਨੀ, ਕੈਟਰ ਕਰਨਾ ਮਤਲਬ ਪੂਰਾ ਕਰਨਾ ਆਪਣੀਆਂ ਮਤਲਬ ਜ਼ਰੂਰੀ ਚੀਜ਼ਾਂ ਨੂੰ ਜਾਂ ਬੇਸਿਕ ਨੀਡਸ ਨੂੰ। ਕੈਟਰ देयर ਬੇਸਿਕ ਨੀਡਸ ਵੀ ਲਿਖ ਸਕਦੇ ਹੋ ਇੱਥੇ। ਠੀਕ ਹੈ ਜੀ। ਹੁਣ BP2 ਤੇ ਜਾਂਦੇ ਆ, ਕਹਿੰਦੇ ਡਿਸਪਾਈਟ ਦਾ ਅਫੋਰਮੈਂਸ਼ਨਡ ਵਿਊ, ਉੱਪਰ ਦਿੱਤੇ ਵਿਊ ਤੋਂ ਬਿਨਾ ਕਹਿੰਦੇ ਅਦਰ ਐਸਪੈਕਟਸ ਆਰ ਮੋਰ ਅਸੈਂਸ਼ੀਅਲ, ਕਹਿੰਦੇ ਦੂਸਰੇ ਐਸਪੈਕਟਸ ਵੀ ਬਹੁਤ ਜ਼ਿਆਦਾ ਅਸੈਂਸ਼ੀਅਲ ਨੇ, ਮਤਲਬ ਜ਼ਰੂਰੀ ਨੇ, ਇੰਪੋਰਟੈਂਟ ਨੇ, ਕ੍ਰੂਸ਼ਲ ਨੇ, ਮੇਨ ਨੇ। ਵਿੱਚ ਇਨਕਰੇਜ ਕਰਦੇ ਨੇ ਕਿੰਨਾਂ ਨੂੰ? ਕਸਟਮਰਸ ਨੂੰ, ਬਾਇਰਸ ਨੂੰ ਕਹਿ ਸਕਦੇ ਹੋ। ਟੂ ਡੂ ਸ਼ਾਪਿੰਗ, ਜਿਹੜੀ ਸ਼ਾਪਿੰਗ ਕਰਨ ਦੇ ਲਈ ਫਸਟ ਐਂਡ ਫੋਰਮੋਸਟ ਇਜ਼ ਦਾ ਕੁਆਲਿਟੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਚੀਜ਼ ਦੀ ਕੁਆਲਿਟੀ ਜ਼ਰੂਰੀ ਹੈ। ਜਦੋਂ ਇਹਨੂੰ ਇਲੈਬੋਰੇਟ ਕਰਦੇ ਆ ਕਹਿੰਦੇ ਇਹ ਚੀਜ਼ obvious ਆ, ਮਤਲਬ ਇਹ ਚੀਜ਼ ਸਾਫ਼ ਹੈ that everyone desire to have good quality objects, ਕਹਿੰਦੇ ਹਰੇਕ ਬੰਦੇ ਦਾ ਸੁਪਨਾ ਹੈ ਵੀ ਮੇਰੇ ਕੋਲ ਬਈ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਹੁਣ, ਮਾੜਾ ਕੋਈ ਵੀ ਨਹੀਂ ਪਾ ਕੇ ਖੁਸ਼। ਠੀਕ ਹੈ, ਹੁਣ ਤੁਸੀਂ ਵੀ ਖਰੀਦਣਾ, ਕੋਈ ਤੁਸੀਂ ਮਾੜੀ ਚੀਜ਼ ਨਹੀਂ ਲਓਗੇ, ਤੁਹਾਨੂੰ ਇਹ ਉਹ ਵਧੀਆ ਕੁਆਲਿਟੀ ਦੀ ਹੋਵੇ। since they want to utilize those items for long time, ਕਿਉਂ? ਕਿਉਂਕਿ ਉਹ ਆਈਟਮਸ ਨੂੰ ਲੰਬੇ ਟਾਈਮ ਤੱਕ ਯੂਜ਼ ਕਰਨਾ ਚਾਹੁੰਦੇ ਨੇ। ਫੋਰ ਇੰਸਟੈਂਸ ਕਹਿੰਦੇ while purchasing electronic gadgets, ਜਦੋਂ ਆਪਾਂ ਕਹਿੰਦੇ ਇਲੈਕਟ੍ਰੋਨਿਕ ਚੀਜ਼ਾਂ ਖਰੀਦਦੇ ਆ, ਕੰਜ਼ਿਊਮਰ ਸੀਕ ਕਰਦੇ ਨੇ utilized products on basis of their punctuality, ਮਤਲਬ ਹੁਣ ਕਹਿੰਦੇ ਮੈਂ ਕੋਈ ਵੀ ਚੀਜ਼, ਮੈਂ ਫੋਨ ਹੀ ਖਰੀਦਣ ਗਿਆ, ਮੈਂ ਦੁਕਾਨਦਾਰ ਨੂੰ ਕੀ ਕਹੂੰ ਵੀ ਇਹਦੇ ਵੀ ਫੰਕਸ਼ਨ ਕੀ ਨੇ, ਕੈਮਰਾ ਕੁਆਲਿਟੀ ਕੀ ਹੈ, ਕਿੰਨੇ ਦੀ ਰੈਮ ਆ, ਜੋ ਵੀ ਵਟਐਵਰ ਆਪਾਂ ਉਹਦੇ ਫੰਕਸ਼ਨਸ ਦੇਖਾਂਗੇ। ਤਾਂ ਐਗਜ਼ਾਮਪਲ ਇਹ ਪਾਤੀ ਵੀ ਜਦੋਂ ਕੋਈ ਵੀ ਕਸਟਮਰ ਮੰਨ ਲਓ ਇਲੈਕਟ੍ਰੋਨਿਕ ਚੀਜ਼ਾਂ ਲੈਣ ਜਾਂਦਾ, ਉਹਦੀ ਫੰਕਸ਼ਨੈਲਿਟੀ ਦੇਖਦਾ, ਮਤਲਬ ਉਹਦੀ ਕੁਆਲਿਟੀ ਦੇਖਦਾ, ਉਹਦੀ ਡਿਊਰੇਬਿਲਿਟੀ ਦੇਖਦਾ ਵੀ ਉਹ ਕਿੰਨੇ ਕੁ ਟਾਈਮ ਤੱਕ ਚੱਲੂਗੀ। ਆਪਾਂ ਇਹ ਦੇਖਦੇ ਹਾਂ ਵੀ ਇਹ ਚੀਜ਼ 5 ਸਾਲ ਕੱਢੂਗੀ ਕਿ ਨਹੀਂ। ਪੈਸਾ ਇੱਕ ਟਾਈਮ ਆਪਾਂ ਛੱਡ ਦਿੰਦੇ ਵੀ ਕੋਈ ਗੱਲ ਨਹੀਂ, ਪੈਸੇ ਭਾਵੇਂ ਦੀ ਵੱਧ ਲੈ ਲਓ ਪਰ ਲੰਬੇ ਟਾਈਮ ਤੱਕ ਚੱਲਣੀ ਚਾਹੀਦੀ ਹੈ। ਡਿਊਰੇਬਿਲਟੀ ਓਵਰ ਟਾਈਮ ਨਹੀਂ ਆਣਾ ਮੈਮ ਕਿ ਪ੍ਰਾਈਸ ਆਣਾ ਇੱਥੇ? ਓਵਰ ਪ੍ਰਾਈਸ ਬੱਚੇ, ਉਹ ਡਿਊਰੇਬਿਲਟੀ ਹੁੰਦਾ ਵੀ ਉਹ ਕਿੰਨਾ ਟਾਈਮ ਚੱਲੂਗੀ। ਕਹਿੰਦੇ ਪ੍ਰਾਈਸ ਤੋਂ ਉੱਪਰ ਹੋ ਕੇ ਉਹ ਕੀ ਦੇਖਦੇ ਨੇ ਵੀ ਇਹ ਕਿੰਨਾ ਟਾਈਮ ਚੱਲੂਗੀ। ਓਕੇ ਮੈਮ। ठीक है, कलर भी लिख मैम इसमें? नहीं जी ਆਪਾਂ ਪ੍ਰਾइस ਨਾਲ ਬੱਚੇ ਕੰਪੈਰੀਜ਼ਨ ਕਰ ਰਹੇ ਹਾਂ। मैम कि जैसे कि हम उसका कलर वगैरह भी देखते हैं। ਹਾਂ ਹਾਂ ਉਹ ਲਿਖ ਸਕਦੇ ਹੋ, ਜਿਵੇਂ ਕੁਆਲਿਟੀ ਦੇ ਵਿੱਚ ਨਹੀਂ ਆਉਣਾ ਉਹ ਚੀਜ਼, ਕੁਆਲਿਟੀ ਅਲੱਗ ਚੀਜ਼ ਹੈ। ਠੀਕ ਹੈ, ਦਾ ਅਨਦਰ ਵਨ ਇਜ਼ ਅਨਦਰ ਕੀ ਰੀਜ਼ਨ ਆ, ਕਹਿੰਦੇ ਐਡਵਰਟਾਈਜ਼ਮੈਂਟਸ, ਕਹਿੰਦੇ ਟੂ ਬੀ ਮੋਰ ਪ੍ਰੀਸਾਈਜ਼ ਡਿਊ ਟੂ ਐਡਵਾਂਸਮੈਂਟਸ ਇਨ ਟੈਕਨੋਲੋਜੀ, ਜਿਹੜੀਆਂ ਐਡਸ ਨੇ ਉਹ ਕਾਮਨ ਹੋ ਗਈਆਂ ਨੇ ਹੁਣ ਦੇ ਟਾਈਮ ਦੇ ਵਿੱਚ।
ਬਹੁਤ ਸਾਰੇ ਪਲੇਟਫਾਰਮ ਨੇ ਜਿਵੇਂ ਇੰਸਟਾਗ੍ਰਾਮ, ਸਨੈਪਚੈਟ, WhatsApp, YouTube, ਉਹ ਕੀ ਕਰਦੇ ਨੇ, ਮੇਨ ਐਪਲੀਕੇਸ਼ਨਸ ਨੇ ਜਿੱਥੇ ਲੋਕ ਆਪਣਾ ਕੁਆਲਿਟੀ ਆਫ ਟਾਈਮ ਸਪੈਂਡ ਕਰਦੇ ਨੇ ਤੇ ਉੱਥੇ ਉਹ when they see products in advertisement which are show with a great contrast feature then individual like to acquire even unnecessary items। ਤੇ ਕਹਿੰਦੇ ਹੁਣ ਮੰਨ ਲਓ ਮੈਂ YouTube ਦੇਖੀ ਜਾਨੀ ਆ, ਮੈਨੂੰ ਇੱਕ ਚੀਜ਼ ਦੀ ਐਡ ਬਾਲੇ ਵਾਰੀ ਆਈ ਜਾਂਦੀ ਤੇ ਉਹ ਹੀ ਚੀਜ਼ ਹੈਗੀ ਵੀ ਬਹੁਤ ਘੈਂਟ ਆ, ਉਹਨਾਂ ਨੇ ਦਿਖਾਇਆ ਵੀ ਆਏ ਆ ਵੀ ਇਹਦੇ ਵਿੱਚ ਆਹ ਫੀਚਰ ਨੇ, ਐ ਆ ਇਹਦਾ ਰੰਗ ਆ, ਮਤਲਬ ਫਿਰ ਮੈਂ ਭਾਵੇਂ ਦੀ ਉਹ ਮੇਰੇ ਲਈ ਅਨਨੈਸੈਸਰੀ ਹੋਵੇ ਮੈਂ ਉਹਨੂੰ ਖਰੀਦੂੰਗੀ। ਤੇ ਮੈਮ ਇਹਦੇ Obviously ਵਿੱਚ ਆ ਐਡਸ ਵੀ ਤਾਂ ਆਪਾਂ ਨੂੰ ਲਿਖਿਆ ਵੀ ਇਨਫਲੂਐਂਸ ਕਰ ਮੈਮ ਫੇਮਸ ਹਾਂਜੀ ਸੈਲੀਬ੍ਰਿਟੀਜ਼ ਨੇ, ਮਤਲਬ ਉਹ ਉਹਨਾਂ ਨੂੰ ਫੋਲੋ ਕਰਦੇ ਨੇ, ਫਿਰ ਉਹ ਯੂਜ਼ ਉਹ ਤਾਂ ਕਰਦੇ ਨੇ ਤੁਸੀਂ ਮਤਲਬ ਚੀਜ਼ਾਂ। ਬਾਹਲਾ ਡੈਪਥ 'ਚ ਚੱਲ ਜਾਓਗੇ। ਹੁਣ ਆਪਣੀ ਲੈਂਥ ਮੇਨਟੇਨ ਹੋ ਰਹੀ ਹੈ ਨਾ, ਕੱਲਾ ਆਪਾਂ ਜੇ ਪਲੇਟਫਾਰਮ ਦਾ ਨਾਮ ਪਾ ਦਾਂਗੇ, ਹੁਣ ਜਿਹਦੇ ਪਲੇਟਫਾਰਮ ਦਾ ਨਾਮ ਵੀ ਪਾਤਾ ਪਲੱਸ ਤੁਸੀਂ ਕੀ ਕਰ ਰਹੇ ਹੋ ਵਿੱਚ ਐਡ ਆਨ ਕਰੀ ਜਾਂਦੇ ਹੋ ਵੀ ਹਾਂ ਫੇਮਸ ਪਰਸਨੈਲਿਟੀ, ਫਿਰ ਤੁਹਾਡਾ BP ਬੱਚੇ 20 ਲਾਈਨਾਂ ਦਾ ਜਾਊਗਾ, ओके मैम मैम। यहाँ पे एक एड्स ਫਿਰ लिखा हुआ ਤੁਹਾਡਾ ਟਾਸਕ ओवर लेंथ हो जाऊगा। ओके मैम। मैम यहाँ पे हाँ जो जी एड ये मैम शॉर्ट फॉर्म में नहीं आएगा, यहाँ पे एडवर्टीजमेंट नहीं लिखेंगे हम। एड्स वर्ड यूज हो जाता बच्चे, एडवर्टाइजमेंट भी हो जाता, एड्स भी हो जाता। ओके मैम, इसके बैंड्स तो डिटेक्ट नहीं होंगे? नहीं होंगे जी, नहीं होंगे। ठीक है, ओके मैम। फिर देयरफॉर पा के रीजन कहने ये मेन दो रीजंस ने भी केड़े अदर फैक्टर्स ने केड़े दासते, एक ओदी क्वालिटी, दूसरियां ओदियां एडवर्टाइजमेंट्स। ओके मैम। ठीक है, देन अपना लास्ट की रह गया, कंक्लूजन रह गया। भी कंक्लूजन की है, इन कंक्लूजन इट इज क्वाइट एविडेंट इवन दो कहंदे जेड़ा प्राइस है वो इंपॉर्टेंट है इन टर्म्स ऑफ शॉपिंग, भी शॉपिंग जो करते हैं प्राइस जरूरी है, बट मैं की मानदा हाउएवर कह सकते हो आई ओपाइन दैट क्वालिटी एज वेल एज एडवर्टाइजिंग आर द मेन एस्पेक्ट्स कि ਜਿਹੜੇ ਇਨਫਲੂਐਂਸ ਕਰਦੇ ਨੇ ਮਲਟੀਟਿਊਡਸ ਨੂੰ, ਇੰਡੀਵਿਜੂਅਲਸ ਨੂੰ, ਕਸਟਮਰਸ ਨੂੰ, ਬਾਇਰਸ ਨੂੰ ਟੂ ਪਰਚੇਜ਼ ਐਨੀ ਕਮੋਡਿਟੀ ਆਈਟਮ ਜਾਂ ਆਬਜੈਕਟ। ਠੀਕ ਹੈ ਜੀ, ਡਾਇਰੈਕਟ ਕੁਐਸਚਨ ਵਾਲੀ ਸਟੇਟਮੈਂਟ ਸੀ ਤੇ ਆਪਣਾ ਓਪੀਨੀਅਨ ਪੁੱਛਿਆ ਗਿਆ ਸੀ, ਤਾਂ ਇੰਟਰੋ ਰੀਫਰੇਜ਼ ਕਰਕੇ ਇੱਕ ਜਰਨਲ ਲਾਈਨ, ਦੈਨ ਰੀਫਰੇਜ਼ ਫਿਰ ਥੀਸਿਸ ਲਾਈਨ। ਹੁਣ BP1 ਦੇ ਵਿੱਚ ਆਪਾਂ ਕੀ ਐਕਸਪਲੇਨ ਕਰਿਆ ਵੀ ਜਿਹੜਾ ਹਾਊ ਪ੍ਰਾਈਸ ਇਨਫਲੂਐਂਸ ਕਰਦਾ, ਉਹਨਾਂ ਨੂੰ ਪ੍ਰਾਈਸ ਕਿਵੇਂ ਇਨਫਲੂਐਂਸ ਕਰਦਾ, ਪ੍ਰਾਈਸ ਦੇ ਹਿਸਾਬ ਨਾਲ ਲੋਕ ਕਿਵੇਂ ਚੀਜ਼ਾਂ ਬਾਏ ਕਰਦੇ ਨੇ। BP2 ਫॉर ਜਿਹੜੇ ਮੈਂ ਅਨਦਰ ਰੀਜ਼ਨਸ ਦੇਵਾਂਗੀ, ਮੈਂ ਆਪਣੇ ਪਰਸਨਲ ਦੋ ਅਨਦਰ ਰੀਜ਼ਨ ਦਿੱਤੇ ਸੀ, ਇੱਕ ਪ੍ਰਾਈਸ ਇੱਕ ਐਡਵਰਟਾਈਜ਼ਮੈਂਟ। ਹੁਣ ਅਦਰ ਫੈਕਟਰਸ ਕਹਤਾ, ਅਦਰ ਰੀਜ਼ਨਸ ਕਹਤਾ, ਤਾਂ ਮੋਰ ਦੈਨ 1 ਲਿਖੇ ਨੇ ਮੈਂ। ਠੀਕ ਹੈ, मैम ਤੇ टू ਕੁਐਸਚਨ ਚ ਵੀ ਉਹਨਾਂ ਨੇ ਕੁਐਸਚਨ ਚ ਵੀ ਪੁੱਛਿਆ ਸੀ ਅਦਰ ਫੈਕਟਰਸ, ਐਸ ਲੱਗੀ ਮਤਲਬ ਇੱਕ ਤੋਂ ਵੱਧ ਦੱਸੂਗਾ ਮੈਂ। क्लियर जी? ओके मैम। मैम ये जो स्क्रीनशॉट ले लो एंड सारा दोबारा तो रीड कर लो बच्चे। यस टू मैम। व्हाट इन योर ओपिनियन मैम ये BP1 में कवर किया है हमने? BP2 में टू व्हाट एक्सटेंड योर ओपिनियन, मेरा ओपिनियन कि ज्यादा पहला तो मैं इंट्रो च देता मेरा ओपिनियन, फिर मैं मेरा ओपिनियन दिता कंक्लूजन ते दिता BP2 ਦੇ ਵਿੱਚ ਜਿੱਥੇ ਮੈਂ ਆਪਣੇ ਵੱਲੋਂ ਦੱਸੇ ਨੇ ਵੀ ਪ੍ਰਾਈਸ ਤੋਂ ਬਿਨਾ ਹੋਰ ਕਿਹੜੇ ਫੈਕਟਰਸ ਨੇ। मैम ये एक्सटेंट वाला है। डायरेक्ट क्वेश्चन। ओके मैम। मैम डायरेक्ट क्वेश्चन भी आ जाता है एग्जाम से? हाँ जी डेफिनेटली। ठीक है जी, पहला इस चीज का स्क्रीनशॉट लो, फिर सारा टास्क सामने रखूंगी, प्लस ओदा स्क्रीनशॉट ले लो ते नाल नाल ओनू रीड भी कर लियो जी क्लास दे विच बैठ के। मैम जो 23 को भी एग्जाम इनका राइटिंग टास्क कैसे थे मैम? चेक कर लेने हैं रोजे। ओके मैम, टास्क 1 and 2 शेयर कर लो मैम ਜਿਹੜਾ ਆਇਆ ਸੀਗਾ। ठीक है जी, देन तो एदा स्क्रीनशॉट हो गया बच्चे? यस Yes मैम। मैम। हुण अपने टास्क नु रीड करो प्लस ओदा स्क्रीनशॉट ले लियो, पहला इत्थे तक रीड करो। मैम हाँ जी ਮੈਮ ਜਿਹੜਾ ਸੈਕਿੰਡ ਬੀਪੀ ਆ ਉਹਦੇ ਚ ਕਿਹਾ ਵੀ ਕਿਹੜੀਆਂ ਚੀਜ਼ਾਂ ਇਨਫਲੂਐਂਸ ਕਰਦੀਆਂ ਸ਼ਾਪਿੰਗ ਨੂੰ, ਇਹਦੇ ਵਿੱਚ ਉਹ ਵੀ ਆ ਸਕਦਾ ਕਿ ਜਿਹੜੇ ਆਫਰਸ ਅਵੇਲੇਬਲ ਹੁੰਦੇ ਆ ਵੀ ਪੀਪਲ ਅਟਰੈਕਟ ਹੁੰਦੇ ਆ ਉਸ ਚੀਜ਼ ਤੋਂ ਤੇ ਸ਼ਾਪਿੰਗ ਕਰਦੇ ਆ। हाँ जी कह सकते हो,
ਐਂਡ 23 ਨੂੰ ਟਾਸਕ ਸੀਗਾ ਕਹਿੰਦੇ ਨਾਓਡੇਜ਼ ਜਿਹੜੇ ਪਬਲਿਕ ਟਰਾਂਸਪੋਰਟ ਦੇ ਪ੍ਰਾਈਸ ਨੇ ਉਹ ਕਨਸਟੈਂਟਲੀ ਇਨਕਰੀਜ਼ ਹੋਈ ਜਾਂਦੇ ਨੇ। ਦੇਖ ਲਓ ਹੁਣ ਡਾਇਰੈਕਟ ਕੁਐਸਚਨ ਹੀ ਇਹਦੇ ਵਿੱਚ ਵੀ ਵਾਈ ਡੂ ਯੂ ਥਿੰਕ ਇਟ ਇਜ਼ ਹੈਪਨਿੰਗ, ਤੁਹਾਨੂੰ ਕਿਉਂ ਲੱਗਦਾ ਵੀ ਇਹ ਕਿਉਂ ਹੋ ਰਿਹਾ ਤੇ ਹਾਊ ਕੈਨ ਦਿਸ ਪ੍ਰੋਬਲਮ ਬੀ ਸੋਲਵਡ। ਰੀਜ਼ਨ ਸੋਲਿਊਸ਼ਨ ਆਇਆ ਸੀ ਵੀ ਕਿਉਂ ਇਹ ਚੀਜ਼ ਹੋ ਰਹੀ ਹੈ ਤੇ ਕਿਉਂ ਕਿਵੇਂ ਇਹਨੂੰ ਸੋਲਵ ਕਰ ਸਕਦੇ ਨੇ। ਪਬਲਿਕ ਟਰਾਂਸਪੋਰਟੇਸ਼ਨ ਦੇ ਕਹਿੰਦੇ ਪ੍ਰਾਈਸਿਸ ਕਨਸਟੈਂਟਲੀ ਕੀ ਹੋ ਰਹੇ ਨੇ, ਇਨਕਰੀਜ਼ ਹੋ ਰਹੇ ਨੇ। ਤੁਸੀਂ ਕਿਉਂ ਸੋਚਦੇ ਹੋ ਵੀ ਇਹ ਚੀਜ਼ ਹੋ ਰਹੀ ਹੈ? ਮੈਮ ਠੀਕ ਹੈ ਜੀ। ਗਵਰਨਮੈਂਟ ट्रांसपोर्टेशन सिस्टम ਹਾਂਜੀ हो गए ने। मैम प्राइवेट जो व्हीकल्स है मैम वो अफोर्डेबल नहीं है बहुत लोगों के लिए। ਹਾਂਜੀ ਹਾਂਜੀ। ਟਾਸਕ 1 ਵੀ ਬਾਰਗ੍ਰਾਫੀ ਆਇਆ ਸੀ ਬੱਚੇ, ਜਿਹੜਾ ਆਪਾਂ ਪਿਛਲੇ ਤੋਂ ਪਿਛਲੇ ਹਫਤੇ ਕੀਤਾ ਸੀ। ਮੈਮ ਉੱਪਰ ਕਰਿਓ। ਲਓ ਜੀ, रीडिंग पैसेज भी दस दो। ਰੀਡਿੰਗ ਦੇ ਪੈਸੇਜ ਸੀਗੇ ਬੱਚੇ ਇਹ। ਇੱਕ ਤਾਂ ਐਕਸਪਲੋਰੇਸ਼ਨ ਸੀਗੀ ਮਾਰਥਿਊ ਦੀ, ਔਨਗੋਇੰਗ ਔਰ ਇਮੋਸ਼ਨ ਸੀ, ਤੇ ਬਰੂਨਲਿਸਟ ਆਰਕੀਟੈਕਚਰ ਸੀਗਾ। YouTube ਤੋਂ ਮਿਲ ਜੂ ਬੱਚੇ ਤੁਹਾਨੂੰ ਤਿੰਨਾਂ ਦੇ ਨਾਮ। ਹਾਂਜੀ मैंने खाली एकेडमिक पे जर्नल दोनों से परसों एग्जाम की ओनली एकेडमिक। मे बी अकेडमिक ही सी रजे। ओके मैम। ਹਾਂਜੀ ਕਲੀਅਰ ਬੱਚੇ ਟਾਸਕ 2 ਸਾਰਿਆਂ ਨੂੰ? यस मैम। ਕਿਸੇ ਨੂੰ ਕੋਈ ਡਾਊਟ? यस मैम। नो मैम। ਇੱਕ ਮੌਕ ਟੈਸਟ ਟਾਸਕ ਕੀ ਗੜਬੜ ਕਰੀ ਸੀ ਸਾਰਿਆਂ ਨੇ ਉਹਦੇ ਵਿੱਚ? ਮੈਮ ਹਾਂਜੀ मैम 30 बहुत ਮਿੰਟ अच्छा ਸਕੋਰ ਹੀ टॉप ਆਏ ਆ। बैलेंस हो रहा है की। ਹੁਣ ਦੇਖੋ ਕਿ ਟਾਸਕ ਸਾਨੂੰ ਸੀਗਾ ਕਹਿੰਦੇ ਇਨ ਮੈਨੀ ਪਲੇਸਿਸ ਸ਼ਾਪਿੰਗ ਇਜ਼ ਦਾ ਲੈਜ਼ਰ ਟਾਈਮ ਐਕਟੀਵਿਟੀ ਫॉर ਯੰਗ ਅਡਲਟਸ। ਕਹਿੰਦੇ ਵਾਈ ਇਟਸ ਸੋ, ਕਹਿੰਦੇ ਕਿਉਂ ਜਿਹੜੇ ਯੰਗ ਪੀਪਲਾਂ ਲਈ ਇਹ ਜਿਹੜੀ ਸ਼ਾਪਿੰਗ ਆ ਉਹ ਕੀ ਸੀਗੀ, ਲੈਜ਼ਰ ਐਕਟੀਵਿਟੀ ਆ। ਰੀਜ਼ਨ ਕੀ ਹੋਣੇ ਸੀ ਇਹਦੇ? ਤੁਸੀਂ ਇਹਦੇ ਵਿੱਚ ਇਹ ਕਿਉਂ ਲਿਖਿਆ ਜੀ ਵੀ ਉਹ ਆਪਣੀ ਸੋਸਾਇਟੀ ਦੇ ਵਿੱਚ ਆਪਣਾ ਸਿੰਬਲ ਸੈੱਟ ਕਰਨਾ ਚਾਹੁੰਦੇ ਨੇ? ਇਹ ਪੁਆਇੰਟ ਰੈਲੇਵੈਂਟ ਹੀ ਨਹੀਂ ਸੀ ਬੱਚੇ। ਇੱਕ ਤਾਂ ਇਹਦਾ ਪੁਆਇੰਟ ਬਣਨਾ ਸੀ ਵੀ ਹੈਟਿਕ ਸਕੈਜੂਅਲ ਹੁੰਦਾ ਯੰਗ ਪੀਪਲ ਦਾ, ਉਹ ਆਪਣੇ ਉਹ ਤੋਂ ਰਿਲੀਫ ਲੈਣ ਲਈ ਕੀ ਕਰਦੇ ਨੇਗੇ? ਸ਼ਾਪਿੰਗ ਕਰਦੇ ਨੇ। ਮੈਮ ਇੱਕ ਇਹ ਵੀ ਹੋ ਸਕਦਾ ਵੀ ਟ੍ਰੈਂਡ ਦੇ ਉਹ ਮਗਰ ਭੱਜਦੇ ਨੇ ਤਾਂ ਕਰਕੇ ਵੀ ਹੋ ਸਕਦਾ ਸੀਗਾ। मैम ताइयों बैन घट आए ने उधर दा मैम सारा सही है जिद्दां मैम। ਕਨਵੀਨੀਅੰਟ ਹੈ, ਲੋਕ ਤਾਂ ਸ਼ਾਪਿੰਗ ਕਰਦੇ ਨੇ। ਆਨਲਾਈਨ ਸ਼ਾਪਿੰਗ ਵੀ ਕਹਿ ਸਕਦੇ ਸੀ। यस ਨੈਗੇਟਿਵ मैम। ਪੋਜ਼ਿਟਿਵ ਤੁਸੀਂ ਕਹਿ ਸਕਦੇ ਸੀ ਵੀ ਵਧੀਆ ਚੀਜ਼ ਹੈ। ਜੇ ਪੋਜ਼ਿਟਿਵ ਚ ਜਾਣਾ ਸੀ ਤਾਂ ਸਟ੍ਰੈਸ ਰਿਲੀਵ ਹੁੰਦਾ, ਜੇ ਨੈਗੇਟਿਵ ਚ ਜਾਣਾ ਸੀ ਤਾਂ ਤੁਸੀਂ ਆਪਣੇ ਪੁਆਇੰਟ ਦੇਣੇ ਸੀ। ਗੜਬੜ ਕਿਉਂ ਕਰੀ ਟਾਸਕ ਦੇ ਵਿੱਚ? ਠੀਕ ਹੈ ਜੀ। ਸੋ ਹੁਣ ਰੀਡ ਕਰੋ ਆਪਣਾ ਬੈਠ ਕੇ। मैम मैंने चेक होके मिलिया नहीं वापस टास्क। ਤੁਹਾਡਾ ਨਾਮ? नवप्रीत। ਬੱਚੇ ਮਿਲ ਜੂਗਾ। ਐਕਚੁਅਲੀ ਤੁਸੀਂ ਜਾਂ ਤਾਂ ਲੇਟ ਭੇਜਿਆ ਹੋਊਗਾ। ਮੈਮ ਸਾਰਿਆਂ ਨੂੰ ਸ਼ੇਅਰ ਕਰ ਦੇਣਗੇ। ਹੁਣ ਰੀਡ ਕਰੋ ਜੀ 5 ਮਿੰਟ ਸਾਰਿਆਂ ਨੇ ਚੁੱਪ ਕਰਕੇ ਟਾਸਕ 2 ਰੀਡ ਕਰਨਾ ਹੈ। ਠੀਕ ਹੈ, ਦੈਨ ਆਪਾਂ ਅੱਗੇ ਮੂਵ ਹੋਵਾਂਗੇ ਜੀ ਕਲਾਸ 'ਚ। मैम एक डाउट सी मैं पूछ। ਬੋਲੋ ਜੀ। ਹਾਂਜੀ ਪੁੱਛੋ। मैम यहाँ पे हमने सिर्फ इलेक्ट्रॉनिक गैजेट्स का ही क्यों एग्जांपल लिया, कोई भी एग्जांपल दे सकते थे ना? आप कोई भी दे सकते हो बच्चे। सैंपल का मतलब होता है हम आपको एक डायरेक्शन दे रहे हैं कि आप ऐसे अटेम्प्ट कर सकते हो। ओके या मैम। देन आगे मूव करिए फिर जी स्पीकिंग दी क्लास दे ऊपर। यस मैम।
ਸਕਰੀਨਸ਼ਾਟ ਸਾਰਿਆਂ ਦਾ ਡਨ ਹੋ ਗਿਆ, ਬਾਅਦ ਚੋਂ ਫਿਰ ਤੁਹਾਡਾ ਰਹਿ ਜਾਂਦਾ ਹੁੰਦਾ, ਜੇ ਹੁਣ ਕਿਸੇ ਦਾ ਰਹਿ ਗਿਆ ਤਾਂ ਪੁੱਛ ਲਓ ਜੀ। ਹੈਲੋ ਮੈਮ, ਹਾਂਜੀ। ਮੈਮ ਮੌਕ ਟੈਸਟ ਵਾਲਾ ਸ਼ੋ ਕਰ ਦੋਗੇ ਕੁਐਸਚਨ? ਨੀਚੇ ਕਰਿਓ। ਮੌਕ ਟੈਸਟ ਵਾਲਾ ਲਿਖ ਹੀ ਲਓ ਬੱਚੇ, ਮੈਂ ਬੋਲ ਦਿੰਨੀ ਆ। ਓਕੇ ਮੈਮ। In many places, ਮੈਮ ਥੋੜਾ ਅੱਗੇ ਕਰਿਓ। shopping. In many places, shopping is the leisure time activity for young adults. Why is it so? Question. Do you think it is a negative or a positive development? मैम ਮੈਮ ਰਿਪੀਟ ਕਰਿਓ ਇੱਕ ਵਾਰੀ। In many places, shopping is the leisure time activity for young adults. Why is it so? Question mark. Do you think it is a negative or a positive development? ओके थैंक यू मैम। मैम इनविटेबल मैम इम्पोर्टेंट होता है ना वैसे हाँ तो जी। यहाँ नहीं पे जी, इनएविटेबल हुंदा अनअवॉइडेबल। मैम एंड्योरमेंट वर्ड होता है यहाँ पे, जैसे कि एक्सपीरियंस का सिनोनिम यूज किया हमने कि दैट एंड्योरमेंट इज वेरी नाइस फॉर मी, कैन आई से दिस? ठीक है बच्चे, बट इन्ना भी वधिया नहीं मैं कहूंगी। ठीक ओके है। मैम। ओके सो बच्चे स्पीकिंग दी क्लास ਵੱਲ मूव होने आ। ਸਾਰਿਆਂ ਦਾ ਹੋ ਗਿਆ ਇਹ? यस मैम। ਹੈਲੋ ਹਾਂਜੀ। ਮੈਂ ਕਲਾਸ ਲੀਵ ਕਰਨੀ ਸੀ, ਐਕਚੁਅਲੀ ਮੈਂ ਬਾਹਰ ਜਾ ਰਹੀ ਸੀਗੀ ਤੇ ਅੱਜ ਮੇਰੀ ਸਪੀਕਿੰਗ ਦੀ ਕਲਾਸ ਨਹੀਂ ਮੈਥੋਂ ਲਗਾਈ ਜਾਣੀ। ਠੀਕ ਹੈ ਜੀ। ਓਕੇ ਮੈਮ, ਇਨਫੋਰਮ ਕਰ ਦਿਓ ਮੈਮ ਨੂੰ ਪਲੀਜ਼। ਵੀ ਤੁਸੀਂ ਸਪੀਕਿੰਗ ਜਿਹੜੀ ਇੰਡੀਵਿਜੂਅਲ ਹੁੰਦੀ ਹੈ ਉਹ ਨਹੀਂ ਦੇਣੀ? ਹਾਂਜੀ, ਇੰਡੀਵਿਜੂਅਲ ਵਾਲੀ। ਤੁਹਾਡਾ ਕਿੰਨੇ ਵਜੇ ਹੁੰਦੀ ਹੈ ਤੁਹਾਡੀ ਸਪੀਕਿੰਗ ਬੱਚੇ? ਮੈਮ 2 ਵਜੇ। ठीक है जी। मैम मुझे अपनी थैंक यू। स्पीकिंग जल्दी देनी है क्यों बच्चे? मैम, उस टाइम कुछ फंक्शन है घर पे जैसे। आपका नाम पायल? यस आपकी मैम। कितने बजे होती है बच्चे? 3:30 के अराउंड होती है वैसे। ओके, I'll told your teacher if it is possible then हो जाओ। ओके मैम। late then अपने idioms हो गए ਸੀ ਸਾਰੇ। यस मैम। ਐਂਡ ਆਪਾਂ ਸਟਾਰਟਰਸ ਵੀ ਕਰ ਲਏ ਸੀ। ਅੱਜ Yes, ਕੀ ma'am. ਕਰਨਾ ਜੀ ਸਪੀਕਿੰਗ ਦੀ ਕਲਾਸ ਦੇ ਵਿੱਚ? ਮੈਮ ਥੋੜੇ ਫਾਲੋਅਪਸ ਚ ਦੱਸ ਦਿਓ ਆਪਾਂ ਈਡੀਅਮ ਕਿੱਦਾਂ ਲਾ ਸਕਦੇ। ਮੈਮ ਮੈਂ ਜਦੋਂ ਫਾਲੋਅਪਸ ਤੇ ਲਾਉਣੀ ਮੇਰੇ ਗਲਤ ਹੋ ਜਾਂਦੇ, ਕਿਊ ਕਾਰਡ ਚ ਮੈਮ ਸਹੀ ਜਾਂਦੇ ਆ। ਮੈਮ ਜੇ ਮੈਂ ਫਾਲੋਅਪਸ ਚ ਲਾਉਣੀ ਆ ਤਾਂ ਮੈਮ ਕਹਿ ਦਿੰਦੀ ਲੈਂਥ ਬਹੁਤ ਜ਼ਿਆਦਾ ਹੋ ਗਈ। ਥੋੜਾ ਮੈਮ ਦੱਸ ਦਿਓ ਇੱਕ ਫਾਲੋਅਪਸ ਉਹਨੂੰ ਈਡੀਅਮ ਬੱਚੇ ਦਾ। ਹਿਸਾਬ ਨਾਲ ਆਇਆ ਕਰੋ ਨਾ, ਜਦੋਂ ਆਪਾਂ ਉਹਨੂੰ ਲਾ ਲੈਨੇ ਆ, ਬਟ ਇਹ ਨਹੀਂ ਪਤਾ ਵੀ ਉਹਨੂੰ ਦੱਸ ਸਹੀ ਦਿਓ। ਤਰੀਕੇ ਨਾਲ ਲਾਉਣਾ ਕਿਵੇਂ ਆ। ਹੁਣ ਕਿਹੜੇ ਦੇ ਫਾਲੋਅਪ ਕਰਨੇ ਨੇ ਮੈਨੂੰ ਉਹ ਦੱਸ ਦਿਓ, ਮੈਂ ਉਹ ਕਰਾ ਦਿੰਨੀ ਆ। ਮੈਮ ਦਿੱਤਾ ਸੀ ਮੈਂ ਕਿਊ ਕਾਰਡ ਡਿਸਕ੍ਰਾਈਬ ਅ ਟਾਈਮ ਵੈਨ ਯੂ ਇਨਸਲਟਡ ਯੂਰ ਟੀਚਰ, ਇਹਦੇ ਫਾਲੋਅਪਸ ਚ ਮੈਮ ਨੇ ਮੇਰੇ ਤੋਂ ਪੁੱਛਿਆ ਸੀ ਤੇ ਮੈਂ ਲਾਇਆ ਸੀ ਮੈਮ ਈਡੀਅਮ। ਬੱਚੇ ਇਹਦੇ ਫਾਲੋਅਪ ਹੁਣ ਤਾਂ ਮੇਰੇ ਕੋਲ ਅਵੇਲੇਬल है नहीं गे। हाँ मैम जी कल बोलो। करा दो फिर। मैम मैं बोल रही हूँ कि आप vocab करवा दो, जैसे स्पीकिंग में कौन कौन से वर्ड हम यूज कर सकते हैं। जैसे हम सिंपल वर्ड्स बोल देते हैं ना, तो उसकी जगह हम कौन से अच्छे वर्ड्स जैसे vocab स्पीकिंग करवा दो। ओके देख लेने बच्चे 2 मिनट बस फिर। ਕਿਉਂਕਿ ਮੈਮ ਉਹ ਤਾਂ ਸਾਰੇ ਚ ਹੀ ਹੋ ਜਾਣਗੇ ਨਾ ਵਧੀਆ प्रिपेयर। मैम एक टेंस प्रॉब्लम आती है कि जैसे कोई क्यू कार्ड प्रेजेंट में पूछा है या फिर वो पास्ट में चला जाता है बोलते बोलते अपने आप ही। मैम ऐसा क्यों होता है? बच्चे आप घर में उसे प्रिपेयर ही नहीं करते। हम फॉलोअप्स की लेंथ कैसे इंक्रीज करें वो भी बता। क्यों? फॉलोअप की लेंथ प्लस अपना आइडिया प्लस बुक का आइडिया, ਤੇ अगर ਮੈਮ दोनों ਜਿਹੜੀ आप यूज ਆਪਾਂ ਕਈ करेंगे ਵਾਰ देन ਲਗਾ होगा। ਦਿੰਦੇ
ਪਹਿਲਾਂ ਕੁਛ ਕੁ ਵਰਡਸ ਕਰਾਉਣੀ ਆ, ਫਿਰ ਉਸ ਤੋਂ ਬਾਅਦ ਦੇਖਾਂਗੇ ਵੀ ਆਪਾਂ ਨੂੰ ਕੀ ਲੱਭਦਾ, ਠੀਕ ਹੈ। ਪਹਿਲਾਂ ਹੁਣ ਜਿਹੜੀ ਤੁਹਾਡੀ ਸਿੰਪਲ ਐਰਰਸ ਹੁੰਦੇ ਨੇ ਉਹਨਾਂ ਤੁਸੀਂ ਕਹਿ ਕਿਵੇਂ ਸਕਦੇ ਹੋ, ਮਤਲਬ ਇੰਨੇ ਔਖੇ ਵਰਡ ਨਹੀਂ ਕਰਾਉਂਗੀ ਵੀ ਜਿਹੜੇ ਤੁਹਾਡੀ ਵੀ ਸਮਝ ਤੋਂ ਬਾਹਰ ਹੋਣ ਤੇ ਸਪੀਕਿੰਗ ਦੇ ਵਿੱਚ ਵੀ ਅਨਐਕਸੈਪਟੇਬਲ ਹੋਣ। ਸਕਰੀਨ ਦੇਖਿਓ, ਕਲੀਅਰ ਹੈ ਜੀ ਸਾਰਿਆਂ ਨੂੰ? ਯੈਸ ਮੈਮ। ਹੁਣ ਪਹਿਲਾ ਵਰਡ ਹੈਗਾ ਫੂਡ। ਫੂਡ ਨੂੰ ਕੀ ਕਹਾਂਗੇ? ਕੁਜ਼ੀਨ। ਆਪਾਂ ਕਿੱਥੇ ਕਹਿਣਾ ਹੁੰਦਾ ਕਿ ਆਈ ਲਾਈਕ ਟੂ ਟਰਾਈ ਡਿਫਰੈਂਟ ਕਾਈਂਡ ਆਫ ਫੂਡ। ਤੁਸੀਂ ਕਹਿ ਸਕਦੇ ਹੋ ਆਈ ਲਾਈਕ ਟੂ ਟਰਾਈ ਡਿਫਰੈਂਟ ਕਾਈਂਡ ਆਫ ਕੁਜ਼ੀਨ, ਠੀਕ ਹੈ। ਬਿਗ ਨੂੰ ਕੀ ਕਹੋਗੇ? ਇਨੋਰਮਸ ਜਾਂ ਵਾਈਡ, ਠੀਕ ਹੈ। ਟੇਸਟੀ ਕਿਹਦੇ ਲਈ ਯੂਜ਼ ਹੁੰਦਾ? ਡਿਲੀਸ਼ੀਅਸ ਦੇ ਲਈ। ਹੁਣ I like to do this, ਆਪਾਂ ਕਹਿ ਸਕਦੇ ਹਾਂ I am fond of this, I keen on it, I am into, ਠੀਕ ਹੈ ਜੀ। ਸਾਰੇ ਧਿਆਨ ਨਾਲ ਸੁਣ ਲਓ ਤੇ ਮੈਂ ਸਾਰਿਆਂ ਤੋਂ ਇੱਕ ਇੱਕ ਸੈਂਟੈਂਸ ਸੁਣੂੰਗੀ, ਠੀਕ ਹੈ। ਓਕੇ ਮੈਮ। ਗੁੱਡ ਨੂੰ ਐਕਸੀਲੈਂਟ ਕਹਿ ਸਕਦੇ ਹੋ, ਅਮੇਜ਼ਿੰਗ ਕਹਿ ਸਕਦੇ ਹੋ, ਇਨਕ੍ਰੈਡੀਬਲ ਕਹਿ ਸਕਦੇ ਹੋ। ਜਿਹੜੀ ਚੀਜ਼ ਬੈਡ ਹੁੰਦੀ ਹੈ ਉਹਨੂੰ ਕੀ ਕਹੋਗੇ? ਟੈਰੀਬਲ। ਜਿਵੇਂ that was my bad experience of any restaurant, so ਤੁਸੀਂ ਕਹੋਗੇ that was my terrible experience of any restaurant, ਠੀਕ ਹੈ। ਹੈਪੀ ਨੂੰ ਐਸਥੈਟਿਕ, ਸੈਡ ਨੂੰ ਡਿਪਰੈਸਡ ਜਾਂ ਮਿਜ਼ਰੇਬਲ, ਇੰਪੋਰਟੈਂਟ ਨੂੰ ਕ੍ਰੂਸ਼ੀਅਲ ਅਸੈਂਸ਼ੀਅਲ, ਨੋਟਿਸ ਨੂੰ ਨਾਈਸ ਨੂੰ ਸੌਰੀ ਇੰਜੋਏਬਲ, ਪ੍ਰੀਟੀ ਨੂੰ ਅਟਰੈਕਟਿਵ ਜਾਂ ਗॉर्जियस। ਗॉर्जियस ਵਰਡ ਫੀਮੇਲੀ ਯੂਜ਼ ਹੋਊਗਾ, ਮੇਨਲੀ ਹੈਂਡਸਮ ਵਰਡ ਯੂਜ਼ ਹੋਊਗਾ। ਲਿਟਲ ਨੂੰ ਟਿਨੀ, ਹਾਰਡ ਨੂੰ ਚੈਲੰਜਿੰਗ, ਇਟ ਇਜ਼ ਈਜ਼ੀ, ਇਟ ਇਜ਼ ਨੋ ਬੈਰੀਅਰ ਜਾਂ ਜਸਟ ਲਾਈਕ ABC ਫॉर मी। ਇੰਟਰਸਟਿੰਗ ਨੂੰ ਐਂਟਰਟੇਨਿੰਗ, ਫਨੀ ਨੂੰ ਹਿਲੈਰੀਅਸ, ਕਲੀਅਰ ਨੂੰ ਸਪੌਟਲੈਸ, ਹੌਟ ਨੂੰ ਬੋਇਲਿੰਗ, ਕੋਲਡ ਨੂੰ ਫਰੀਜ਼ਿੰਗ, ਆਈ ਵਾਸ ਟਾਇਰਡ ਨੂੰ ਆਈ ਵਾਸ ਐਗਜ਼ੌਸਟਡ, ਓਲਡ ਨੂੰ ਏਸ਼ੀਐਂਟ, ਠੀਕ ਹੈ ਜੀ। ਯੈਸ ਮੈਮ। ਸਮਝ ਸਹੀ ਲੱਗੀ? ਵੋਕੈਬਲਰੀ ਨਾ ਜ਼ਿਆਦਾ ਔਖੀ ਨਾ ਜ਼ਿਆਦਾ ਸੌਖੀ। ਸਾਰੇ ਰੀਡ ਕਰੋ। ਹੁਣ ਇਹ ਨਹੀਂ ਪਤਾ ਮੈਂ ਕਿਹੜੇ ਵਰਡ ਦਾ ਕਿਹਨੂੰ ਪੁੱਛ ਲਾਂ ਵੀ ਇਹਦਾ ਮੈਨੂੰ ਸੈਂਟੈਂਸ ਬਣਾ ਕੇ ਦਿਖਾਓ। ਰੀਡ ਕਰੋ ਜੀ।
मैम यहाँ पे जो बिग वर्ड है मैम ये सिर्फ किसी नॉन लिविंग थिंग्स के लिए यूज होगा कि बिग कोई बिल्डिंग हो गई कोई चीज हो गई, क्या मैं इसको ऐसे यूज कर सकती हूँ? आई रियली लाइक टू डील विद एनॉर्मस प्रॉब्लम्स। हाँ जी कह सकते हो बच्चों नॉर्मल, ओके मैम। कोई प्रॉब्लम नहीं। ਹੁਣ ਆ ਵਾਲੇ ਰੀਡ ਕਰੋ, ਦੈਨ ਟਰਨ ਆਉਂਦੀ ਹੈ ਫਿਰ ਤੁਹਾਡੇ ਸਾਰਿਆਂ ਦੀ 1 by 1। ਓਕੇ ਦੈਨ ਅਮਨਦੀਪ ਚਹਿਲ, ਤੁਸੀਂ ਵਰਡ ਬਣਾ ਕੇ ਦੱਸੋ, 올ਡ ਦਾ ਕੋਈ ਵਰਡ ਬਣਾ ਕੇ ਦੱਸੋ, 올ਡ ਦਾ ਸੈਂਟੈਂਸ ਵੀ 올ਡ ਨੂੰ ਤੁਸੀਂ ਏਸ਼ੀਅੰਟ ਦੀ ਕਿਵੇਂ ਯੂਜ਼ ਕਰਕੇ ਦਿਖਾਓਗੇ। ਅਮਨਦੀਪ ਮੈਂ ਆਡੀਬਲ? Yes, ma'am. ਦੱਸੋ ਬੱਚੇ ਜੀ ਫਿਰ। In Amritsar, there are ancient buildings which are very popular in my country. सेंटेंस सही है, एशियंट्स नहीं। इन अमृतसर देयर आर मैनी एशियंट बिल्डिंग्स आर अवेलेबल। ठीक है बाकी सही सी। देन इंटरेस्टिंग दा दसणगे गगनदीप कौर। Interesting. Last week I watched movie Dana Pani and it's very entertaining for me. ओके वेरी गुड। जसप्रीत कौर हार्ड दा दसो बच्चे। जसप्रीत। Yes, ma'am. दसो बच्चे हार्ड दा बना के। Speaking is extremely challenging task for me. Okay, very good. Then Redmi Prime 9 little ਦਾ ਦੱਸੋ ਜੀ। There are some teeny flowers in my garden. Very good. And ਗੁਰਪ੍ਰੀਤ ਕੌਰ ਤੁਸੀਂ ਦੱਸੋਗੇ ਕੋਲਡ ਦਾ। Today is so freezing. I like to drink dash water ਕਿਹੜਾ ਵਾਟਰ। ਹਾਂਜੀ। then important ਦਾ ਦੱਸਣਗੇ 87654। ਨਾਮ ਨਹੀਂ ਮੈਨੂੰ ਪਤਾ ਬੱਚੇ ਤੁਹਾਡਾ ਕੀ ਹੈ। ਪਵਨ ਦੱਸੋ ਬੱਚੇ, ਤੁਸੀਂ ਦੱਸੋਗੇ ਹੈਪੀ ਦਾ। Okay, ma'am. Well, after completing my education, I feel ecstatic because I achieved flying color in my ਹਾਂਜੀ ਸੋ ਜਿਨ੍ਹਾਂ ਨੇ ਅਟੈਂਪਟ ਕਰਿਆ ਬਹੁਤ ਵਧੀਆ ਕਰਿਆ ਬੱਚੇ। ਬਸ ਕੀ ਕਰਨਾ ਸਿੰਪਲ ਵਰਡਸ ਨੂੰ ਇਦਾਂ ਕਹਿ ਸਕਦੇ ਹੋ ਜਿੰਨਾ ਤੁਹਾਡੀ ਵੋਕੈਬਲਰੀ ਥੋੜੀ ਜਿਹੀ ਬੈਟਰ ਹੋ ਜਾਊਗੀ, ਕਿਉਂਕਿ ਸਿੰਪਲ ਵਰਡ ਤਾਂ ਹਰੇਕ ਕਹਿੰਦਾ, ਤੁਸੀਂ ਉਹਨਾਂ ਨੂੰ ਕੀ ਕਹਿ ਸਕਦੇ ਹੋ ਥੋੜੇ ਜਿਹੇ ਇੰਟਰਸਟਿੰਗ ਤਰੀਕੇ ਨਾਲ ਕਹਿ ਸਕਦੇ ਹੋ। ਠੀਕ ਹੈ ਕੋਈ ਡਾਊਟ ਇਹਨਾਂ ਚ? No, ma'am. No, ma'am. ਕਿਸੇ ਨੂੰ ਵੀ? No, ma'am. Ma'am is starting to show कर दो screenshot. ਲਓ ਜੀ Screenshot कर दो। ਲਓ ਜੀ मैम मैं कोई सेंटेंस बनाऊं? ਬਣਾਓ। बताओ। ਇਟ ਈਜ਼ੀ ਦਾ ਬਣਾ ਦਿਓ। It's easy. ਹਾਂਜੀ To talk with stranger, it's like ABC for me. okay very good and ਸ਼ਰਨਜੀਤ ਤੁਸੀਂ ਬਣਾਓਗੇ ਬੱਚੇ।
ਬੈਡ ਦਾ ਵੈਸੇ ਮੈਂ ਦੱਸ ਵੀ ਦਿੱਤਾ ਸੀ, ਇੱਕ ਤੁਸੀਂ ਬਣਾ ਕੇ ਦਿਖਾ ਦਿਓ। While buying clothes in the mall, I have a terrible experience with the shopkeeper. ਓਕੇ ਵੈਰੀ ਗੁੱਡ। ਠੀਕ ਹੈ ਜੀ, ਕਲੀਅਰ ਸਾਰਿਆਂ ਨੂੰ ਇੱਥੇ ਤੱਕ? Yes, ma'am. Yes, Yes, ma'am. ma'am. ਹੁਣ ਆਪਾਂ ਦੇਖਦੇ ਹਾਂ, ਕੁਝ ਹੋਰ ਵੀ ਕਰ ਹੀ ਲੈਂਦੇ ਹਾਂ। ਵੇਟ, मैम इनटू का कोई सेंटेंस बनाना आप, जैसे आई लाइक, आई एम फोन, आई एम कीन, बट आई इनटू कैसे यूज करना? आई इनटू कॉफी। ਤੁਸੀਂ ਇਹਨੂੰ ਕੀ ਕਹਿ ਸਕਦੇ ਹੋ? I like to go into the depth of this. ਇੱਕ ਬੱਚੇ ਆ ਚਾਰ, I like to talk about this, I am gonna talk about it, I would like to talk about it। ਜਦ ਇਹ ਤੁਸੀਂ ਯੂਜ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸਿਖਾਇਆ ਸੀ I would like to shed some light, ਜਦੋਂ ਤੁਸੀਂ ਸਟਾਰਟ ਕਰਨਾ ਹੁੰਦਾ ਕਿਸੇ ਚੀਜ਼ ਨੂੰ। I do not like to talk about this, ਇਹ ਨਹੀਂ do not ਵਾਲਾ ਥੋੜਾ ਜਿਹਾ ਨੈਗੇਟਿਵ ਚ ਜਾਂਦਾ, ਤਾਂ ਤੁਸੀਂ ਪੋਜ਼ਿਟਿਵ ਹੀ ਆਨਸਰ ਦਿਆ ਕਰੋ। ਠੀਕ ਹੈ, ਇੰਟਰੋ ਕਰ ਸਕਦੇ ਹਾਂ। ਇੰਟਰੋ ਚ ਨਹੀਂ ਜੀ, ਇਹਦੇ ਉਹ ਜੀ ਲੱਗੂ, ਕਿਉਂਕਿ ਆਪਾਂ ਉੱਥੇ ਕਹਿੰਦੇ ਹੁੰਦੇ ਜਦੋਂ ਆਪਾਂ ਕਿਸੇ ਵੱਡੀ ਚੀਜ਼ ਨੂੰ ਐਕਸਪਲੇਨ ਕਰਨ ਲੱਗਦੇ, ਉੱਥੇ 2 ਲਾਈਨਾਂ ਐਕਸਪਲੇਨ ਕਰਨੀਆਂ ਨੇ। ਹੁਣ ਉੱਥੇ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਨਾ ਆਈ ਐਮ ਗੋਣਾ ਟਾਕ ਅਬਾਊਟ ਇਟ। ਠੀਕ ਹੈ, ਹਾਂਜੀ। ਸੋ ਕਲੀਅਰ ਬੱਚੇ ਅੱਜ ਸਾਰਿਆਂ ਨੂੰ ਜਿੰਨਾ ਕਰਿਆ? Yes, ਇਹਨਾਂ ma'am. ਦਾ ਟੈਸਟ ਕਦੇ ਵੀ ਹੋ ਸਕਦਾ ਹੈ ਵੀਕ ਦੇ ਵਿੱਚ ਆ ਵਰਡਸ ਦਾ, ਕਦੋਂ ਵੀ ਰੈਂਡਮਲੀ ਟੈਸਟ ਹੋਊਗਾ। ਜਿੰਨੇ ਕਲਾਸ 'ਚ ਪ੍ਰੈਜ਼ੈਂਟ ਉਹ ਸਾਰੇ ਦਾ ਪਤਾ, ਕਿਤੇ ਅਗਲੇ ਦਿਨ ਇਹ ਨਾ ਕਿਉਂ ਕਿ ਮੈਂ ਕਲਾਸ 'ਚ ਹੈ ਨਹੀਂ ਸੀ, ਤਾਂ ਹੁਣ ਸਕਰੀਨਸ਼ਾਟ ਲੈ ਕੇ ਘਰੇ ਦੀ ਪ੍ਰੈਕਟਿਸ ਦੁਬਾਰਾ ਤੋਂ ਕਰਨੀ ਹੀ ਕਰਨੀ ਹੈ। ਠੀਕ ਹੈ ਬੱਚੇ? Yes, ma'am. ओके जी। मैम लास्ट दिखाना, लास्ट लाइन क्या है? ਉਹਨਾਂ ਨੂੰ ਲਿਸਨਿੰਗ ਕਰਾਉਣੀ, ਇਹਨਾਂ ਦੇ ਟੈਸਟ 'ਚ ਜੋਬ। ਸੋ ਹੁਣ ਮੂਵ ਹੋਈਏ ਬੱਚੇ ਲਿਸਨਿੰਗ ਦੀ ਕਲਾਸ ਦੇ ਲਈ। Yes, ma'am. Yes, ma'am. प्रयास करने पड़ेगी आज तो। ਸਕਰੀਨ ਵਿਜ਼ੀਬਲ ਆ ਸਾਰਿਆਂ ਨੂੰ? Yes, ma'am. ਠੀਕ ਹੈ ਜੀ, ਪਹਿਲਾਂ ਦੇਖੋ
ਸੈਕਸ਼ਨ 1 ਆਪਾਂ ਨੂੰ ਕੀ ਮਿਲ ਰਿਹਾ? no more than 3 words or a number, ਜਿਹਦੇ ਵਿੱਚ type of work ਕਹਿੰਦੇ ਉਹ ਰੈਸਟੋਰੈਂਟ 'ਚ ਕੰਮ ਕਰਦਾ ਸੀ, ਪਰ ਉਹ ਕੀ ਕੰਮ ਕਰਦਾ ਸੀ ਉਹ ਆਪਾਂ ਦੱਸਣਾ ਹੈ। work in the dash branch, ਕਿਹੜੀ ਬ੍ਰਾਂਚ 'ਚ ਸੀਗਾ? ਅਗਲਾ ਹੈ pay dash dollar an hour, 1 ਘੰਟੇ ਦੇ ਕਿੰਨੇ ਹੋਣਗੇ? nearest bus stop next to, ਕਿਹਦੇ next to ਸੀਗਾ? ਜਿਹੜਾ ਨੇੜੇ ਬੱਸ ਸਟਾਪ ਸੀਗਾ। extra pay when you work on dash, ਕਹਿੰਦੇ ਤੁਹਾਨੂੰ ਵੱਧ ਪੈਸੇ ਕਦੋਂ ਮਿਲਣਗੇ? ਜਦੋਂ ਤੁਸੀਂ ਕਦੋਂ ਕੰਮ ਕਰੋਗੇ। work on, ਠੀਕ ਹੈ। ਉਸ ਤੋਂ ਬਾਅਦ ਹੈਗਾ transport home when you work, ਕਹਿੰਦੇ ਤੁਹਾਨੂੰ ਟਰਾਂਸਪੋਰਟ ਮਿਲੂਗਾ ਹੋਮ ਨੂੰ when you work, ਕੋਈ particular ਚੀਜ਼ ਬੋਲਣਗੇ। ਕਿਹੜੀ ਕਿਹੜੀ ਕੁਆਲਿਟੀਜ਼ ਰਿਕੁਆਇਰ ਨੇ ਉਹ ਦੱਸਣਾ। ability to dash, ਕਿਹੜੀ ਚੀਜ਼ ਦੀ ability? Thursday dash at 6 PM, ਮਤਲਬ ਇਹ ਵੀ ਡੇਟ ਬੋਲਣਗੇ ਇੱਥੇ। ਉਸ ਤੋਂ ਬਾਅਦ ask for scenario, ਮਤਲਬ ਉਹਦਾ ਫਸਟ ਨੇਮ ਦਿੱਤਾ ਹੋਇਆ, ਲਾਸਟ ਨੇਮ ਤੁਸੀਂ ਦੱਸੋਗੇ। ਠੀਕ ਹੈ ਬੱਚੇ, ਸੈਕਸ਼ਨ 1 Yes, ma'am. ਕਰ ਦਈਏ ਸ਼ੁਰੂ? Yes, ma'am. ਓਕੇ ਜੀ। Test 1. You will hear a number of different ਵੋਲਿਊਮ ਕਲੀਅਰ ਆ ਸਭ ਨੂੰ? Yes, ma'am. Yes, ma'am. ਓਕੇ ਜੀ। recordings, and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 sections. At the end of the test, you will be given 10 minutes to transfer your answers to an answer sheet. Now turn to section 1. Section 1. You will hear a man phoning to inquire about a job vacancy. First, you have some time to look at questions 1 to 4. Now we shall begin. You should answer the questions as you listen, because you will not hear the recording a second time. Listen carefully and answer questions 1 to 4. Good evening, King's Restaurant. Good evening. I'm ringing about the job I understand you have vacant. Oh, yes. I'd like to find out a few more details, if I may. Yes, of course. Can I take your name? It's Peter Chin. Okay, Peter. Well, if you want to ask about the job, and then if we're both still interested, we could arrange for you to come for an interview. Great, thanks. I'm afraid I missed the advert for the job, but heard about it from a friend. That's no problem at all. What would you like to know? Well, what sort of work is it? Washing up? It's answering the phone. Oh, right, fine. And not waiting at table. That'd be good. And how many nights a week would it be? Well, we're really only busy at the weekend. So 2 nights? 3, actually, so it would work out at 12 hours a week. That'd be fine. It wouldn't interfere with my studies. Are you at the university? Yes, first-year physics student. Oh, right. And because I'm not an EU national, would I need a work permit? Yes, you would. Just get your tutor to sign it. That wouldn't be a problem if I were to get the job. Where exactly is the restaurant? Well, we have 2 branches. The one we're recruiting for is in Hillsdon Road. I don't know. That. How do you spell it, please? It's HILLSDUNNE Road.
Got that. Thanks. Is it near a bus stop? Yes, the nearest one would probably be just beside the library. Oh, yes, I know it. That'd be fine for me. And could I ask मैम about बीच the बीच pay? कट हो रही है We're offering £4.45 an hour. हाँ जी बच्चे दसो मैम सेकंड वाली ਵਿੱਚ ਮੈਮ ਕੱਟ ਹੋ ਰਹੀ ਸੀਗੀ ਫਿਰ ਹੁਣ ਵੀ ਰਿਕਾਰਡਿੰਗ ਕੱਟ ਹੋ ਰਹੀ ਸੀ I think ਉਹ ਪੂਰੀ ਕਰਦਾ ਪਿਆ ਸੀ। वेट करो वेट एक मिनट ਅੱਜ ਹੋਆ Section 1. ਹੁਣ ਦੇਖਿਓ ਜੀ ਸਹੀ ਹੈ Available at the ਵੋਲਿਊਮ moment. Yes, we have several available. What kind of job is it that you're looking for? ਓਕੇ ਕਰੋ ਜੀ Well, I'll take any part-time jobs I can get. I'm really strapped for cash at the moment. The type of work the woman is looking for is a part-time job. So, part-time has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 4. मैम एक क्वेश्चन तो Hi हो there. Welcome to the Job ma'am. Centre. How हाँ can I जी help? ये हो रहा है बच्चे Good morning. I'm ठीक है here to inquire as to whether you have any jobs available at the moment. Yes, we have several available. What kind of job is it that you're looking for? Well, I'll take any part-time jobs I can get. I'm really strapped for cash at the moment. Okay. Bear ਕੀ ਕਹਿ ਰਹੇ ਹੋ ਜੀ ਮੈਂ ਵੀ ਕੁਐਸਚਨ ਰੀਡ ਤਾਂ ਕਰ ਲੈਣ ਦੋ ਲਓ ਬਿਕੋਜ਼ ਜੀ ਮੈਂ ਕਰ ਲਓ ਪਹਿਲੇ ਵਾਲੇ ਰੀਡ ਕੀਤੇ ਸੀ ਕਰ ਲਓ ਜੀ ਜਦੋਂ ਮੈਂ ਆਪਣੀ ਵੀਡੀਓ ਨੂੰ ਇੰਨੀ ਵਾਰ ਦੇਖਦੀ ਹਾਂ ਤਾਂ ਦੂਜੇ ਕਿਉਂ ਨਹੀਂ ਦੇਖਣਗੇ ਦੇਖਣਗੇ ਆਬਵੀਅਸ ਇੱਕ ਅੱਜ ਸਾਰਿਆਂ ਨੂੰ ਦੱਸਦੀ ਅੱਜ ਆਪਣਾ ਪਲੇ ਬਟਨ ਵੀ ਆ ਗਿਆ YouTube ਵਾਲਾ Congratulations. ਮੈਮ ਥੈਂਕ ਯੂ ਮੈਮ ਥੈਂਕ ਯੂ ਥੈਂਕ ਯੂ ਥੈਂਕ ਯੂ मैम कर ਲਓ दो ਜੀ please. ਲਓ ਜੀ with me. Been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 4. Hi there. Welcome to the Job Centre. How can I help? Good morning. I'm here to inquire as to whether you have any jobs available at the moment. Yes, we have several available. What kind of job is it that you're looking for? Well, I'll take any part-time jobs I can get. I'm really strapped for cash at the moment. Okay. Bear with me while I have a browse on our system. Here we are. We have 3 vacancies at the moment, all involving quite different roles. That sounds promising. What are they? The first one is for a post as a receptionist. It says here that experience in reception or general administration is preferred, but not essential. Have you worked on a reception desk previously? No, I haven't. I had a baby quite young, and so I have very little work experience. Could you tell me a few more details? Yes, of course. The job will be to mainly provide quality customer service, both over the phone and in person. When customers are waiting,
You will be expected to provide them with refreshments and ensure they have a first-rate experience. I think I could manage that, and I'm a very friendly person. That's great. Do you have any information about the hours involved? It says here that you will be expected to work several early mornings, 4 days a week. Any other requirements? Yeah, you'll have to go through a couple of weeks of unpaid training before qualifying for the post. I don't know if I would be able to fully commit to that. Did you say it's 4 days per week? Yeah, it says here 4 days a week, with another day off per week when requested in advance. It also explicitly states that at least one of your working days must fall on a weekend. I'll have to think about that and talk to my babysitter. Before you hear the rest of the conversation, you have some time to look at questions 5 to 10. Now listen and answer questions 5 to 10. Are there any other roles beginning later in the day? Yes, there's an advertisement here for a driver. It says you'll need a clean and valid UK driver's license, with absolutely no exception. No problems there. I passed my test first time and have never received any points. It also explicitly states that you must be over 25 and have been driving for at least 6 years. That sounds quite exciting. Is there any more information? Yep, it says here that working hours are flexible and the employers are happy to work within your personal schedule since they employ multiple drivers. That's great. The employers ask for a commitment to either mornings 5 days per week, evenings 5 days per week, or 3 full working days per week. I'm sure I can handle all that without a problem. As well as driving the employers to and from work, they will ask you to perform various duties on their behalf, such as collecting the grocery shopping and picking their children up from school. Do they need me to work a day on the weekend as well? No, it says here that they only require you to work on weekdays, not weekends. That sounds interesting. Okay, there's only one more left, another customer service related post. It looks like it requires you to work short hours, quite late at night, so it might not be suitable for you. Do you want to hear about it anyway? Yeah, can't do any harm. Okay, so it's a post for a cashier in a cinema in the centre of town. I'm sure you've been to the cinema a few times, so you can guess what kind of role it would be. They're quite short and late shifts, between 5:30 and 10:30 most nights, with slightly longer shifts on Friday and Saturday nights. Can you tell me what the job involves? Yes, sure. It says that you'll be required to sell and dispense tickets and provide refreshments. Also, they ask that you be quick on the computers, since you'll also need to take bookings over the phone, but you'll receive basic training for that. Do they need me to work weekdays as well? Well, it says here that if you request at least a fortnight in advance, they will grant you a day off on Mondays, but never on a weekend. I'll think it over and let you know later. Thanks for all your help. That is the end of section 1. You now have half a minute to check your answers. Clear ਸਭ ਨੂੰ section 1? Yes, ma'am. Answer Yes, check ਕਰੋ ma'am. ਜੀ.
ਠੀਕ ਹੈ ਜੀ, ਕਲੀਅਰ ਆ ਸੈਕਸ਼ਨ 1 ਰੀਪਲੇ ਕਰਨ ਦੀ ਜ਼ਰੂਰਤ ਹੈਗੀ ਆ? No, ma'am. No, no. ਫਿਰ ਸੈਕਸ਼ਨ 2 ਤੇ ਮੂਵ ਹੁੰਨੇ ਆ ਜੀ। Yes, ma'am. Then section 2 first ਹੈਗਾ ਜੀ MCQ the host families will ਕੀ ਕਰਨਗੇ ਜ਼ਿਆਦਾ ਪੈਸਾ receive money ਜਾਂ stable। ਹੁਣ ਪਹਿਲਾ question read ਕਰਨਾ, ਇਹਨਾਂ ਨੂੰ ਆਪਣੇ ਮਾਈਂਡ 'ਚ ਰੱਖਣਾ ਹੈ, ਠੀਕ ਹੈ ਜੀ। and 15 to 20 ਇੱਕ flow chart ਹੈ ਵੀ ਪਹਿਲਾਂ ਤੁਸੀਂ ਕਿੱਥੇ ਜਾਓਗੇ ਵੈਬਸਾਈਟ ਤੇ, ਕਿਹਨੂੰ ਕੰਟੈਕਟ ਕਰੋਗੇ ਐਡਵਰਟਾਈਜ਼ਰ ਨੂੰ, ਕੀਪ ਇਨ ਟੱਚ ਵਿਦ ਦਾ ਡੈਸ਼ ਕਿਹਦੇ ਨਾਲ ਟੱਚ ਦੇ ਵਿੱਚ ਰਹੋਗੇ ਉਹਦਾ ਨਾਮ ਦੱਸਣਾ, ਪ੍ਰੋਵਾਈਡ 2 photos, one of the host family and other of dash। ਇੱਕ ਤਾਂ host family ਦੀ ਫੋਟੋ ਪ੍ਰੋਵਾਈਡ ਹੋਊਗੀ, ਇੱਕ ਕਿਹਦੀ ਹੋਊਗੀ ਉਹ ਤੁਸੀਂ ਦੱਸਣਾ। send some documents to confirm your dash ਕਿਹੜੀ ਚੀਜ਼ ਨੂੰ ਕਨਫਰਮ ਕਰਨ ਲਈ ਆਪਣੇ ਕੁਝ ਕੁ ਡਾਕੂਮੈਂਟ ਸੈਂਡ ਕਰਨੇ ਪੈਣਗੇ। receive dash within 7 days ਕਹਿੰਦੇ ਕੀ ਰਿਸੀਵ ਕਰੋਗੇ ਇੰਨੇ ਕੁ ਦਿਨਾਂ ਚ। have a dash in London ਦੱਸਣਾ ਜੀ, ਐ ਨਾ ਕੋਈ ਵੀ ਮੇਬੀ AEIOUS ਮਤਲਬ ਵੋਵਲਸ ਚੋਂ ਤੁਹਾਡਾ ਆਂਸਰ ਆਊਗਾ। receive a written dash ਕਿਹੜੀ ਚੀਜ਼ written ਲਿਖੀ ਹੋਈ ਰਿਸੀਵ ਕਰੋਗੇ, ਠੀਕ ਹੈ ਜੀ। Yes, ma'am. ਸੋ ਕਰ ਦੋ ਸਟਾਰਟ। Section 2. You will hear a representative from an organisation called Connection giving a talk about a homestay organisation. First, you have some time to look at questions 11 to 14. Now listen carefully and answer questions 11 to 14. Thank you all for coming to my talk this evening. It's nice to see so many people in the audience. For those of you who don't know very much about Connection, let me start by giving you some background information about it. Connection is a British organisation that facilitates homestays all over the globe. This organisation prides itself on matching tens of thousands of host families with guests every single year, allowing travellers to discover a country's culture in a way like no other. Homestays are ideal for both travellers and homeowners, enabling intercultural exchanges and the development of lifelong friendships while providing travellers with often discounted accommodation costs and host families with a steady income from the comfort of their own homes. The homestay experience is particularly popular with university exchange students looking for a more genuine insight into their country of choice and an unrivalled opportunity to develop their language skills. The homestay experience is truly unique and once in a lifetime, and one that you will likely remember for the rest of your lives. It is important to note, however, that some people will find it difficult to adapt to the new country, with many enduring what is known as culture shock. Connection's advice for those suffering from culture shock is to go out and make as many friends as possible, no matter how difficult you may find it. Friends are guaranteed to help you feel more integrated as part of the local society and show you some great places to hang out. At first, it might seem extremely challenging to overcome the language barrier between you and your host family. However, you will find that you quickly overcome this and develop a very close and almost familial relationship. Many of our travellers have suggested that they have found discussing their hobbies and other interests with their host families is the best way to overcome any barriers, since you are more likely to find something you share in common. For example, you might find that you are both passionate about football and end up playing in the local field every week. One of our guests undertaking a homestay in a rural area of the UK told us that she and her host now take a Tai Chi class together upon a hilltop at sunrise, calling the experience
absolutely breathtaking. After the first few weeks, you will find your understanding of the people around you and their culture deepens by leaps and bounds, and you will soon become one of the locals. Our hosts in over 140 countries turn a location into a culture, time into experience, and strangers into friends. Before you hear the rest of the talk, you have some time to look at questions 15 to 20. Now listen and answer questions 15 to 20. So how can you find out about applying for a homestay? The best way would be to visit Connection's website, www.connection.com, and contact one of their friendly advisors for more information. Once you have confirmed your interest in the service, we would strongly advise that you remain in close contact with the registration office, which will send you several emails keeping you up to date with potential matches in your country of choice. Once registered, Connection will require you to send various documents and will act as an intermediary between you and the host family prior to final confirmation and payment. During this stage, Connection will ask you to provide 2 photos, one for the host family and the other for our own records. Please ensure that you sign the back of each photo. Due to the nature of the service Connection provides, security is an absolute must, and they will ask you to send in photocopies of your passport, birth certificate, and a bank statement as confirmation of your identity. On receipt of these documents, the official process will begin and your bank account will be debited for the initial deposit of £200. If you haven't received any acknowledgement confirming receipt of these documents from us within 7 working days, please contact the main office. As I mentioned before, due to the nature of the organisation, Connection operates a meticulous screening process, and all applicants will undergo an interview in our head office in London, with exceptions made in extreme circumstances. After your interview, it may take us several weeks to carry out the decision process, so please be patient with us. If you would like a fast-track service, please indicate this on your application, and we will notify you of the additional charges. Finally, once we have come to a result about your application, you will receive a decision in the post. If you do not receive an offer of placement, we will refund your deposit within 7 working days. That is the end of section 2. You now have half a minute to check your answers. Section 2 clear? Yes. Yes, ma'am. Check your answers. ਮੈਮ 19 ਵਾਲੇ ਤੇ ਤਾਂ ਉਹਨਾਂ ਨੇ ਹੈਡ ਆਫਿਸ ਬੋਲਿਆ ਸੀ। ਨਹੀਂ ਜੀ ਇੰਟਰਵਿਊ ਬੋਲਿਆ ਬੱਚੇ। ਸੈਂਟੈਂਸ ਦੇ ਹਿਸਾਬ ਨਾਲ ਦੇਖਣਾ ਸੀ ਉੱਥੇ ਇੰਟਰਵਿਊ ਹੋਊਗਾ ਵੀ ਆਪਾਂ ਨੂੰ ਕੀ ਚੀਜ਼ ਹੋਊਗੀ ਇੰਟਰਵਿਊ। Yes. ਠੀਕ ਹੈ ਕਲੀਅਰ ਸੈਕਸ਼ਨ 2। ਮੈਮ ਇੱਕ ਮਿੰਟ ਰੁਕਿਓ। ਓਕੇ ਮੈਮ। ਦੈਨ ਸੈਕਸ਼ਨ 3 ਦੇਖੋ ਜੀ ਉਹਦੇ ਵਿੱਚ ਆਪਾਂ ਨੂੰ ਸੇਮ MCQ ਨੇ ਐਂਡ ਕੀ ਹੈ ਇਹਦੇ ਅਗਲੇ ਵੀ ਤੇ ਇਹਦੇ ਵਿੱਚ ਮੈਚ ਦਾ ਇਨਫੋਰਮੇਸ਼ਨ ਕਿ ਫਾਈਨਲ ਰਿਪੋਰਟ ਜੇਨ ਕਰੂਗਾ ਕਿ ਡੌਂਗਲਾਸ ਕਰੂ ਕਿ ਦੋਨੇ ਇਕੱਠੇ ਕਰਨਗੇ ਫਿਰ ਸੇਮ ਇਹ ਠੀਕ ਹੈ ਜੀ। Section 3. You will hear a conversation between 2 students and their professor
discussing an essay. First, you have some time to look at questions 21 to 26. Now listen carefully and answer questions 21 to 26. For next week, I'd like you to undertake a piece of research in preparation for writing your final essay. In order to gain top marks, you must include a range of primary, secondary, and tertiary sources. Are there any questions? Yes, Professor, I have a question. We haven't yet covered how to undertake this sort of research in much depth, and I'm a little unsure of what you want us to do. In telling us to include primary sources, do you mean you want us to design and distribute a questionnaire, analysing the results? You could design a questionnaire, but you'll soon find that distributing a questionnaire on such a large scale is somewhat troublesome. We couldn't possibly expect you to do it effectively as an individual university student without the necessary resources. No, ideally, I would like you to form 1 or 2 focus groups and interview them. This will provide you with a more qualitative approach. If your strengths lie in mathematics, please by all means take a more quantitative approach, but this will be more strenuous and time-consuming and isn't entirely necessary for the purpose of this study. Professor, you haven't told us what our project is about. Do we get to choose our own topic based on the previous study? No, I'm afraid not. This will be a strictly Australian study. However, you can choose which angle you'd like to take, so long as it remains within the realm of anthropology. Does anyone have any questions specifically about the formation of the focus groups? I'd had several emails about this, and I'd like to address it now. My study is related to growing up in Australia and the question of nature versus nurture. I've gathered more than 200 school children who would be happy to participate in a focus group. Do you think we'll need to include that many participants in a focus group? Blimey, Douglas, well done for finding that many willing children, but you definitely don't need that many for the study you're going to undertake. I'd say you need no more than 5 children per group, and no more than 3 groups, so 15 children altogether. You definitely need to control the group size in order to generate a meaningful dialogue. OK, if it's useful, I'll try and do it. I appreciate your enthusiasm for the project, but there are plenty of different ways to gather data, and I'm sure that if you look hard enough, you'll find someone who has conducted almost the exact same research in the past. My advice for you is don't be too ambitious, and try to include as much information about various people or sectors. For those who haven't ever collected original data before, what do you suggest we do? I would suggest that you read accounts from other people who have undertaken such research to see what advice they can give. I would also encourage you to read Chapter 8 in the course textbook, which should give you a good introduction to collecting data. Moreover, you should try to practice using the data table provided in your course handbook. By now, you should have read at least 6 or 7 books giving quite detailed instruction on how to go about collecting data. Professor, I don't know about everyone else, but I'm having trouble reading the books. I had a really big assignment for another course, and I've been spending all my time on that. Jane, have you read all the books the professor mentioned? Well, my trouble is getting hold of the books. I've been to the library several times, but all the books are out. Sounds like you should have started borrowing books a bit earlier. Yes, I should have. But I got several ones from my friend a couple of days ago.
I just skimmed through them and don't remember a lot of the information. Before you hear the rest of the conversation, you have some time to look at questions 27 to 30. Now listen and answer questions 27 to 30. But now let's look at these things. We'll need to start thinking about which ones we'll definitely want to do for the project. OK, the first one here is the final report. If you like, we can work together on the research and data collection side of the project and doing the final write-up. Cool, that sounds good. I'm not sure how much I'd be able to contribute considering I haven't had a chance to read the course material, but I should be able to prepare some sheets and a list of questions that can be used during the focus group sessions. That sounds appropriate. I think so too. Do you think we'll need to write a letter to send to the participants, telling them the time and place for the interviews? Positive. I can take care of that. Well, that's great. I should also include a document for them to sign saying that they're happy to be voice recorded. Oh yes, of course, I forgot about the transcript. That'll likely be a big job, so let's do half each. I'll do one of the groups and you can do the other, okay? Sounds like a plan. That is the end of section 3. You now have half a minute to check your answer. Clear, everyone? Then answer check करो बच्चे. Any doubt बच्चे section 3 ਦੇ ਵਿੱਚ? ਮੈਮ ਲਾਸਟ ਵਾਲੀ ਨੇਮ ਦੇ ਵਿੱਚ ਥੋੜਾ ਡਾਊਟ ਹੋ ਗਿਆ ਮੈਨੂੰ ਵੀ ਲਾਈਕ ਕਿਹੜਾ ਕੁੜੀ ਦਾ ਨਾਮ ਆ ਤੇ ਕਿਹੜਾ ਮੁੰਡੇ ਦਾ ਦੁਬਾਰਾ ਕਰ ਲਓ ਬੱਚੇ. मैम फर्स्ट सेकंड दिखाओ 22 23, 24, 24, 25 भी है section replay करता बच्चे. Now listen carefully and answer questions 21 to 26. For next week, I'd like you to undertake a piece of research in preparation for writing your final essay. In order to gain top marks, you must include a range of primary, secondary, and tertiary sources. Are there any questions? Yes, Professor, I have a question. We haven't yet covered how to undertake this sort of research in much depth, and I'm a little unsure of what you want us to do. In telling us to include primary sources, do you mean you want us to design and distribute a questionnaire, analysing the results? You could design a questionnaire, but you'll soon find that distributing a questionnaire on such a large scale is somewhat troublesome. We couldn't possibly expect you to do it effectively as an individual university student without the necessary resources. No, ideally,
I would like you to form 1 or 2 focus groups and interview them. This will provide you with a more qualitative approach. If your strengths lie in mathematics, please by all means take a more quantitative approach, but this will be more strenuous and time-consuming and isn't entirely necessary for the purpose of this study. Professor, you haven't told us what our project is about. Do we get to choose our own topic based on the previous study? No, I'm afraid not. This will be a strictly Australian study. However, you can choose which angle you'd like to take, so long as it remains within the realm of anthropology. Does anyone have any questions specifically about the formation of the focus groups? I'd had several emails about this, and I'd like to address it now. My study is related to growing up in Australia and the question of nature versus nurture. I've gathered more than 200 school children who would be happy to participate in a focus group. Do you think we'll need to include that many participants in a focus group? Blimey, Douglas, well done for finding that many willing children, but you definitely don't need that many for the study you're going to undertake. I'd say you need no more than 5 children per group, and no more than 3 groups, so 15 children altogether. You definitely need to control the group size in order to generate a meaningful dialogue. OK, if it's useful, I'll try and do it. I appreciate your enthusiasm for the project, but there are plenty of different ways to gather data, and I'm sure that if you look hard enough, you'll find someone who has conducted almost the exact same research in the past. My advice for you is don't be too ambitious and try to include as much information about various people or sectors. For those who haven't ever collected original data before, what do you suggest we do? I would suggest that you read accounts from other people who have undertaken such research to see what advice they can give. I would also encourage you to read Chapter 8 in the course textbook, which should give you a good introduction to collecting data. Moreover, you should try to practice using the data table provided in your course handbook. By now, you should have read at least 6 or 7 books giving quite detailed instruction on how to go about collecting data. Professor, I don't know about everyone else, but I'm having trouble reading the books. I had a really big assignment for another course, and I've been spending all my time on that. Jane, have you read all the books the professor mentioned? Well, my trouble is getting hold of the books. I've been to the library several times, but all the books are out. Sounds like you should have started borrowing books a bit earlier. Yes, I should have. But I got several ones from my friend a couple of days ago. I just skimmed through them and don't remember a lot of the information. Before you hear the rest of the conversation, you have some time to look at questions 27 to 30. Now listen and answer questions 27 to 30. But now let's look at these things. We'll need to start thinking about which ones we'll definitely want to do for the project. OK, the first one here is the final report. If you like, we can work together on the research and data collection side of the project, and doing the final write-up. Cool, that sounds good. I'm not sure how much I'd be able to contribute, considering I haven't had a chance to read the course material, but I should be able to prepare some sheets and a list of questions that can be used during the focus group sessions. That sounds appropriate. I think so too. Do you think we'll need to write a letter to send to the participants, telling them the time and place for the interviews? Positive. I can take care of that. Well, that's great. I should also include a document for them to sign, saying that they're happy to be voice recorded. Oh yes, of course, I forgot about the transcript. That'll likely be a big job,
So let's do half each. I'll do one of the groups and you can do the other, okay? Sounds like a plan. That is the end of section 3. You now have half a minute to check your answers. ਹੁਣ clear ਹੈ ਜੇ? Yes, ma'am. Yes. Then ਹੁਣ section 4 attempt ਕਰੋ ਜੀ. Section 4. You will hear a talk on the research of the graphical symbol. First, you have some time to look at questions 31 to 40. Now listen carefully and answer questions 31 to 40. Good morning, everyone. Today I'm going to talk about the graphical symbol. A graphic symbol is a written symbol that is used to represent speech, such as those used in the Greek alphabet. The term graphic symbol encompasses anything from the logographs used in Egyptian hieroglyphic writing to ancient Chinese pictograms. Early symbols were based on pictographs and ideograms before they were developed into logographic writing systems. These systems are still in use in some non-literate cultures in Africa, the Americas, and Oceania. Indeed, elements of pictography are still found in modern Chinese characters, and it is often an interesting exercise to trace the origins of some Chinese characters. Pictographs remain in common commercial use today as signs, instructions, or statistical diagrams. Road signs and public toilet signs, and even flat pack assembly instructions utilizing pictures, are considered pictographic. Ancient graphic writing systems provide researchers with a wealth of knowledge about past civilizations. In 1799, one of the most important historical discoveries was made by accident when members of Napoleon's expedition to Egypt found a stone in Rosetta that exhibited 3 different scripts. The stone, now known as the Rosetta Stone, was studied in significant depth by scholars and was first deciphered by Frenchman Jean-François Champollion in 1822. He was able to correctly determine the phonetic values of the symbols, and later research has confirmed his findings. In many of these symbols, lines are used to portray a multitude of meanings, and knowledge and understanding of these lines holds the key to comprehension of graphic writing systems. A key moment in the history of communication was the invention of the camera obscura, or camera. Although the concept can be traced back to the 5th century BC Chinese philosopher Mo Ti, the first photographic image was ultimately created in 1826 by Joseph Nicephore Nicephh. Photography, as it was later known, enables researchers to piece together and better understand history. Today, photography forms a huge part of everyday life, and most publications contain a vast number of photographs. Photography is used in advertising and is now becoming a way to increase awareness of existing world issues. For example, animal welfare charities are increasingly using photography to advertise animals that are at high risk of endangerment. Charity workers are sometimes flown to far-flung locations to document the suffering endured by high-risk animals in an attempt to raise human awareness of their consumption activities and how they impact others.
One recent high-profile campaign was undertaken by attaching a camera to the foot of a bird in order to obtain photographs of the animals in their natural habitats and understand how often they come into contact with human waste. A soon-to-be-released documentary about the suffering of animals on Midway Island shows the full extent to which human consumption is harming animals thousands of miles away from us. As photography continues to progress, with the use of drones now becoming somewhat commonplace, we should expect more and more objects to be included in the future, expanding the horizon of photography ever further. Indeed, the downward pressure on traditional media prices means that media companies are being forced to get creative on how to make a profit. Many have found that the answer to this lies in advertising, and companies are now willing to devote a large portion of their budgets to advertising in newspapers. By the same token, marketing has become an essential part of a company's business model, often meaning the success or failure of a company. As a result, much time and money has been pumped into the development of effective branding, with attractive packaging playing a large role in this. However, many governments are now seen to be cracking down on marketing and packaging in an attempt to protect consumers from being misled. In particular, tobacco companies are now subject to ever-increasing regulation. For example, in the United Kingdom, legislation is soon to pass preventing any form of branding or differentiation on cigarette packaging in efforts to curb the harmful effects of smoking. Finally, one must not forget the fundamental role that graphic writing systems have had to play in mathematics. Graphs, icons, and diagrams often form the very basis of these branches of academia. Indeed, one needs to look no further than chemistry's periodic table to see a perfect example of graphic writing systems in use today. That is the end of section 4. You now have half a minute to check your answers. That is the end of the listening test. स्कोर बच्चे सारे भेज दो।
ਓਕੇ ਬੱਚੇ ਜੀ ਦੈਨ ਹੁਣ ਜੀਟੀ ਸਟੂਡੈਂਟਸ ਮੀਟਿੰਗ ਲੀਵ ਕਰ ਸਕਦੇ ਹੋ ਠੀਕ ਹੈ ਜੀ ਅਕੈਡਮਿਕ ਆਪਾਂ ਕਰਾਂਗੇ ਬੱਚੇ ਤੁਹਾਡਾ ਟਾਸਕ 1 ਦੈਨ ਤੁਸੀਂ 2 ਮਿੰਟ ਵੇਟ ਕਰੋਗੇ ਮੈਮ ਮੈਨੂੰ ਰਿਕਾਰਡਡ ਲੈਸਨ ਨਹੀਂ ਮਿਲਦੇ ਪਏ ਕਾਫੀ ਦਿਨ ਹੋ ਗਏ ਮੈਂ ਪਹਿਲਾਂ ਵੀ ਮੈਸੇਜ ਕੀਤਾ ਸੀਗਾ ਮੈਨੂੰ ਮਿਲੇ ਨਹੀਂ ਦੁਬਾਰਾ ਫਿਰ ਤੁਹਾਡਾ ਨਾਮ ਬੱਚੇ ਮੈਮ ਨਵਪ੍ਰੀਤ ਮੈਨੂੰ ਵੀ ਮੈਮ ਨਹੀਂ ਮਿਲ ਰਹੇ ਹੈਗੇ ਬੱਚੇ ਤੁਹਾਡੀ ਫੀਸ ਤਾਂ ਨਹੀਂ ਡਿਊ ਹੋਈ ਮੈਮ ਦੇ ਦਿੱਤੀ ਫੀਸ ਤਾਂ ਨੋ ਮੈਮ ਮੈਂ ਤਾਂ ਪਹਿਲਾਂ ਹੀ ਭਰੀ ਹੋਈ ਆ ਐਡਵਾਂਸ 'ਚ ਓਕੇ ਬੱਚੇ ਦਿਨ ਮੈਂ ਮੈਮ ਨਾਲ ਗੱਲ ਕਰ ਲੂੰਗੀ ਇੱਕ ਰਿਕਾਰਡਡ ਲੈਕਚਰ ਇਹ ਦੇਖੋ ਸੈਟਰਡੇ ਦਾ ਤਾਂ ਹੋਣਾ ਹੀ ਨਹੀਂ ਮੈਮ ਨਹੀਂ ਮੈਮ ਸੈਟਰਡੇ ਦਿਨ ਮੈਨੂੰ ਪਿਛਲੇ ਕਾਫੀ ਮੰਡੇ ਦਿਨ ਤੋਂ ਹੀ ਨਹੀਂ ਮੈਨੂੰ ਮਿਲੇ ਲਾਸਟ ਵੀਕ ਮਿਲੇ ਹੀ ਨਹੀਂ ਹੈਗੇ ਮੈਂ ਲਾਸਟ ਮੈਨੂੰ ਵੀਕ ਵੀ ਤੁਹਾਡੇ ਇਨਫੋਰਮ ਕੀਤਾ ਸੀ ਮੈਨੂੰ ਤੁਹਾਡੇ ਫੇਰ ਨਹੀਂ ਨਾਮ ਮਿਲੇ ਮੈਂ ਦੱਸ ਲਾਸਟ ਦਿਓ ਇੱਕ ਤਾਂ ਮੈਮ ਰਮਨ ਨਵਪ੍ਰੀਤ ਨੂੰ ਨਹੀਂ ਨਵਪ੍ਰੀਤ ਹਾਂਜੀ ਨਵਪ੍ਰੀਤ ਤੇ ਰਮਨ ਠੀਕ ਹੈ ਜੀ ਯੈਸ ਓਕੇ ਬੱਚਾ ਜੀ ਕੋਈ ਗੱਲ ਨਹੀਂ ਡੈਫੀਨੇਟਲੀ ਅੱਜ ਤੁਹਾਨੂੰ ਦੱਸ ਦਵਾਂਗੇ ਇਹ ਠੀਕ ਹੈ ਸ਼ੇਅਰ ਹੋ ਮੈਮ ਜਾਣਗੇ ਤੁਹਾਡੇ ਨਾਲ ਠੀਕ ਹੈ ਮੈਮ ਮੈਮ ਜੇ ਹੋ ਹਾਂਜੀ ਸਕਦਾ ਪਿਛਲੇ ਸਾਰੇ ਕਰ ਦਿਓ ਕਿਉਂਕਿ ਮੇਰਾ ਐਗਜ਼ਾਮ ਆ 13 ਨੂੰ ਓਕੇ ਬੱਚਾ ਜੀ ਥੈਂਕ ਯੂ ਮੈਮ ਸਕਰੀਨ ਵਿਜ਼ੀਬਲ ਆ ਬੱਚੇ ਸਾਰਿਆਂ ਨੂੰ ਯੈਸ ਮੈਮ ਯੈਸ ਮੈਮ ਦੇਖੋ ਜੀ ਹੁਣ ਆਪਾਂ ਸ਼ੁਰੂ ਕਰ ਰਹੇ ਹਾਂ ਲਾਈਨ ਗ੍ਰਾਫ ਜਿਹਦੇ ਵਿੱਚ ਕੀ ਹੁੰਦਾ ਇਨਕਰੀਜ਼ ਡਿਕਰੀਜ਼ ਸਟੇਬਲ ਰਹਿਣਾ ਠੀਕ ਹੈ ਅੱਜ ਵਾਲਾ ਲਾਈਨ ਗ੍ਰਾਫ ਹੈ ਕਹਿੰਦੇ ਦਾ ਗ੍ਰਾਫ ਬਿਲੋ ਸ਼ੋਜ਼ ਕੀ ਕਰ ਰਿਹਾ ਇਨਫੋਰਮੇਸ਼ਨ ਫਰੋਮ 2008 report about consumption of energy in the USA since 1980 with the projection until 2030 ਕਹਿੰਦੇ ਇੱਕ ਜਿਹੜਾ ਗ੍ਰਾਫ ਹੈ ਉਹ ਕੀ ਦਿਖਾ ਰਿਹਾ ਇੱਕ ਰਿਪੋਰਟ ਆ 2008 ਦੀ ਇਹਦੇ ਬਾਰੇ ਕੰਜ਼ੰਪਸ਼ਨ ਆਫ એનર્ਜੀ ਵੀ ਕਿਵੇਂ ਪੈਟਰੋਲ ਤੇ ਆਇਲ ਕਿੰਨੀ ਅਜ਼ੰਪਸ਼ਨ ਹੋ ਰਹੀ ਹੈ ਉਹਦੀ એનર્ਜੀ ਦੀ ਕਿੰਨੀ ਇਹ ਤੋਂ ਹੋ ਰਹੀ ਹੈ ਡਾਟਾ ਕਾਦੇ ਵਿੱਚ ਦਿੱਤਾ ਹੋਇਆ ਕੁਆਡਰਿਲਨ ਯੂਨਿਟਸ ਦੇ ਵਿੱਚ ਦਿੱਤਾ ਹੋਇਆ ਜੀ ਜਿਹੜੀਆਂ ਇੱਥੇ ਤੱਕ ਨੇ ਉਹ ਪ੍ਰੋਜੈਕਸ਼ਨਸ ਨੇਗੀਆਂ ਤੁਸੀਂ ਇਹ ਲਓ 20 ਤੱਕ ਤੁਸੀਂ ਪਾਸਟ ਚ ਲਿਖੋਗੇ ਜਿਹੜਾ 25 ਹੈ ਤੇ 2030 ਹੈ ਇਹ ਤੁਸੀਂ ਕੀ ਚ ਲਿਖੋਗੇ ਫਿਊਚਰ ਦੇ ਵਿੱਚ ਲਿਖੋਗੇ ਠੀਕ ਹੈ ਜੀ ਤਾਂ ਇਹਦਾ ਨੂੰ ਹੋਰ ਕੀ ਲਿਖ ਸਕਦੇ ਹਾਂ ਹਾਂਜੀ ਕੰਜ਼ੰਪਸ਼ਨ ਨੂੰ ਹੋਰ ਕੀ ਲਿਖ ਸਕਦੇ ਹਾਂ ਬੱਚੇ ਆਪਾਂ ਨਾਲ ਨਾਲ ਵਰਡ ਯੂਟਿਲਾਈਜ਼ ਲਿਖ ਸਕਦੇ ਹਾਂ ਯੈਸ ਦੈਨ ਦੇਖੋ ਜੀ ਇੰਟਰੋ ਕੀ ਕਹਿੰਦੀ ਹੈ ਕਹਿੰਦੇ the information regarding the energy that is utilized 6 type of fossil fuels ਇਹਨਾਂ ਨੂੰ ਆਪਾਂ fossil fuels ਕਹਾਂਗੇ
between 1980 to 2000 ਇਹ ਕੀ ਹੋ ਗਿਆ past along with ਨਾਲ ਕੀ ਦੱਸ ਰਿਹਾ projections ਦੱਸ ਰਿਹਾ 2025 ਤੋਂ ਲੈ ਕੇ 2030 ਤੱਕ in United States has been depicted by the assigned line graph ਠੀਕ ਹੈ ਜੀ ਇਹ ਕੀ ਬਣ ਗਈ ਆਪਣੀ ਇੰਟਰੋ ਬਣ ਗਈ ਵੀ ਜਿਹੜੇ એનર્ਜੀ ਯੂਟਿਲਾਈਜ਼ ਕੀਤੀ ਜਾਂਦੀ ਸੀ 6 ਟਾਈਪ ਆਫ ਫੋਸਲ ਫਿਊਲਸ 1980 ਤੋਂ ਲੈ ਕੇ 2020 ਤੱਕ ਤੇ ਜਿਹੜੀਆਂ ਉਹਦੀਆਂ ਪ੍ਰੋਜੈਕਸ਼ਨਸ ਨੇ ਮਤਲਬ ਫਿਊਚਰ ਦੇ ਲਈ ਅੰਦਾਜ਼ੇ ਨੇ 2025 ਤੋਂ ਲੈ ਕੇ 2030 ਤੱਕ ਕਿਹਦੇ ਦੁਆਰਾ ਦਿਖਾਏ ਗਏ ਨੇ ਇੱਕ ਬਲਾਈਨ ਗ੍ਰਾਫ ਦੇ ਦੁਆਰਾ ਠੀਕ ਹੈ ਜੀ ਕਲੀਅਰ ਇੰਟਰੋ Yes, ma'am. ਦੈਨ ਓਵਰਆਲ ਦੇਖੋ ਜੀ ਓਵਰਆਲ ਆਪਾਂ ਬਣਾਵਾਂਗੇ ਮੈਕਸਿਮਮ ਤੇ ਮਿਨੀਮਮ ਦਾ ਮਤਲਬ ਸਭ ਤੋਂ ਜ਼ਿਆਦਾ ਕੀ ਹੈ ਸਭ ਤੋਂ ਘੱਟ ਕੀ ਹੈ overall it is clear that ਕੀ ਹੈ maximum energy was consumed by ਵੀ ਸਭ ਤੋਂ ਜ਼ਿਆਦਾ એનર્ਜੀ ਕਿਹਦੇ ਦੁਆਰਾ ਕੰਜ਼ਿਊਮਡ ਕੀਤੀ ਗਈ ਹੈ ਸਭ ਤੋਂ ਜ਼ਿਆਦਾ ਕਿਹਦੇ ਵਿੱਚ ਹੈ petrol and oil. petrol and oil and this is expected continue into the future ਤੇ ਕਹਿੰਦੇ ਇਹੀ ਚੀਜ਼ ਦੇਖੀ ਜਾ ਰਹੀ ਹੈ ਵੀ ਫਿਊਚਰ ਦੇ ਵਿੱਚ ਵੀ ਸੇਮ ਹੀ ਕੰਟੀਨਿਊ ਹੋਊਗੀ ਮਤਲਬ ਇਹੀ ਮੈਕਸਿਮਮ ਰਹੂਗਾ whereas least could be seen in terms of hydropower ਤੇ ਕਹਿੰਦੇ least ਕਿਹਦੇ ਵਿੱਚ ਦਿਖ ਰਹੀ ਹੈ ਜੀ ਹਾਈਡਰੋਪਾਵਰ ਦੇ ਵਿੱਚ ਕਲੀਅਰ ਬੱਚੇ ਸਾਰਿਆਂ ਨੂੰ Yes, ma'am. Yes, ma'am. ਇੰਟਰੋ ਤੇ ਓਵਰਆਲ ਇਹਦੀ ਇੰਟਰੋ ਆਪਾਂ ਮੈਕਸਿਮਮ ਤੇ ਮਿਨੀਮਮ ਵਾਲੀ ਬਣਾਉਨੇ ਆ ਮੈਕਸਿਮਮ ਹੁੰਦਾ ਸਭ ਤੋਂ ਜ਼ਿਆਦਾ ਮਿਨੀਮਮ ਹੁੰਦਾ ਸਭ ਤੋਂ ਘੱਟ ਠੀਕ ਹੈ ਬੱਚੇ ਹੁਣ BB1 ਦੀ ਗੱਲ ਕਰਦੇ ਆ ਇਨੀਸ਼ੀਏਟਿੰਗ ਫਰੋਮ 20 ਕੁਆਡਰੈਂਟਸ ਯੂਨਿਟਸ ਹੁਣ ਇਹਨਾਂ ਨੇ ਆਪਾਂ ਨੂੰ ਪਹਿਲੀ ਉੱਥੇ ਲਿਖਤਾ ਵੀ ਡਾਟਾ ਕਾਦੇ ਵਿੱਚ ਹੈ ਇਹਦੇ ਵਿੱਚ ਤਾਂ ਆਪਾਂ ਲਿਖਾਂਗੇ 25 ਕੁਆਡਰੀਅਨ ਯੂਨਿਟਸ ਠੀਕ ਹੈ ਐਵੇਂ ਸਾਰਿਆਂ ਦੇ ਪਿੱਛੇ ਪਊਗਾ ਕਹਿੰਦੇ ਇਨੀਸ਼ੀਏਟਿੰਗ ਫਰੋਮ 20 ਕੁਆਡਰੀਅਨ ਯੂਨਿਟਸ ਇਨ ਦਾ 1980 ਕਹਿੰਦੇ 20 ਕੁਆਡਰੀਅਨ ਯੂਨਿਟਸ ਸੀਗੀਆਂ ਕਦੋਂ 1980 ਦੇ ਵਿੱਚ ਡਿਕਰੀਜ਼ to almost 17 units in the 85 ਤੇ 85 ਦੇ ਵਿੱਚ ਲਗਭਗ ਕਹਿੰਦੇ ਕਿੱਥੇ ਡਿੱਗ ਗਿਆ 17 ਤੱਕ the consumption of energy from natural gas ਕਹਿੰਦੇ ਜਿਹੜੀ ਕੰਜ਼ੰਪਸ਼ਨ ਸੀਗੀ એનર્ਜੀ ਦੀ ਕਿਹਦੇ ਦੁਆਰਾ ਨੈਚੁਰਲ ਸੋਰਸਿਸ ਇਨਕਰੀਜ਼ ਕਿੱਥੇ ਤੱਕ ਹੋ ਗਈ ਸੀ 25 ਨੀਅਰਲੀ 25 ਕੰਟਰੀਜ਼ ਕਿਹੜੇ ਈਅਰ ਦੇ ਵਿੱਚ by showing fluctuation ਲਿਖ ਦੋ by showing some fluctuations ਲਿਖ ਸਕਦੇ ਹੋ some fluctuations in 2020 ਤੇ ਕਹਿੰਦੇ ਪਹਿਲਾਂ ਕਿੱਥੇ ਸੀ 20 ਤੇ ਸੀ ਫਿਰ ਉਹ ਘਟ ਕੇ ਕਿੰਨੇ ਤੇ ਆ ਗਏ ਸੀ 17 ਤੇ 1985 ਦੇ ਵਿੱਚ ਤੇ ਕੁਝ ਕੁ ਫਲਕਚੁਏਸ਼ਨ ਆ ਦੇਖੋ ਉੱਪਰ ਹੋ ਗਈ ਨੀਚੇ ਹੋ ਗਈ ਉੱਪਰ ਹੋ ਗਈ ਨੀਚੇ ਹੋ ਗਈ ਕਹਿੰਦੇ ਕੁਝ ਕੁ ਫਲਕਚੁਏਸ਼ਨ ਦਿਖਾਉਂਦੀ ਹੋਈ ਹੈ 2020 ਤੱਕ ਕਿੱਥੇ ਪਹੁੰਚ ਗਈ ਨੀਅਰ 25 ਦੇ ਉੱਪਰ ਕਲੀਅਰ ਆ ਦੇਖੋ ਠੀਕ ਹੈ ਕਹਿੰਦੇ in 2030 it is likely to remain the same ਤੇ ਕਹਿੰਦੇ 2030 ਤੱਕ ਇਹ ਕੀ ਲੱਗ ਰਿਹਾ ਵੀ ਇਹ ਕੀ ਦਿਖੂਗੀ ਸੇਮ ਦਿਖੂਗੀ ਜਾਂ ਸਟੇਬਲ ਜਾਂ ਕਾਂਸਟੈਂਟ Ma'am, ਇਹ ਵੀ ਲਿਖ ਸਕਦੇ ਆ no any kind of change in 2030 ਨਹੀਂ ਜੀ ਆਪਾਂ ਇੱਥੇ ਸਟੇਬਲ ਕਾਂਸਟੈਂਟ ਜਾਂ ਸੇਮ ਹੀ ਲਿਖਾਂਗੇ ਇਹੋ ਜਿਹੇ ਵਰਡ ਉਹ ਮੈਪ ਚ ਹੁੰਦਾ ਵੀ ਅਨਚੇਂਜਡ ਰਹੀ ਸੀਗੀ yes ma'am ਹਾਂਜੀ ਮੈਮ ਇਹਦੇ ਚ ਆਪਾਂ ਇਹ ਲਾਈਨ ਵੀ ਐਡ ਕਰ ਸਕਦੇ ਹਾਂ ਕਿ ਇਟ ਇਜ਼ ਐਸਟੀਮੇਟਡ ਦੈਟ ਇਟ ਇਜ਼ ਮੋਰ ਲਾਈਕਲੀ ਟੂ ਰਿਮੇਨ ਦਾ ਸੇਮ ਹਾਂਜੀ ਇੱਥੇ ਇਟ ਇਜ਼ ਮੋਰ ਲਾਈਕਲੀ ਟੂ ਰਿਮੇਨ ਦਾ ਸੇਮ ਇਹ ਫਿਊਚਰ ਵਾਲੀ ਲਾਈਨ ਆ ਬੱਚੇ ਫਿਰ ਐਸਟੀਮੇਟ ਨਾਲ ਲੱਗ ਗਿਆ ਫਿਰ ਦੋ ਫਿਊਚਰ ਕਿਵੇਂ ਇਕੱਠੇ ਕਰਾਂਗੇ ਓਕੇ ਮੈਮ ਹੁਣ ਨੈਚੁਰਲ ਗੈਸ ਵਾਲਾ ਸਮਝ ਆ ਗਿਆ ਸਭ ਨੂੰ yes ma'am ਹੁਣ ਕਹਿੰਦੇ ਵਾਈਲ ਪੈਟਰੋਲ ਐਂਡ ਆਇਲ ਯੂਜ਼ਡ ਤੇ ਕਹਿੰਦੇ ਜਦੋਂ ਉਲਟ ਕਹਿੰਦੇ ਪੈਟਰੋਲ ਤੇ ਜਿਹੜਾ ਆਇਲ ਸੀ ਉਹਨਾਂ ਨੇ 35 ਕੁਆਡਰੀਅਨ ਯੂਨਿਟਸ ਕਦੋਂ ਯੂਜ਼ ਕਰੀਆਂ ਸੀ ਇਨ ਦਾ ਇਨੀਸ਼ੀਅਲ ਈਅਰ ਲਿਖ ਸਕਦੇ ਹੋ ਇਨ ਦਾ 1980 ਇਟ ਸ਼ੋਡ ਐਨ ਅਪਵਰਡ ਟ੍ਰੈਂਡ ਟਿਲ 2000 ਤੇ ਕਹਿੰਦੇ ਨੇ ਸਿੱਧਾ ਹੀ ਰਾਸਤਾ ਵੀ 2020 ਤੱਕ ਦਿਖਾਇਆ ਅਪਵਰਡ ਟ੍ਰੈਂਡ ਦਿਖਾਇਆ ਠੀਕ ਹੈ ਜੀ yes ma'am ਪਿੱਛੇ ਦੀ ਵੌਇਸ ਆ ਰਹੀ ਹੈ ਹਾਂਜੀ ਮੈਮ ਪਤਾ ਨਹੀਂ ਕੌਣ ਬੋਲਦਾ ਪਿਆ ਬੱਚੇ ਮਿਊਟ ਕਰ ਲਓ then ਫਿਰ ਕੀ ਕਹਿੰਦੇ ਨੇ it showed an upward trend until 2020 and reached at ਕਿੱਥੇ ਪਹੁੰਚ ਜਾਊਗਾ approximately and ਪਹੁੰਚ ਕਿੱਥੇ ਜਾਊਗਾ 45 ਕੰਟਰੀਜ਼ ਦੇ ਵਿੱਚ
ਹੁਣ ਦੇਖ ਲਓ ਜੀ 2020 ਤੱਕ ਕਿੱਥੇ ਪਹੁੰਚ ਜੂਗਾ 45 ਦੇ ਨੀਅਰ ਵੀ ਲਿਖ ਸਕਦੇ ਹੋ ਪੀਕ ਪੁਆਇੰਟ ਮੇਬੀ ਆਪਾਂ ਅੱਗੇ ਮੈਂਸ਼ਨ ਕਰਾਂਗੇ ਆ ਦੇਖੋ ਫਿਰ ਆਪਾਂ ਅੱਗੇ ਲਿਖਤਾ ਨਾ ਇਟ ਵਿਲ ਟੱਚ ਇਟਸ ਪੀਕ ਪੁਆਇੰਟ ਐਟ 50 ਕੁਆਡਰੇਂਸ ਯੂਨਿਟ ਇਨ ਦਾ 2030 ਤੇ ਕਹਿੰਦੇ ਆਉਣ ਵਾਲੇ ਫਿਊਚਰ ਦੇ ਵਿੱਚ ਆਪਣਾ ਪੀਕ ਪੁਆਇੰਟ ਟੱਚ ਕਰੂਗਾ ਕਿੱਥੇ 50 ਕੁਆਡਰੇਨ ਯੂਨਿਟਸ ਦੇ ਉੱਤੇ ਮੈਮ ਪੀਕ ਪੁਆਇੰਟ ਆਪਾਂ ਫਿਊਚਰ ਲਈ ਹੀ ਯੂਜ਼ ਕਰਾਂਗੇ ਹਾਂਜੀ ਪੀਕ ਪੁਆਇੰਟ ਦਾ ਪੀਕ ਪੁਆਇੰਟ ਹੀ ਰਹੂਗਾ ਨਾ ਸਭ ਤੋਂ ਉੱਚਾ ਓਕੇ ਮੈਮ ਤੇ ਸਾਰੇ ਚਾਰਟ ਦਾ ਇੱਕੋ ਹੀ ਪੀਕ ਪੁਆਇੰਟ ਹੋਊਗਾ ਜੀ ਅਲੱਗ-ਅਲੱਗ ਨਹੀਂ ਹੋਣਗੇ ਯੈਸ ਮੈਮ Then ਅੱਗੇ ਦੇਖਦੇ ਹਾਂ ਜੀ almost similar quantity units of energy were used by hydro power between 1980 to 2000 ਕਹਿੰਦੇ ਲਗਭਗ ਸੇਮ ਜੇ ਯੂਨਿਟਾਂ ਯੂਜ਼ ਕੀਤੀਆਂ ਗਈਆਂ ਨੇ ਕਿਹਦੇ ਦੁਆਰਾ ਹਾਈਡਰੋ ਪਾਵਰ ਦੁਆਰਾ ਦੇਖ ਲਓ it would follow the same trend until the last year until the later year sorry ਤੇ ਕਹਿੰਦੇ ਫਿਊਚਰ ਦੇ ਵਿੱਚ ਵੀ ਸੇਮ ਟ੍ਰੈਂਡ ਨੂੰ ਫੋਲੋ ਕਰੂ ਤਾਂ ਹਾਈਡਰੋ ਪਾਵਰ ਨੂੰ ਆਪਾਂ ਸਿਰਫ ਦੋ ਲਾਈਨਾਂ 'ਚ ਐਕਸਪਲੇਨ ਕਰਤਾ ਠੀਕ ਹੈ ਬੱਚੇ ਨੈਚੁਰਲ ਗੈਸ ਹਾਈਡਰੋ ਪਾਵਰ ਤੇ ਪੈਟਰੋਲ ਜਾਂ ਆਇਲ ਦੇ ਵਿੱਚ ਡਾਊਟ ਰਿਹਾ ਹੋਵੇ ਨੋ ਮੈਮ ਕਲੀਅਰ ਜੀ ਸਾਰਿਆਂ ਨੂੰ ਹੁਣ ਰਹਿ ਕੀ ਗਿਆ ਕੋਲ ਰਹਿ ਗਿਆ ਨਿਊਕਲੀਅਰ ਰਹਿ ਗਿਆ ਤੇ ਸੋਲਰ ਵਿੰਡ ਰਹਿ ਗਿਆ ਤਿੰਨ ਆਪਾਂ ਇੱਕ ਚ ਕਰਤੇ ਤਿੰਨ ਆਪਾਂ ਅਗਲੇ ਚ ਕਰਾਂਗੇ ਕਹਿੰਦੇ ਮੂਵਿੰਗ ਫਰਦਰ the energy utilization by coal in distinct year ranged from 16 countries until to 9 units in 19 to approximately 25 units in the 2020 ਕਹਿੰਦੇ ਹੁਣ ਦੱਸਤਾ ਵੀ ਜਿਹੜੀ એનર્ਜੀ ਯੂਟਿਲਾਈਜ਼ ਕੀਤੀ ਗਈ ਸੀ ਕੋਲ ਦੇ ਦੁਆਰਾ ਉਹ ਕੀ ਸੀ ਕਹਿੰਦੇ 2080 ਦੇ ਵਿੱਚ ਕੀ ਸੀਗੀ ਨੀਅਰਲੀ 16 ਸੀਗੀ ਜਾਂ ਮੋਰ ਦੈਨ 15 ਸੀ ਤੇ until 20 ਤੱਕ ਉਹ ਕਿੱਥੇ ਪਹੁੰਚ ਗਈ ਅਪਰੋਕਸੀਮੇਟਲੀ 2025 ਤੇ ਪਹੁੰਚ ਗਈ ਜੀ ਰੇਂਜਡ ਫਰੋਮ ਵਾਲੀ ਲਾਤੀ ਇੱਥੇ ਰੇਂਜਡ ਫਰੋਮ 16 ਤੋਂ ਸ਼ੁਰੂ ਹੋਈ ਸੀ ਤੇ ਪਹੁੰਚ ਕਿੱਥੇ ਤੱਕ ਗਈ ਸੀ 25 ਤੱਕ ਪਹੁੰਚ ਗਈ ਸੀ it is predicted that futurely ਕੀ ਕਹਾਂਗੇ ਇਹ ਪ੍ਰੋਜੈਕਟ ਕੀਤਾ ਜਾਂਦਾ to be around 27 and just about 20 countries in 2025 and 30 ਹੁਣ ਰਿਸਪੈਕਟਿਵਲੀ ਵਾਲੀ ਤੇ ਲਾਤੀ ਵੀ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਅਰਾਊਂਡ 27 ਯੂਨਿਟਸ ਕਿਤੇ 30 ਯੂਨਿਟਸ ਕਦੋਂ ਹੋ 2025 ਤੇ 2030 ਮਤਲਬ ਰਿਸਪੈਕਟਿਵਲੀ 2025 ਕਿਹਨੂੰ ਰਿਪਰੈਜ਼ੈਂਟ ਕਰ ਰਿਹਾ 27 ਨੂੰ 2030 ਕਿਹਨੂੰ ਰਿਪਰੈਜ਼ੈਂਟ ਕਰ ਰਿਹਾ 30 ਨੂੰ क्लियर जी यस मैम मैम आपकी वर्ड लिमिट नहीं अच्छी ज्यादा हो जू नहीं बच्चे जी नहीं होगी ਫਿਰ ਹੁਣ ਇੰਨਾ ਕੁ ਤਾਂ ਆਪਾਂ ਐਕਸਪਲੇਨ ਕਰਾਂਗੇ ਕੱਟ ਤਾਂ ਸਕਦੇ ਨਹੀਂ ਆਲਰੇਡੀ ਆਪਾਂ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਤੇ ਅਪ ਹੋ ਰਹੇ ਹਾਂ ਕਿਉਂਕਿ ਇਹਨਾਂ ਨੇ 6 ਦਿੱਤਾ ਹੋਇਆ ਨਾ ਡਾਟਾ ਕਾਫੀ ਦਿੱਤਾ ਹੋਇਆ ਯਸ ਮੈਮ ਇੱਕ ਹੋਰ ਪੁੱਛੇ ਜਿੱਦਾਂ ਇਹਦੇ ਵਿੱਚ ਆਪਾਂ ਈਅਰ ਵਾਈ ਕਰਦੇ ਆ ਵਿੱਚੋਂ ਆਪਾਂ ਇੱਕ ਦੋ ਈਅਰ ਦਾ ਮਿਸ ਕਰ ਦਿੰਨੇ ਆ ਜਿੱਦਾਂ ਕਰ ਸਕਦੇ ਹੋ ਉੱਥੇ ਉਹਨਾਂ ਆਪਾਂ ਨੇ ਸਪੈਸ਼ਲ ਲਿਖਿਆ ਹੋਇਆ ਬੱਚੇ ਕਹਿੰਦੇ ਸਮਰਾਈਜ਼ ਦਾ ਇਨਫੋਰਮੇਸ਼ਨ ਐਂਡ ਮੇਕ ਰੈਲੀਵੈਂਟ ਕੰਪੈਰੀਜ਼ਨਸ ਡਾਟੇ ਨੂੰ ਸਮਰਾਈਜ਼ ਕਰ ਦੋ ਸਾਰਾ ਨਹੀਂ ਲਿਖਣਾ ਹੁੰਦਾ ਇੰਪੋਰਟੈਂਟ ਚੀਜ਼ਾਂ ਲਿਖਣੀਆਂ ਹੁੰਦੇ ਕੰਪੈਰੀਜ਼ਨ ਬਣਾਉਣੇ ਹੁੰਦੇ ਨੇ ਉਹੀ ਮੈਮ ਫਿਊਚਰ ਵਾਲੇ ਈਅਰ ਨੂੰ ਵੀ ਆਪਾਂ ਕਰ ਸਕਦੇ ਆ ਸਕਿਪ ਓਕੇ ਮੈਮ ਹੁਣ ਅਗਲਾ ਦੇਖ ਲਓ ਕਹਿੰਦੇ ਬਿਫੋਰ ਰੀਚਿੰਗ ਐਟ ਅਪਰੋਕਸੀਮੇਟਲੀ 9 in the 2030 the energy through nuclear was nearly 5 quintals from 1995 to 2030 ਕਹਿੰਦੇ ਅਪਰੋਕਸੀਮੇਟਲੀ 9 ਯੂਨਿਟਸ ਤੇ ਪਹੁੰਚਣ ਤੋਂ ਪਹਿਲਾਂ 2030 ਦੇ ਵਿੱਚ ਜਿਹੜੀ ਕਹਿੰਦੇ એનર્ਜੀ ਨਿਊਕਲੀਅਰ ਦੇ ਦੁਆਰਾ ਯੂਜ਼ ਕੀਤੀ ਜਾਂਦੀ ਸੀ ਉਹ ਕਿੰਨੀ ਸੀ 5 ਸੀਗੀ ਕਿਹੜੇ ਈਅਰ ਤੋਂ ਲੈ ਕੇ 1995 ਤੋਂ ਲੈ ਕੇ 2010 ਦੇ ਵਿੱਚ ਦੇਖੋ ਜੀ ਹੁਣ ਇਹ ਦੇਖੋ ਨੀਅਰਲੀ 5 ਤੋਂ ਲੈ ਕੇ ਕਹਿੰਦੇ ਇੱਥੋਂ ਲੈ ਕੇ ਇੱਥੇ ਤੱਕ ਇਹ ਨੀਅਰਲੀ 5 ਰਹੀ ਆ ਕਿੱਥੇ ਪਹੁੰਚਣ ਤੋਂ ਪਹਿਲਾਂ ਅਪਰੋਕਸੀਮੇਟਲੀ 9 ਤੇ ਪਹੁੰਚਣ ਤੋਂ ਪਹਿਲਾਂ ਵੀ 2030 ਦੇ ਵਿੱਚ 9 ਤੇ ਪਹੁੰਚਣ ਤੋਂ ਪਹਿਲਾਂ ਜਿਹੜੀ ਨਿਊਕਲੀਅਰ ਆ ਉਹ 1985 ਤੋਂ ਲੈ ਕੇ 2020 ਤੱਕ ਕਿੱਥੇ ਰਹੀ ਹੈ ਨੀਅਰ 5 ਦੇ ਉੱਪਰ ਠੀਕ ਹੈ ਜੀ ਯਸ
ਤੇ ਲਾਸਟ ਦੇਖ ਲਓ ਸੋਲਰ ਐਂਡ ਵਿੰਡ ਕੰਜ਼ਿਊਮਡ ਆਲਮੋਸਟ 3 ਕੁਆਂਡਰੀ ਯੂਨਿਟਸ ਆਫ એનર્ਜੀ। ਕਹਿੰਦੇ ਜਿਹੜੇ ਸੋਲਰ ਤੇ ਵਿੰਡ ਨੇ ਉਹਨੇ ਕੀ ਕੰਜ਼ਿਊਮ ਕੀਤਾ ਆਲਮੋਸਟ 3 ਯੂਨਿਟਸ ਆਫ એનર્ਜੀ ਓਵਰ ਦਾ ਗਿਵਨ ਪੀਰੀਅਡ। ਤੇ ਸੋਲਰ ਤੇ ਵਿੰਡ ਦਾ ਦੇਖ ਲਓ ਕਹਿੰਦੇ ਨੀਅਰਲੀ ਸਾਰੇ ਪੀਰੀਅਡ ਦੇ ਵਿੱਚ ਉਹਨਾਂ ਨੇ ਕਿੰਨੀਆਂ ਕਰੀਆਂ ਨੇ ਆਲਮੋਸਟ 3 ਯੂਨਿਟਸ ਯੂਜ਼ ਕੀਤੀਆਂ ਨੇ। ਦਾ ਇਨਫੋਰਮੇਸ਼ਨ ਰਿਗਾਰਡ ਠੀਕ ਹੈ ਇੱਥੇ ਆਪਣਾ ਐਂਡ ਹੋ ਗਿਆ ਸੋਲਰ ਤੇ ਵਿੰਡ ਦਾ ਆਪਾਂ ਇੱਕੋ ਹੀ ਦੱਸਤਾ ਵੀ ਨੀਅਰਲੀ 3 ਹੀ ਰਹੂਗੀ ਸਾਰੇ ਟਾਈਮ ਪੀਰੀਅਡ ਦੇ ਵਿੱਚ। ਆਹ ਦੇਖ ਲਓ ਜੀ ਨੀਅਰਲੀ 3 ਜਾਂ ਨੀਅਰਲੀ 4 ਵੀ ਲਿਖ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਉਹ ਲੱਗਦਾ ਤਾਂ 4 ਕਰ ਦਿਓ ਇੱਥੇ। ਠੀਕ ਹੈ ਬੱਚੇ ਯੈਸ ਮੈਮ। ਰੀਡ ਕਰ ਲਓ ਹੁਣ ਪਲੀਜ਼ ਪਹਿਲਾਂ ਨਾਲੇ ਸਕਰੀਨਸ਼ਾਟ ਲੈ ਲਓ ਨਾਲੇ ਰੀਡ। ਘਰੇ ਬੈਠ ਕੇ ਪਤਾ ਕਰਨਾ ਕੀ ਹੈ ਜਿਵੇਂ ਟਾਸਕ ਦਾ ਸੈਂਪਲ ਹੈ ਇਹਨੂੰ ਆਪਣੀ ਨੋਟਬੁੱਕ ਤੇ ਉਤਾਰਨਾ ਹੈ ਤੇ ਫਿਰ ਪਿਕਚਰ ਨਾਲ ਦੇਖ ਦੇਖ ਕੇ ਦੇਖਣਾ ਵੀ ਮੈਡਮ ਨੇ ਕਿਹੜੀ ਲਾਈਨ ਕਿਵੇਂ ਲਿਖੀ ਆ। ਸਾਰੇ 23 ਦੇ 3 ਸਟੂਡੈਂਟ ਸੇਮ ਚੀਜ਼ ਕਰੋਗੇ ਫੇਰ ਹੀ ਦਿਮਾਗ 'ਚ ਵੜੂ ਜੀ। ਨਹੀਂ ਅੱਜ ਸਮਝ ਲਿਆ ਕੱਲ ਨੂੰ ਸਮਝ ਲਓਗੇ ਫੇਰ ਇਹ ਦਿਮਾਗ 'ਚ ਨਹੀਂ ਪੈਣਾ। मैम आप पीक पॉइंट जितना लाइन चार्ट से 1 ही 2 बार लिखांगे अगर ज्यादा बार लिखांगे तो अपने ਇੱਕ ही ਵਾਰੀ गलत ਜੀ ਪੀਕ ਪੁਆਇੰਟ ਇੱਕ ਵਾਰੀ ਹੀ ਹੁੰਦਾ ਉਸ ਤੋਂ यस ਵੱਧ मैम। ਵਾਰੀ ਕਦੇ ਨਹੀਂ ਹੋਊਗਾ। ਹੋ सबसे ਗਿਆ ऊपर होगा मैम वो ਸਕਰੀਨਸ਼ਾਟ पीक होगा। ਹਾਂਜੀ ਡਨ ਬੱਚੇ ਸਕਰੀਨਸ਼ਾਟ। यस मैम। ਸੋ ਹੁਣ ਆਪਾਂ ਬ੍ਰੇਕ ਲਵਾਂਗੇ 12:30 ਤੱਕ ਤੇ ਅੱਜ ਆਪਣੀ ਹੈਗੀ ਆ ਮੌਕ ਟੈਸਟ ਡਿਸਕਸ਼ਨ ਸਾਰੀ। रीडिंग ਓਕੇ दी यस मैम। ਹਾਂਜੀ ਉਸ ਤੋਂ ਬਾਅਦ ਆਪਾਂ ਲਾਵਾਂਗੇ ਰੀਡਿੰਗ ਦੀ ਕਲਾਸ। ਜੇ ਕਿਸੇ ਨੂੰ ਡਾਊਟ ਆ ਤਾਂ ਉਹ ਰਹਿ ਸਕਦਾ ਹੈ ਨਹੀਂ ਅਦਰਵਾਈਜ਼ ਇੰਜੋਏ ਯੂਅਰ ਬ੍ਰੇਕ। 12:30 ਤੇ ਸਾਰੇ ਜੁਆਇਨ ਹੋ ਜਾਓ ਜੀ। ओके। 12:30 ਮੈਮ। ਹਾਂਜੀ 20 ਮਿੰਟਸ ਦੀ ਬ੍ਰੇਕ।
ओके बच्चे देन क्लास शुरू करिए। हेलो यस मैम। ओके देन देखो जी ਤੁਹਾਨੂੰ ਮੌਕ ਟੈਸਟ ਵਿੱਚ ਮਿਲੀ ਹੋਈ ਸੀ ਰੀਡਿੰਗ, ਉਹਦੇ ਆਪਾਂ ਅੱਜ ਕਰਾਂਗੇ ਡਾਊਟਸ ਤੇ ਆਨਸਰ ਚੈੱਕ। ਠੀਕ ਹੈ ਜੀ, ਫਸਟ ਆਨਸਰ ਦੇਖ ਲਓ। ਟੈਸਟ 9 ਪਹਿਲਾ ਪੈਸੇਜ। First is A, second C, third B, fourth and fifth both are G, 6 E, 7 F, 8th G, 9 C, 10th biggest ship, 11 Australia, 12 Suez Canal, and 13 telegraphic cable. ठीक है जी, सो फर्स्ट पैसेज ਦੇ आंसर चेक करो एंड स्कोर भेज दो। मैम आंसर रिपीट कर रही हूँ। फर्स्ट इज ए, सेकंड सी, थर्ड बी, फोर्थ फिफ्थ जी, 6 E, 7 F, 8th G, 9 C, 10th biggest ship, 11 Australia, 12 Suez Canal, and 13 telegraphic cable. ओके मैम, थैंक यू। तो डाउट दे दो बच्चे, पहला तो अपने 1 to 6 मैम 3 दस्सियो। थर्ड मैम फर्स्ट 9 1 to 6 दस दो पहला जी। फर्स्ट मैम 5 ओके जी, हेलो मैम। मैम फोर्थ फोर्थ फिफ्थ हाँ जी, सी वाला। ओके 8th ओके 1 to 6 ਵਾਲਿਆਂ ਚ ਦੇਖੋ ਪਹਿਲਾਂ ਤਾਂ ਪਹਿਲਾ ਸੀ, ਕਹਿੰਦੇ ਜਿਹੜਾ ਪ੍ਰੋਜੈਕਟ ਸੀਗਾ ਕੰਸਟਰਕਸ਼ਨ ਦਾ ਜਿਹਦੇ ਵਿੱਚ ਏਕੇ ਬਰੂਨਲ ਰਿਸਪੌਂਸਿਬਲ ਨਹੀਂ ਸੀਗਾ। ਆਨਸਰ ਇਹਦਾ ਏ ਹੈ ਜੀ, ਰਿਵਰ ਥੇਮਸ ਟਰਨਲ ਲਈ। ਉੱਥੇ ਉਹਨਾਂ ਨੇ ਦੇਖੋ ਜੀ ਏਕੇ ਬਰੂਨਲ ਸ਼ਾਰਟ ਫਾਰਮ ਸੀ ਇਸ ਪਰਸਨ ਦੇ ਨਾਮ ਦੀ। ਠੀਕ ਹੈ ਜੀ, ਉੱਥੇ ਉਹਨਾਂ ਨੇ ਕੀ ਕਿਹਾ ਸੀ ਕਿ ਉਹ ਬੰਦਾ ਤਾਂ ਹਲੇ ਰਿਕਵਰੀ ਹੋ ਰਿਹਾ ਸੀ ਆਪਦੀ ਇੰਜਰੀਜ਼ ਤੋਂ, ਬਣਾ ਕੌਣ ਰਿਹਾ ਸੀ, ਉਹਦਾ ਬੱਚਾ ਇਹ ਬ੍ਰਿਜ ਨੂੰ ਬਣਾ ਰਿਹਾ ਸੀ। ਤਾਂ ਮਤਲਬ ਉਹ ਤਾਂ ਇੰਜਰਡ ਹੀ ਸੀਗਾ, ਉਹ ਤਾਂ ਇਹਦੇ ਵਿੱਚ ਰਿਸਪੌਂਸਿਬਲ ਹੀ ਨਹੀਂ ਸੀਗਾ। ਠੀਕ ਹੈ ਜੀ, फर्स्ट पैरा चावा मैं ਕੀ ਬੱਚੇ? फर्स्ट पैरे चावा मैं ਹਾਂਜੀ ਹਾਂਜੀ। ਅਗਲਾ ਥਰਡ ਕਹਿੰਦੇ the project was honored to yet not complete by Brunel itself, ਕਹਿੰਦੇ ਉਹ ਕੰਪਲੀਟ ਹੀ ਨਹੀਂ ਹੋਇਆ ਸੀ। ਆਨਸਰ ਸੀਗਾ ਬੀ, ਤੇ ਇਹਦੀ ਲੋਕੇਸ਼ਨ ਤੁਹਾਨੂੰ ਮਿਲੂਗੀ ਪੈਰਾਗ੍ਰਾਫ ਦੀ। ਬੀ ਪੈਰਾਗ੍ਰਾਫ ਨਹੀਂ ਸੌਰੀ ਰਜੇ, ਇਹਦੀ ਹੈਗੀ ਆ ਥਰਡ ਦੀ ਬੀ ਪੈਰਾਗ੍ਰਾਫ ਹੀ ਹੈ, ਲਾਸਟ ਲਾਈਨ। ਉਸ ਬ੍ਰਿਜ ਦਾ ਨਾਮ ਦਿੱਤਾ ਹੋਇਆ, ਲਿਖਿਆ ਹੋਇਆ was not completed in his honor by engineering friends in 1864 and is still in use. यस मैम।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਥਰਡ ਤੋਂ ਬਾਅਦ ਆਪਾਂ ਨੂੰ ਡਾਊਟ ਸੀਗਾ ਫੋਰਥ, ਕਹਿੰਦੇ ਦਾ ਪ੍ਰੋਜੈਕਟ ਹੈਜ਼ ਬਜਟ ਪ੍ਰੋਬਲਮ ਆਲਦੋ ਬਿਲਡ ਬਾਈ ਫੇਮਸ ਇੰਜੀਨੀਅਰ। ਕਹਿੰਦੇ ਉਹਨੂੰ ਬਜਟ ਦੀ ਪ੍ਰੋਬਲਮ ਸੀ, ਹਾਲਾਂਕਿ ਉਹ ਬਣਾਇਆ ਕਿਹਦੇ ਦੁਆਰਾ ਗਿਆ ਸੀ, ਇੱਕ ਫੇਮਸ ਇੰਜੀਨੀਅਰ ਦੇ ਦੁਆਰਾ ਬਣਾਇਆ ਗਿਆ ਸੀ। ਜੀ ਪੈਰਾਗ੍ਰਾਫ ਚ ਲਿਖਿਆ ਹੋਇਆ ਜੀ ਹੀ ਵਾਜ਼ ਵੈਲ ਇਸਟੈਬਲਿਸ਼ਡ। ਵੈਲ ਇਸਟੈਬਲਿਸ਼ਡ ਕੌਣ ਹੁੰਦਾ, ਫੇਮਸ ਹੁੰਦਾ ਜਿਹੜਾ ਬੰਦਾ, ਕਹਿੰਦੇ ਉਹਦੇ ਨਾਲ ਬਣਾਇਆ ਗਿਆ ਸੀ। ਪਰ ਕਹਿੰਦੇ ਉਹ ਕੀ ਸੀਗਾ, ਲੋ ਇਨ ਐਸਟੀਮੇਟ ਮਨੀ ਵਾਜ਼ ਸੂਨ ਅ ਪ੍ਰੋਬਲਮ। ਤੇ ਪ੍ਰੋਬਲਮ ਕੀ ਸੀ, ਮਨੀ ਦੀ ਪ੍ਰੋਬਲਮ ਸੀ। ਠੀਕ ਹੈ ਜੀ, ਬਜਟ ਤੇ ਮਨੀ ਸੇਮ ਗੱਲ ਹੁੰਦੀਆਂ ਨੇ। ਐਂਡ ਫਿਫਥ ਦੇਖ ਲਓ, ਸੀਰੀਅਸ ਪ੍ਰੋਬਲਮ ਹੈਪਨਡ ਐਂਡ ਡਿਲੇ ਰਿਪੀਟਲੀ। ਕਹਿੰਦੇ ਸੀਰੀਅਸ ਪ੍ਰੋਬਲਮ ਆ ਗਈ ਸੀ ਤੇ ਡਿਲੇ ਹੋ ਗਿਆ ਸੀ। ਸੇਮ ਲਾਈਨਾਂ ਦੇ ਵਿੱਚ ਉੱਥੇ ਉਹਨਾਂ ਨੇ ਲਿਖਿਆ ਹੋਇਆ ਜੀ, ਇੱਥੇ ਹੀ ਜਿੱਥੇ ਉਹਨਾਂ ਨੇ ਕੀ ਲਿਖਿਆ ਸੀ ਵੀ ਬਜਟ ਨੂੰ ਉਹਨਾਂ ਨੇ ਕੀ ਮੰਨਿਆ, ਸੀਰੀਅਸ ਪ੍ਰੋਬਲਮ ਮੰਨਿਆ ਗਿਆ। ਤੇ ਉਹਨਾਂ ਨੇ ਕੀ ਕਿਹਾ ਸੀਗਾ, ਇਹ ਕੰਸਟਰਕਸ਼ਨ ਕਮ ਟੂ ਅ ਸਟੈਂਡ ਸਟਿਲ ਇਨ ਦਾ 1856 ਐਂਡ ਬਰੂਨਲ ਹਿਮਸੈਲਫ ਹੈਡ ਟੇਕ ਓਵਰ ਵਰਕ। ਠੀਕ ਹੈ ਜੀ, ਦੋਨੇ ਕੁਐਸਚਨ 4th ਤੇ 5th ਇੱਥੋਂ ਹੀ ਮਿਲ ਰਹੇ ਨੇ। ਕਲੀਅਰ ਬੱਚੇ। ਹੁਣ 7 to 9 ਚ ਆਪਣੇ ਡਾਊਟ ਦੱਸ ਦੋ। 8th ਦੇਖੋ, ਕਹਿੰਦੇ ambitious ਪ੍ਰੋਜੈਕਟ ਸੀਗਾ which seems to apply to an unplanned service। ਕਹਿੰਦੇ ਜਿਹੜੀ ਉਹਨਾਂ ਨੇ ਪਲਾਨ ਹੀ ਨਹੀਂ ਕਰੀ ਸੀ। ਇਹਦਾ ਆਨਸਰ ਜੀ ਸੀਗਾ। ਹੁਣ ਇੱਥੇ ਦੇਖੋ, ਕਹਿੰਦੇ although Brunel did not have it in mind। ਕਹਿੰਦੇ ਉਹਦੇ ਤਾਂ ਇਹ ਚੀਜ਼ ਦਿਮਾਗ ਦੇ ਵਿੱਚ ਹੀ ਨਹੀਂ ਹੈਗੀ ਸੀ। ਮਤਲਬ ਕੀ ਸੀ, ਉਹ ਪਲਾਨਡ ਹੀ ਨਹੀਂ ਸੀਗੀ ਉਹ ਚੀਜ਼। ਠੀਕ ਹੈ ਜੀ, ਕਿਹੜੀ ਲਾਈਨ ਕਹਿ ਰਹੇ ਹੋ ਮੈਮ, ਕਿੱਥੋਂ? ਆ ਦੇਖੋ ਬੱਚੇ, ਜਿਹੜੀਆਂ ਲਾਈਨਾਂ ਹਾਈਲਾਈਟ ਕੀਤੀਆਂ ਹੋਈਆਂ ਨੇ। ਬਟ ਫਿਰ ਉਹ ਸਕਸੈਸਫੁਲੀ ਕਨੈਕਸ਼ਨ ਕਰਨ ਲੱਗ ਗਏ ਸੀ, ਟ੍ਰਾਂਸਲੇਟ ਕਰਦੇ ਸੀ। ਕਮਿਊਨੀਕੇਸ਼ਨ ਕੇਬਲ ਬਿਗਨ ਹੋਇਆ ਤੇ ਕੰਟੀਨਿਊ ਕਰਿਆ ਆਪਣੇ ਇਸ ਕਰੀਅਰ ਨੂੰ ਸੈਵਰਲ ਈਅਰਸ ਦੇ ਵਾਸਤੇ। ਮਤਲਬ ਜਿਹੜੀ ਚੀਜ਼ ਉਹਨਾਂ ਨੇ ਟਾਸਕ 1 ਸ਼ੋ ਹੋ ਰਿਹਾ ਮੈਮ ਸਕਰੀਨ ਤੇ ਤਾਂ ਹੀ। ਦੇਖੋ ਜੀ, ਠੀਕ ਹੈ। ਹੁਣ ਯੈਸ ਮੈਮ। ਇੱਥੇ ਉਹਨਾਂ ਨੇ ਆ ਦੇਖੋ ਲਿਖਿਆ ਪਿਆ, ਠੀਕ ਹੈ। ਕਹਿੰਦੇ ਉਹਦੇ ਤਾਂ ਇਹ ਮਾਈਂਡ ਦੇ ਵਿੱਚ ਹੈ ਹੀ ਨਹੀਂ ਸੀ ਵੀ ਮੈਂ ਇਹ ਚੀਜ਼ ਕਰੂੰਗਾ। ਬਟ ਫਿਰ ਉਹ ਚੀਜ਼ ਨੂੰ ਕੀ ਕਰਨ ਲੱਗੇ ਸੀ, ਮਤਲਬ ਜਿਹੜੀਆਂ ਡਾਟਾ ਕੇਬਲ ਸੀ ਉਹਦੇ ਉੱਤੇ ਲੇ ਕरेंगे ਤੇ ਸੈਵਰਲ ਈਅਰ ਦੇ ਖਾਤਰ ਇਹ ਸੇਮ ਚੀਜ਼ ਕੰਟੀਨਿਊ ਹੁੰਦੀ ਗਈ। ਮਤਲਬ ਇੱਕ ਅਨਪਲੈਨਡ ਸਰਵਿਸ ਦੇ ਰਿਹਾ ਸੀ ਜੀ ਉਹ। ਠੀਕ ਹੈ। ਠੀਕ ਹੈ ਜੀ, ਦੈਨ ਹੁਣ ਦੱਸ ਦੋ 10 to 13 ਡਾਊਟਸ। 11 ਮੈਮ। ਓਕੇ ਜੀ, 11 ਐਂਡ ਹੋਰ 10 12 ਮੈਮ 12 10th 11th। ਠੀਕ ਹੈ ਜੀ, ਮੈਮ 12 10th ਹੈ ਨਹੀਂ, ਮਤਲਬ 11 12 ਨੇ। ਨਹੀਂ ਮੈਮ 10th ਵੀ 10th 11 12 ਓਕੇ। ਕਹਿੰਦੇ ਜਿਹੜਾ ਗ੍ਰੇਟ ਈਸਟਰਨ ਵਾਸ ਸਪੈਸ਼ਲੀ ਡਿਜ਼ਾਈਨ ਟੂ ਵਿਦ ਅ ਡੈਸ਼। ਕਹਿੰਦੇ ਉਹਨੂੰ ਫॉर ਕੈਰਿੰਗ ਮੋਰ ਫਿਊਲਸ। ਕਹਿੰਦੇ ਉਹਨੂੰ ਸਪੈਸ਼ਲੀ ਡਿਜ਼ਾਈਨ ਵਿਦ ਅ ਡੈਸ਼। ਹੁਣ ਇੱਥੇ ਕੀ ਲਿਖਿਆ ਹੋਇਆ, ਹੀ ਸੈਟ ਆਊਟ ਟੂ ਡਿਜ਼ਾਈਨ ਦ ਡੈਸ਼ ਐਵਰ। ਤਾਂ ਉਹ ਕੀ ਸੀਗਾ, ਬਿਗੇਸਟ ਸ਼ਿਪ ਸੀਗਾ ਜੀ। ਤਾਂ ਕੀ ਕੀਤਾ ਹੋਇਆ, ਡਿਜ਼ਾਈਨ ਵਿਦ ਦ ਬਿਗੇਸਟ ਸ਼ਿਪ। ਤਾਂ ਇੱਕ ਬਹੁਤ ਵੱਡੀ ਸ਼ਿਪ ਦੇ ਨਾਲ ਤਿਆਰ ਕੀਤਾ ਗਿਆ ਸੀ। ਜਿੱਥੇ ਉਹ ਕਹਿ ਰਹੇ ਸੀਗੇ ਵਾਸ ਟੂ ਟੇਕ ਲੌਂਗ ਵੋਗ ਹੁੰਦਾ ਸਫਰ ਟੂ ਡੈਸ਼। ਕਿੱਥੋਂ ਤੱਕ ਦਾ ਸਫਰ ਸੀ। ਹੁਣ ਇੱਥੇ ਕੀ ਲਿਖਿਆ ਹੋਇਆ, ਬਿਗ ਇਨਫ ਟੂ ਕੈਰੀ ਫਿਊਲ ਟੂ ਗੈਟ। ਕਿੱਥੇ ਤੱਕ ਲੈ ਕੇ ਜਾ ਰਿਹਾ ਸੀ ਉਹ, ਆਸਟ੍ਰੇਲੀਆ। ਤੇ ਉੱਥੇ ਵੀ ਉਹਨਾਂ ਨੇ ਪੁੱਛਿਆ ਇੱਥੇ ਸੀਗਾ। ਤੇ ਇਸ ਤੋਂ ਬਾਅਦ ਉਹਨਾਂ ਨੇ ਕੁਐਸਚਨ ਦੇ ਵਿੱਚ ਪੁੱਛਿਆ ਸੀਗਾ 12 ਦੇ ਵਿੱਚ, ਕਹਿੰਦੇ ਅਨਪ੍ਰੋਫਿਟੇਬਲ ਸੀਗੀ ਤੇ ਗ੍ਰੇਟ ਸ਼ਿਪ ਨੇ ਕਦੇ ਵੀ ਕ੍ਰਾਸਡ ਨਹੀਂ ਕੀਤਾ ਸੀ। ਕੀ ਨਹੀਂ ਕ੍ਰਾਸ ਕੀਤਾ ਸੀ, ਇੱਥੇ ਲਿਖਿਆ ਅਮੰਗ ਅਦਰ ਥਿੰਗਸ ਸੂਇਜ਼ ਕਨਾਲ ਕਮ ਅਲੋਂਗ। ਉੱਥੇ ਉਹਨਾਂ ਨੇ ਉਹ ਕਹਿ ਰਹੇ ਨੇ ਵੀ ਉਹਨੇ ਉਹ ਚੀਜ਼ ਕਦੇ ਵੀ ਕ੍ਰਾਸ ਨਹੀਂ ਕਰੀ ਸੀ। ਬਟ ਉਸ ਤੋਂ ਬਾਅਦ ਉਹਨੇ ਕੀ ਕਰ ਲਈ ਸੀ, ਕ੍ਰਾਸ ਕਰ ਲਈ ਸੀ। ਕੀ ਕਰ ਲਈ ਸੀ ਉਹ, ਕੈਨਾਲ ਪਾਰਟਿਕੂਲਰ। ਠੀਕ ਹੈ ਜੀ, ਓਕੇ ਮੈਮ। ਕਲੀਅਰ ਬੱਚੇ ਸਾਰਿਆਂ ਨੂੰ ਪਹਿਲਾ ਪੈਸੇਜ। ਜੇ ਕਿਸੇ ਦਾ ਡਾਊਟ ਰਹਿ ਗਿਆ ਤਾਂ ਲੈ ਲਓ। ਨੋ ਮੈਮ। ਓਕੇ, ਮੂਵ ਕਰਦੇ ਆ ਸੈਕਿੰਡ ਦੇ ਉੱਪਰ। ਆਂਸਰ ਚੈੱਕ ਕਰੋ ਜੀ ਪਹਿਲਾਂ।
14 is E, 15 B, 16 G, 17 D, 18 H। ਤੇ ਜਿਹੜਾ ਇਹ ਪੈਰਾਗ੍ਰਾਫ ਆ 28 ਮਈ ਸੌਰੀ 27 ਵਾਲਾ ਪੇਪਰ ਸੀਗਾ ਜਿਹੜਾ ਮਈ ਦੇ ਵਿੱਚ, ਉਸ ਦੇ ਵਿੱਚ ਸੇਮ ਪੈਰਾਗ੍ਰਾਫ ਆਇਆ ਸੀ ਸੈਕਿੰਡ ਵਾਲਾ, ਠੀਕ ਹੈ। ਐਂਡ ਫਿਲਿਪਸ ਨੇ ਗਿਆ ਪਹਿਲਾ ਹੈਗਾ 19 ਮੇਲ ਆਰਡਰ ਕੰਪਨੀ ਪਲੱਸ ਹਾਈਫਨ ਨਾਲ, 20 ਚੇਨ ਸਟੋਰ, 21 buying offices, 22 celebration, 23 big family, 24 B, 25 C, 26 A। ਕਾਊਂਟ ਕਰੋ ਐਂਡ ਆਪਣਾ ਆਪਣਾ ਸਕੋਰ ਦੱਸ ਦਿਓ ਜੀ। ਮੈਮ 23 ਤੇ ਖਾਲੀ ਫੈਮਿਲੀ ਨਹੀਂ ਆ ਸਕਦਾ? ਨਹੀਂ ਜੀ, ਲਾਈਕ ਅ ਬਿਗ ਫੈਮਿਲੀ ਆਊਗਾ, ਵੱਡੀ ਫੈਮਿਲੀ। ਬਿਗ ਕੀ ਆ, ਉਹਦੀ ਕੁਆਲਿਟੀ ਦੱਸ ਰਿਹਾ, ਫੈਮਿਲੀ ਤਾਂ ਕੋਈ ਵੀ ਹੋ ਸਕਦੀ ਆ। 26 ਦਾ ਕੀ ਹੈ? ਇਹ ਬੱਚੇ ਇਹ ਮੈਮ ਓਕੇ ਜੀ। ਦੈਨ ਆਪਣੇ ਡਾਊਟਸ ਦੱਸ ਦਿਓ। 14 to 18 मैम 14। 14 15 मैम। okay, 14 and 15। ਜਿਹੜਾ ਉੱਥੇ ਉਹਨਾਂ ਨੇ ਵਰਡ ਨਹੀਂ ਲਿਖਿਆ 14 ਦੇ ਵਿੱਚ ਜੈਨਰੋਸਿਟੀ, ਉਹਦਾ ਮਤਲਬ ਹੁੰਦਾ ਕਿ ਇੱਕ ਕੁਆਲਿਟੀ ਹੋਣੀ ਜਦੋਂ ਆਪਾਂ ਬੀਇੰਗ ਅ ਕਾਈਂਡ ਬਣਦੇ ਆ, ਆਫਰਡ ਇਨ ਐਨ ਓਕੇਜ਼ਨ। ਠੀਕ ਹੈ ਜੀ। ਇਹਦੀ ਗੱਲ ਪਤਾ ਕਿਵੇਂ ਹੋਈ ਸੀ, ਹੁਣ ਈ ਪੈਰਾਗ੍ਰਾਫ ਦੇ ਵਿੱਚ ਦੇਖੋ, ਉੱਥੇ ਉਹਨਾਂ ਨੇ ਕੀ ਕਹਿੰਦੇ, ਫਾਰਮਰ ਸੇ ਹੰਟਰ ਆਲਵੇਜ਼ ਹੈਜ਼ ਅ ਹਾਰਟ। ਕਹਿੰਦੇ ਉਹਨਾਂ ਨੂੰ ਕਹਿੰਦਾ ਵੀ ਜਿਹੜੇ ਫਾਰਮਰ ਹੁੰਦੇ ਨੇ ਨਾ, ਉਹਨਾਂ ਕੋਲ ਹਮੇਸ਼ਾ ਦਿਲ ਹੁੰਦਾਗਾ। ਹੁਣ ਉਹਨਾਂ ਨੇ ਕੀ ਦੱਸਿਆ ਸੀ ਉਸ ਤੋਂ ਬਾਅਦ, ਕਹਿੰਦੇ ਵਨ ਡੇ ਇੱਕ ਸ਼ਾਪ ਸੀ, ਉੱਥੇ ਇੱਕ ਵੂਮਨ ਆਈ ਜਿਹਦੇ ਨਾਲ 2 ਬੱਚੇ ਸੀਗੇ ਸਮਾਲ, ਤੇ ਕਹਿੰਦੇ ਉਹ ਕੀ ਸੀ, ਕਲੀਨ ਤੇ ਟਾਈਡੀ ਡਰੈਸ ਸੀ, ਮਤਲਬ ਪਰ ਉਹ ਹੈਗੇ ਗਰੀਬ ਸੀ ਪਰ ਹੈਗੇ ਸਾਫ ਸੁਥਰੇ ਸੀ। ਦੈਟ ਵੀਕ ਵੀ ਹੈਡ ਅ ਸਪੈਸ਼ਲ ਔਨ ਅ ਬਿਗ ਬਾਰ ਚਾਕਲੇਟ ਔਨ ਦਾ ਵਨ ਸਕੇਲਿੰਗ। ਤੇ ਉਦੋਂ ਕੀ ਕਰ ਰਹੇ ਸੀਗੇ, ਬਿਗ ਬਾਰ ਚਾਕਲੇਟ ਨੂੰ ਸੇਲ ਦੀ ਕਰ ਰਹੇ ਸੀ। ਕਹਿੰਦੇ ਅ ਹਾਰਡ I heard that woman say her boy, no, your penny won't buy it। ਕਹਿੰਦੇ ਉੱਥੇ ਉਹ ਜਿਹੜੀ ਵੂਮਨ ਸੀ ਨਾ, ਆਪਦੇ ਬੱਚਿਆਂ ਨੂੰ ਕਹੀ ਜਾਂਦੀ ਸੀ ਵੀ ਆਪਾਂ ਇਹ ਚੀਜ਼ ਨਹੀਂ ਖਰੀਦ ਸਕਦੇ। ਕਹਿੰਦੇ ਨਾਲੇ ਉਹ ਬੱਚੇ ਦੇ ਕਹਿੰਦੇ ਸ਼ੂਜ਼ ਵੀ ਨਹੀਂ ਪਾਏ ਹੋਏ ਸੀ। ਸੋ ਕਹਿੰਦੇ so I went up to the boy said son have you got your penny। ਤੇ ਕਹਿੰਦੇ ਫਿਰ ਉਹਨੂੰ ਕੀ ਹੋਇਆ, ਫਿਰ ਅਸੀਂ ਉਹਨਾਂ ਨੇ ਕੀ ਕਰਿਆ, ਉਹਨੂੰ ਚਾਕਲੇਟ ਦੇਤੇ ਸੀਗੇ। ਮਤਲਬ ਕੀ ਹੋਇਆ ਸੀ ਕਿ ਉਹ ਕਹਿ ਰਹੀ ਸੀ, ਉਹਦੀ ਮਦਰ ਕਹਿ ਰਹੀ ਸੀ ਵੀ ਆਪਾਂ ਇਹ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦੇ, ਤੇ ਉਹ ਗਰੀਬ ਸੀ। ਪਰ ਫਾਰਮਰਸ ਨੇ ਕੀ ਕਰਿਆ ਸੀ, ਉਹਨਾਂ ਨੇ ਜਾ ਕੇ ਉਸ ਚੀਜ਼ ਨੂੰ ਉਹਨੂੰ ਉਹੀ ਦੇਤਾ ਵੀ ਚੱਲ ਤੂੰ ਰੱਖ ਲੈ, ਆਪਾਂ ਨਹੀਂ ਦੇ ਦਿੰਦੇ ਹੁੰਦੇ। ਤਾਂ ਇੱਥੇ ਕੀ ਦਿਖਾਇਆ, ਜੋਨਸਿਟੀ ਮਤਲਬ ਬੀਇੰਗ ਅ ਕਾਈਂਡ। ओके मैम। ਠੀਕ ਹੈ ਜੀ। मीनिंग नहीं समझी। मैम जिवें हुण आपां नूं इवें दे वर्ड नहीं ਇੱਕ पता ਟਾਈਪ हुंदे ਆਫ जिहड़े कई ਕੋਇਨ, वार ਅ ਸਮਾਲ ਸਮ ਆਫ ਮਨੀ। USA ਦਾ ਡਾਲਰ ਹੁੰਦਾ ਬੱਚੇ, ਉਹਨੂੰ ਕਹਿੰਦੇ ਹੁੰਦੇ ਆ।
ਮੈਮ 18 ਦੱਸਿਓ। 15 ਦੇਖ ਲੈਣੇ ਬੱਚੇ, ਦੇਨ ਆਪਾਂ ਅੱਗੇ ਕਰਾਂਗੇ 18। ਕਹਿੰਦੇ ਇਨੋਵੇਸ਼ਨ ਆਫ ਆਫਰ ਮੇਡ ਬਾਈ ਹੈਡ ਆਫ ਦਾ ਕੰਪਨੀ। ਕਹਿੰਦੇ ਕੰਪਨੀ ਦੇ ਹੈਡ ਨੇ ਇੱਕ ਆਫਰ ਬਣਾਇਆ ਸੀ। ਆਫਰ ਕੀ ਬਣਾਇਆ ਸੀ? ਬੀ ਪੈਰਾਗ੍ਰਾਫ ਚ ਆਨਸਰ ਇਹਦਾ ਬੀ ਸੀ। ਉੱਥੇ ਉਹਨਾਂ ਨੇ ਕੀ ਕਹਿਤਾ ਸੀਗਾ ਵੀ ਜੇ ਤੁਸੀਂ ਸਾਡੀ ਚੀਜ਼ ਤੋਂ ਸੈਟੀਸਫਾਈ ਨਹੀਂ ਹੋ ਰਹੇ ਤਾਂ ਅਸੀਂ ਤੁਹਾਨੂੰ ਕੀ ਦੇ ਦਾਂਗੇ? ਤੁਹਾਡੇ ਸਾਰੇ ਪੈਸੇ ਵਾਪਸ ਕਰ ਦਾਂਗੇ। ਤੇ ਕਿਹਾ ਕਿਨੇ ਸੀ? ਐਨ ਹੰਟਰ, ਜਿਹੜਾ ਕੀ ਸੀਗਾ ਇੱਕ ਕੰਪਨੀ ਦਾ ਕੀ ਸੀਗਾ? ਹੈਡ ਸੀਗਾ। ਤਾਂ ਇੱਕ ਇਨੋਵੇਸ਼ਨ ਹੀ ਸੀ ਵੀ ਜੇ ਤੁਸੀਂ ਸਾਡੀ ਸਰਵਿਸ ਤੋਂ ਸਾਡੀ ਚੀਜ਼ ਤੋਂ ਸੈਟੀਸਫਾਈ ਨਹੀਂ ਹੈਗੇ ਅਸੀਂ ਤੁਹਾਨੂੰ ਸਾਰੇ ਪੈਸੇ ਵਾਪਸ ਕਰ ਦਾਂਗੇ। ਕਲੀਅਰ ਬੀ? ਮੈਮ 15 ਜਿਹੜੀ ਹੈਡ ਪ੍ਰਵੀਨ। ਵਾਲੀ ਲਾਈਨ ਆ ਉਹ ਕਿੱਥੇ ਆ ਵੀ ਉਹ ਹੈਡ ਸੀਗਾ ਉਹ ਵਾਲੀ ਲਾਈਨ ਲੱਭੀ। ਬਿਜ਼ਨਸ ਹਿਸਟੋਰੀਅਨ। ਓਕੇ ਮੈਮ। ਨਾਲੇ ਉਹਨਾਂ ਨੇ ਲਿਖਿਆ ਹੋਇਆ ਨਾ ਜਿਹਨੇ ਕਹਿੰਦੇ ਇਸਟੈਬਲਿਸ਼ਡ ਕੀਤਾ ਸੀ। ਹੁਣ ਕਿਸੇ ਚੀਜ਼ ਨੂੰ ਮੈਂ ਕੋਈ ਵੀ ਆਪਦਾ ਬਿਜ਼ਨਸ ਉਹਨੂੰ ਇਸਟੈਬਲਿਸ਼ਡ ਕਰ ਰਹੀ ਹਾਂ ਮਤਲਬ ਉਹਦਾ ਓਨਰ ਆ ਨਾ ਮੈਂ। ਯੈਸ ਮੈਮ। ਮੈਮ ਠੀਕ ਹੈ। ਕੰਪਨੀ ਦੀ ਇਹਦੇ ਵਿੱਚ ਗੱਲ ਹੀ ਨਹੀਂ ਕੀਤੀ ਤਾਈਓ ਕਨਫਿਊਜ਼ ਹੋ ਜਾਂਦੇ ਮੈਮ ਇਹੋ ਜੀ ਟਾਈਪ 'ਚ। ਬਿਜ਼ਨਸ ਹੈ ਕੰਪਨੀ ਦਾ। ਬਿਜ਼ਨਸ ਕੰਪਨੀ ਇੱਕੋ ਹੀ ਹੁੰਦਾ ਬੱਚੇ। ਯੈਸ ਮੈਮ। ਉਸ ਤੋਂ ਬਾਅਦ 18 ਕਹਿੰਦੇ ਫਾਰਮਰ ਵਰ ਸੋਲਡ ਟੂ ਅ ਪ੍ਰਾਈਵੇਟ ਓਨਡ ਕੰਪਨੀ। ਕਹਿੰਦੇ ਕੰਪਨੀ ਉਹ ਕਿਸੇ ਹੋਰ ਨੂੰ ਦੇਤੀ ਸੀ। ਇਹਦੀ ਗੱਲ ਹੋਈ ਹੈ ਐਚ ਪੈਰਾਗ੍ਰਾਫ ਦੇ ਵਿੱਚ। ਐਚ ਪੈਰਾਗ੍ਰਾਫ ਦੇ ਵਿੱਚ ਕਿੱਥੇ ਲਿਖੀ ਹੋਈ ਹੈ ਜੀ ਇਸ ਦੀ ਗੱਲ? ਪਹਿਲੀਆਂ 3 ਲਾਈਨਾਂ ਦੇ ਵਿੱਚ। ਕਹਿੰਦੇ we are celebrating 100 years because we can and because we should. Farmer almost did not pull through one economic crisis by the middle 1980. It has stored across the country. It has acquired the South Iceland. ਫਿਰ ਉਹਨੂੰ ਕਿਹਨੂੰ ਦੇਤਾ ਸੀ? ਕਿਸੇ ਹੋਰ ਚੀਜ਼ ਨੂੰ ਵੇਚਤਾ ਸੀ। ਸੇਲ ਦੀ ਟੌਪਿੰਗ ਕਿੰਨੀ ਸੀ? $375 ਮਿਲੀਅਨ ਜੀ। ਜਿਹੜੇ ਕਿਹਦੇ ਦੁਆਰਾ ਲਏ ਗਿਆ ਸੀ? ਇੱਕ ਚੇਸ ਕਾਰਪੋਰੇਸ਼ਨ। ਮਤਲਬ ਉਹ ਕੀ ਸੀ? ਇੱਕ ਪ੍ਰਾਈਵੇਟ ਕੰਪਨੀ ਸੀਗੀ ਜੀ। ਠੀਕ ਹੈ ਗਗਨ। ਯੈਸ ਮੈਮ। 19 to 23 ਮੈਮ 19। ਮੈਮ 20। ਮੈਮ ਜਿਨ੍ਹਾਂ ਦੇ ਨਾਲ 19 ਕੋਆਪਰੇਸ਼ਨ ਲੱਗਦਾ ਹੈ ਉਹ ਸਾਰੀਆਂ ਪ੍ਰਾਈਵੇਟ ਕੰਪਨੀਆਂ ਹੁੰਦੀਆਂ ਨੇ। ਹਾਂਜੀ। 19 ਕਹਿੰਦੇ farmers was first founded as a dash. ਕੀ ਫਾਊਂਡ ਕੀਤਾ ਸੀ ਦੱਸੋ ਜੀ? ਆਨਸਰ ਸੀ ਮੇਲ ਆਰਡਰਡ ਕੰਪਨੀ। ਗੱਲ ਕਿੱਥੇ ਹੋਈ ਸੀ? ਇਹ ਪੈਰਾਗ੍ਰਾਫ। ਇਹ ਪੈਰਾਗ੍ਰਾਫ ਦੀ ਪਹਿਲੀ ਲਾਈਨ। ਠੀਕ ਹੈ ਜੀ। ਉੱਥੇ ਉਹਨਾਂ ਨੇ ਲਿਖਿਆ ਸੀ ਆਕਲੈਂਡ ਤੇ ਆਕਲੈਂਡ ਵੀ ਆਪਣੇ ਕੋਲ ਪਿਆ ਨਾ। ਉੱਥੇ ਉਹਨਾਂ ਨੇ ਲਿਖਿਆ ਸੀ ਇਨ ਫੋਰਟ ਸਟਰੀਟ ਆਕਲੈਂਡ। ਇੱਥੇ ਉਹਨਾਂ ਨੇ ਸਟਰੀਟ ਪਾਤਾ ਉੱਥੇ ਉਹਨਾਂ ਨੇ ਸਟਰੀਟ ਦਾ ਨਾਮ ਨਹੀਂ ਦਿੱਤਾ ਸੀ ਜੀ। ਓਕੇ ਮੈਮ। ਠੀਕ ਹੈ ਜੀ। 19 ਤੋਂ ਇਲਾਵਾ ਕਿਹੜਾ ਸੀ? 20 ਮੈਮ। 20 ਕਹਿੰਦੇ ਸੀ farmers developed fast and bought one dash then. ਕਹਿੰਦੇ ਫਿਰ ਉਹਨਾਂ ਨੇ ਕੀ ਖਰੀਦ ਲਿਆ ਸੀਗਾ? ਆਨਸਰ ਇਸ ਚੇਨ ਸਟੋਰ। ਤੇ ਲੋਕੇਸ਼ਨ ਕਿੱਥੇ ਹੈ ਜੀ ਇਸ ਦੀ? ਉਹੀ ਸੈਕਿੰਡ ਲਾਈਨ ਆਉਤੀ ਮੈਮ। ਦੈਨ ਬ੍ਰਾਂਚ ਐਕਸਟੈਂਸ਼ਨ। ਉਹਨਾਂ ਨੇ ਸੇਮ ਲਿਖਿਆ ਹੋਇਆ ਨਾ। ਕਹਿੰਦੇ ਉਹਨਾਂ ਨੇ ਬ੍ਰਾਂਚ ਕੀ ਕਰ ਲਈ ਸੀ? ਐਕਸਟੈਂਡ ਕਰ ਲਈ ਸੀ। ਤੇ ਬਾਈ ਕੀ ਕਰ ਲਿਆ ਸੀ? ਇੱਕ ਚੇਨ ਸਟੋਰ ਆ ਪਿਆ। ਪਰਚੇਜ਼ ਆਫ ਗ੍ਰੀਨ ਕ੍ਰੋਕਲੇਟ ਚੇਨ ਸਟੋਰ ਆ ਉਹਨਾਂ ਦੇ ਨਾਮ ਸੀ। ਪਰ ਇਹ ਕੀ ਸੀ? ਖਰੀਦਿਆ ਤਾਂ ਚੇਨ ਸਟੋਰ ਸੀ। ਜੇ ਸਾਰਾ ਲਿਖਦੇ ਤਾਂ 5 ਵਰਡਸ ਬਣ ਜਾਣੀ ਸੀ ਤੇ ਆ ਆਪਣੇ ਆਪ ਚ ਕੰਪਲੀਟ ਸੀਗਾ। ਠੀਕ ਹੈ ਜੀ। ਯੈਸ ਮੈਮ। ਐਂਡ 21 ਦੇਖ ਲਓ। 21 ਕੀ ਕਹਿ ਰਿਹਾ ਸੀ? ਕਹਿੰਦੇ ਡਿਊਰਿੰਗ ਓਵਰਸੀਜ਼ ਐਕਸਪੈਂਸ਼ਨ ਫਾਰਮਰ ਸੈਟਅਪ ਡੈਸ਼। ਸੈਟਅਪ ਕੀ ਕੀਤਾ ਸੀ? ਬਾਇੰਗ ਆਫਿਸਿਸ ਸੈਟਅਪ ਕਰਦੇ ਸੀ। ਇਹੀ ਪੈਰਾਗ੍ਰਾਫ ਲਾਸਟ ਲਾਈਨ ਉੱਥੇ ਉਹਨਾਂ ਨੇ ਲਿਖਿਆ ਸੀ ਇਸਟੈਬਲਿਸ਼ਡ ਲਿਖਿਆ ਸੀ। ਉੱਥੇ ਲਿਖਿਆ ਸੀ ਸੈਟਅਪ ਕੀ ਕੀਤੇ ਸੀ? ਬਾਇੰਗ ਆਫਿਸਿਸ। ਬਾਇੰਗ ਮੈਮ ਕਾਹਤੋਂ ਲਿਖਿਆ ਇਹਦੇ ਅੱਗੇ ਆਪਾਂ? ਇਕੱਲੇ ਆਫਿਸਿਸ ਨਹੀਂ ਆ ਨਹੀਂ ਜੀ ਸਕਦਾ ਸੀਗਾ ਵੀ? ਪਾਰਟਿਕੂਲਰ ਟਾਈਪ ਹੈ ਜੀ ਬਾਇੰਗ ਆਫਿਸਿਸ। ਠੀਕ ਹੈ ਜੀ। ਦੈਨ ਹੁਣ ਤੁਸੀਂ ਦੱਸੋਗੇ ਆਪਣੇ 24 to 26 ਡਾਊਟ। 23 ਸਮਝਾਇਓ। ਮੈਂ ਤਾਂ ਖਾਲੀ ਫੈਮਿਲੀ ਲਿਖਿਆ ਸੀ ਮੈਮ। ਉਹਨਾਂ ਨੇ ਲਿਖਿਆ ਸੀ ਕਹਿੰਦੇ ਉਹਦੇ ਅਕੋਰਡਿੰਗ ਜਿਹੜੇ ਫਾਰਮਰ ਸੀਗੇ ਲਾਈਕ ਅ ਡੈਸ਼ ਫॉर EMPLOYEES। EMPLOYEES ਵਾਸਤੇ ਕੀ ਸੀ?
ਇੱਕ ਬਿਗ ਫੈਮਿਲੀ ਸੀਗੇ ਜੀ, ਉਹਨਾਂ ਨੇ ਪ੍ਰੋਪਰ ਗੱਲ ਆਪਾਂ ਨੂੰ ਕਿੱਥੇ ਲਿਖੀ ਹੋਈ ਸੀ, ਪੈਰਾਗ੍ਰਾਫ H, ਜਿਸ ਨਾ ਫਾਰਮਰਸ ਵਾਸ ਲਾਈਕ ਅ ਬਿਗ ਫੈਮਿਲੀ। ਤੁਸੀਂ ਬਿਗ ਕਿਵੇਂ ਕੱਟ ਦੋਗੇ ਜੀ? ਜਦੋਂ ਉਹਨਾਂ ਨੇ ਪ੍ਰੋਪਰ ਆਪਾਂ ਨੂੰ ਪੁੱਛਿਆ ਹੋਇਆ ਨਾ ਲਾਈਕ ਅ, ਤਾਂ ਆਪਾਂ ਪੂਰਾ ਲਿਖਾਂਗੇ। ਬਿਗ ਫੈਮਿਲੀ ਆਪਾਂ ਬਿਗ ਕਿਉਂ ਕੱਟਾਂਗੇ? ਜਿਹੜੀ ਚੀਜ਼ ਪ੍ਰੋਪਰ ਦਿੱਤੀ ਹੋਈ ਉਹਨੂੰ ਆਪਾਂ ਕੱਟ ਨਹੀਂ ਨਾ ਸਕਦੇ। ਜੇ ਵਨ ਵਰਡ ਹੁੰਦਾ ਆਪਾਂ ਤਾਂ ਵੀ ਕੱਟ ਦਿੰਦੇ ਵੀ ਚਲੋ ਫੈਮਿਲੀ ਕੱਲਾ ਆ ਜਾਊਗਾ, ਪਰ ਉਹਨਾਂ ਨੇ ਆਪਾਂ ਨੂੰ ਵਰਡ ਲਿਮਿਟ ਵੀ no more than 3 words ਦਿੱਤੀ ਹੋਈ ਸੀ ਮੇ ਵੀ। ਠੀਕ ਹੈ ਜੀ। then 22 ਹੈਗਾ farmers held a dash once a year। ਕੀ held ਕਰਦੇ ਸੀ? answer is celebration। ਇੱਕ celebration ਕੀਤੀ ਜਾਂਦੀ ਸੀ ਜਿਸ ਦੀ ਗੱਲ ਹੋਈ ਹੈ ਪੈਰਾਗ੍ਰਾਫ F। ਦੇਖੋ ਜੀ ਉੱਥੇ ਉਹਨਾਂ ਨੇ ਕਿਹਾ an annual। annual ਕੀ ਹੁੰਦਾ? ਜਿਹੜੀ ਸਾਲ ਦੇ ਵਿੱਚ ਹੁੰਦੀ ਹੈ ਇੱਕ ਵਾਰੀ। ਉੱਥੇ ਲਿਖਿਆ ਹੋਇਆ once a year, ਮਤਲਬ annual ਕੀ ਹੋ ਗਿਆ? celebration। ਠੀਕ ਹੈ ਬੱਚਾ ਜੀ। 25 मैम मैम। मैं पता 21 ਵਾਲੇ ਚ ਕਿਉਂ ਮੈਂ ਹੋਊਗੀ ਮੈਮ, ਮੈਂ ਨਾ ਇਹਦਾ 21 ਦਾ ਸੀ ਤੋਂ ਲਾਇਆ ਸੀ ਆਨਸਰ। ਸੀ ਦੀ ਫਰਸਟ ਲਾਈਨ ਚ ਖਾਲੀ ਮੇਲ ਆਰਡਰ। ਨਹੀਂ ਜੀ 25 ਉੱਥੇ 25 25 ਦੇਖ ਲਓ ਜੀ। ਕਹਿੰਦੇ ਐਨ ਅਨਪ੍ਰੈਜ਼ੈਂਟ ਸਟੇਟਮੈਂਟ ਮੇਡ ਬਾਈ ਫਾਰਮਰਸ। ਇਹਦਾ ਮਤਲਬ ਹੁੰਦਾ ਜੀ ਬੇਮਿਸਾਲ। ਕਹਿੰਦੇ ਇੱਕ ਬੇਮਿਸਾਲ ਸਟੇਟਮੈਂਟ ਬਣਾਈ ਗਈ ਸੀ ਫਾਰਮਰਸ ਦੁਆਰਾ। ਕੀ ਸੀ ਉਹ ਸਟੇਟਮੈਂਟ? ਜਿਵੇਂ ਆਪਾਂ ਬੀ ਪੈਰਾਗ੍ਰਾਫ ਚ ਪੜ੍ਹ ਕੇ ਗਏ ਸੀ। ਉਹ ਕਹਿੰਦੇ ਵੀ ਜੇ ਤੁਸੀਂ ਸਾਡੇ ਤੋਂ ਸੈਟੀਸਫਾਈ ਨਹੀਂ ਨਾ ਹੁੰਦੇ, ਅਸੀਂ ਤੁਹਾਨੂੰ ਤੁਹਾਡੇ ਸਾਰੇ ਪੈਸੇ ਵਾਪਿਸ ਕਰ ਦਾਂਗੇ। ਮਤਲਬ ਇਹ ਕੀ ਸੀ? ਇੱਕ ਬੇਮਿਸਾਲ ਸਟੇਟਮੈਂਟ ਸੀਗੀ। ਇੱਥੇ ਇਹਨਾਂ ਨੇ ਉਹਨਾਂ ਨੂੰ ਇਹ ਮੰਨਿਆ ਹੋਇਆ। ਤੇ ਕਿਹਨੇ ਕਹੀ ਸੀ? ਜਿਹੜਾ ਆਪਾਂ ਨੂੰ ਪਰਸਨ ਦਾ ਨਾਮ ਦਿੱਤਾ ਹੋਇਆ ਆ ਵਾਲਾ। ਠੀਕ ਹੈ, ਐਨ ਹੰਟਰ। ਕਲੀਅਰ ਬੱਚੇ? ਯੈਸ ਮੈਮ। ਬੀ ਸੈਕਿੰਡ ਪੈਰਾਗ੍ਰਾਫ ਕੋਈ ਡਾਊਟ? ਤੇ ਸੈਕਿੰਡ ਪੈਰਾਗ੍ਰਾਫ ਪਲੀਜ਼ ਦੁਬਾਰਾ ਕਰੋ, ਕਰ ਲਿਓ, ਬਹੁਤ ਇੰਪੋਰਟੈਂਟ ਹੈ ਜੀ। 24 24 ਕਹਿੰਦੇ ਪ੍ਰੋਡਕਟ ਬਿਕਮ ਵਰਸ। ਵਰਸ ਹੁੰਦਾ ਬਹੁਤ ਮਾੜਾ ਬਣ ਜਾਣਾ, ਖਰਾਬ ਹੋ ਜਾਣਾ। ਐਜ਼ ਅ ਰੋਂਗ ਐਸਪੈਕਟ ਫੋਕਸਡ। ਕਹਿੰਦੇ ਜਿਹੜਾ ਪ੍ਰੋਡਕਟ ਸੀ ਉਹ ਖਰਾਬ ਹੋ ਗਿਆ ਸੀ, ਮਾੜਾ ਬਣ ਗਿਆ ਸੀ। ਕਿਉਂ? ਕਿਉਂਕਿ ਉਹਨਾਂ ਨੇ ਕੀ ਕਰ ਲਿਆ ਸੀ? ਰੋਂਗ ਪ੍ਰੋਡਕਟ ਰੋਂਗ ਐਸਪੈਕਟ ਦੇ ਉੱਤੇ ਫੋਕਸ ਕਰ ਰਿਹਾ ਸੀ। ਆਨਸਰ ਹੈਗਾ ਬੀ। ਰੋਡ ਨੇ ਇਹ ਗੱਲ ਕਹੀ ਹੈ। ਤੇ ਕਈ ਕਿਵੇਂ? ਹੁਣ ਉੱਥੇ ਉਹਨਾਂ ਨੇ 25 ਦੀ ਗੱਲ ਬੱਚੇ ਉਹਨਾਂ ਨੇ ਕਰੀ ਹੋਈ ਹੈ ਪੈਰਾਗ੍ਰਾਫ ਬੀ ਪੈਰਾਗ੍ਰਾਫ ਦੇ ਵਿੱਚ ਕਰੀ ਹੋਈ ਹੈ, ਜਿੱਥੇ ਉਹ ਆਪਾਂ ਨੂੰ ਕੀ ਕਹਿ ਰਹੇ ਸੀਗੇ? ਕਹਿੰਦੇ ਉਹਨਾਂ ਦਾ ਫੋਕਸ ਕੀ ਸੀਗਾ? ਇੱਕ ਮਿੰਟ ਜੀ। ਹੈਲੋ ਮੈਮ। ਹਾਂਜੀ ਮੈਮ ਅੱਜ ਨਾ ਨੈਟਵਰਕ ਪ੍ਰੋਬਲਮ ਸੀ, ਕਲਾਸ ਜੁਆਇਨ ਨਹੀਂ ਹੋਈ। ਮੈਨੂੰ ਰਿਕਾਰਡਡ ਲੈਕਚਰ ਮਿਲ ਜੂ ਅੱਜ ਦਾ? ਓਕੇ ਰਜੇ, ਮੈਮ ਨੂੰ ਮੈਸੇਜ ਕਰ ਦਿਓ। ਹਾਂਜੀ ਮੈਮ, ਕਲਾਸ ਹੁਣੇ ਉਹ ਨੈਟਵਰਕ ਸੀ ਪ੍ਰੋਬਲਮ, ਹੁਣੇ ਜੁਆਇਨ ਹੋਈ ਸੀ। ਓਕੇ ਜੀ। ਦੈਨ ਜੀ ਪੈਰਾਗ੍ਰਾਫ ਚ ਇਹਦੀ ਗੱਲ ਬੱਚੇ 24 ਦੀ, ਜਿੱਥੇ ਉਹ ਕੀ ਕਹਿ ਰਹੇ ਨੇ? ਆ ਦੇਖੋ, ਉਹ ਕਹਿੰਦੇ ਸੀ ਵੀ ਸਾਡਾ ਪਹਿਲੀ ਕੀ ਸੀਗੀ? we were first price point ਕੀ ਸੀਗਾ? focused। we were not fashion focused। ਸਾਡਾ ਪਹਿਲਾ ਫੋਕਸ ਕਿਤੇ ਹੋਣਾ ਸੀ? ਪ੍ਰਾਈਸ ਤੇ ਹੋਣਾ ਸੀ, ਫੈਸ਼ਨ ਤੇ ਨਹੀਂ ਹੋਣਾ ਸੀ। ਬਟ ਕੀ ਹੋ ਗਿਆ ਸੀ? ਉਹਨਾਂ ਦਾ ਫੋਕਸ ਅਲੱਗ ਚੀਜ਼ ਤੇ ਹੋ ਗਿਆ ਸੀ। we put an trial, we thought it was really lovely, but the uptake was not, but we thought it would be, it is gone what customer wants। ਪਰ ਉਹਨਾਂ ਨੇ ਕਿਹਾ ਸੀ ਵੀ ਚਲੋ ਇੱਕ ਟਰਾਈ ਕਰਦੇ ਆ, ਪਰ ਜਦੋਂ ਉਹਨਾਂ ਨੇ ਟਰਾਈ ਕਰਿਆ ਉਹ ਕੀ ਹੋ ਗਈ? ਗੜਬੜ ਹੋ ਗਈ। ਤਾਂ ਮਤਲਬ ਰੋਂਗ ਐਸਪੈਕਟ ਨੂੰ ਉਹਨਾਂ ਨੇ ਫੋਕਸ ਕਰ ਲਿਆ ਸੀ। ਠੀਕ ਹੈ ਜੀ। ਓਕੇ ਮੈਮ। ਹੋਰ ਕੋਈ ਡਾਊਟ ਬੱਚੇ? ਮੈਮ 26 ਕਹਿੰਦੇ ਕਰੈਕਟਰ ਆਫ ਕੰਪਨੀ ਵਾਸ ਚੇਂਜ। ਕੰਪਨੀ ਦਾ ਕਰੈਕਟਰ ਹੀ ਬਦਲਿਆ ਗਿਆ ਸੀ। ਕਿਹਨੇ ਕਹੀ ਸੀ? ਏ ਨੇ ਗੱਲ ਕਹੀ ਸੀ। ਕਿਵੇਂ ਕਹੀ ਸੀ? ਜਦੋਂ ਫਾਰਮਰਸ ਦੀ ਕੰਪਨੀ ਕਿਸੇ ਹੋਰ ਨੇ ਲੈ ਲਈ ਸੀ। ਹੁਣ ਪਹਿਲਾਂ ਕਰੈਕਟਰ ਕੌਣ ਸੀ? ਫਾਰਮਰ ਸੀ। ਬਾਅਦ ਚ ਉਹਨੂੰ ਲੈ ਕੇ ਨਹੀਂ ਲਿਆ, ਇੱਕ ਹੋਰ ਕਾਰਪੋਰੇਸ਼ਨ ਨੇ ਲੈ ਲਿਆ। ਤਾਂ ਕਹਿੰਦੇ ਉਹ ਕੰਪਨੀ ਦਾ ਕੀ ਹੋ ਗਿਆ ਜੀ? ਕਰੈਕਟਰ ਹੀ ਬਦਲਿਆ ਗਿਆ। ਆਹ ਸੀ ਦੀ ਗੱਲ ਐਚ ਪੈਰਾਗ੍ਰਾਫ। ਠੀਕ ਹੈ ਜੀ। ਓਕੇ ਮੈਮ।
Second paragraph, any doubt to anyone? No, ma'am. Okay, then move ਕਰਦੇ ਹਾਂ third ਦੇ ਉੱਪਰ। ਥਰਡ ਦੇ ਆਨਸਰ ਚੈੱਕ ਕਰਦੇ ਜਿਹਦੇ ਵਿੱਚ ਪਹਿਲਾਂ ਸੀਗੇ ਜੀ ਆਪਾਂ ਨੂੰ ਕੁਐਸਚਨ ਟਾਈਪ ਮੈਚ ਦਾ ਇਨਫੋਰਮੇਸ਼ਨ ਦੈਨ ਨੋ ਮੋਰ ਦੈਨ 2 ਵਰਡਸ ਐਂਡ ਲਾਸਟ ਸੀਗੇ MCQ। ਪਹਿਲਾਂ ਦੇ ਸੌਰੀ ਹਾਂਜੀ ਹਾਂਜੀ ਸਹੀ ਆ 24B 27B 28C 9F 30A 31 starch 32 fermentation 33 condensation 34 polymer 35B 36C 37 and 8 ਦੋਨੇ A ਤੇ D 39 40 A C ਇਹ ਇਧਰ ਆਰਡਰ ਹੋ ਸਕਦੇ ਸੀ। ਮੈਮ 39 ਦੱਸਿਓ। A C ਠੀਕ ਹੈ ਜੀ ਕਾਊਂਟ ਕਰੋ ਬੱਚੇ। $29. $29, ma'am. $24. ਮੈਮ 24 ਆਏ ਟੋਟਲ। ਠੀਕ ਹੈ ਬੱਚੇ ਇੱਕ ਵਾਰੀ ਟੋਟਲ ਭੇਜ ਦਿਓ ਸਾਰੇ ਮੈਨੂੰ ਆਪਣਾ ਪਤਾ ਲੱਗ ਜੇ ਵੀ ਕਿਹਦਾ ਟੋਟਲ ਕਿੰਨਾ ਹੈ ਤਿੰਨੇ ਪੈਸੇ ਦਾ ਟੋਟਲ। ਕੋਈ ਗੱਲ ਨਹੀਂ ਬੱਚੇ ਅੱਜ ਥੋੜਾ ਜਿਹਾ ਲੈਵਲ ਹਾਰਡ ਸੀਗਾ ਰੀਡਿੰਗ ਦਾ ਨੋ ਪ੍ਰੋਬਲਮ। ਸਾਰੇ ਟੋਟਲ ਭੇਜ ਦਿਓ ਪਲੀਜ਼। ਜਿਹੜਿਆਂ ਦੇ ਤਾਂ 23 ਪਲੱਸ ਆ ਰਹੇ ਨੇ ਉਹਨਾਂ ਦਾ ਵੈਲ ਐਂਡ ਗੁੱਡ ਆ। ਜਿਹੜਿਆਂ ਦਾ 23 ਤੋਂ ਘੱਟ ਹੈ ਉਹਨਾਂ ਨੂੰ ਥੋੜੀ ਜਿਹੀ ਪ੍ਰੈਕਟਿਸ ਦੀ ਲੋੜ ਆ ਬੱਚੇ ਕਿਉਂਕਿ ਜੇ 6 ਲੈ ਗਏ ਪੈਸੇ ਜਾਂਦੇ ਤਾਂ ਆਰਾਮ ਨਾਲ ਪੇਪਰ 'ਚ ਤਾਂ ਸਕੋਰ ਕਰ ਹੀ ਲਓਗੇ। ਹੁਣ ਜੀ ਆਪਣੇ ਆਪਣੇ ਡਾਊਟ ਦੇ ਦਿਓ। ਮੈਮ 32 33 ਦੱਸ ਦਿਓ ਦੋਵੇਂ। 27 to 30 ਦੇ ਦਿਓ। ਓਕੇ 20 ਕਿਹੜਾ ਬੱਚੇ 7 ਕੇ 8 7 ਮੈਮ। ਓਕੇ 27 ਦੈਨ ਫਿਰ 31 to 34 ਵੀ ਦੱਸ ਦਿਓ ਨਾਲ ਹੀ। 31 ਮੈਮ 31 32 32 ਮੈਮ 33 35 to 29, 40 29 39 to 40 sorry 36 to 40 ਵਾਲਿਆਂ ਚੋਂ Ma'am, 37. 39 to 40 31 and 40 yes ਮੈਮ। ਓਕੇ ਜੀ 37 and 38 ਓਕੇ ਜੀ ਠੀਕ ਹੈ ਜੀ। ਦੈਨ ਹੁਣ ਦੇਖਦੇ ਹਾਂ ਜੀ ਪਹਿਲਾਂ ਦੇਖੋ 27 ਕਹਿੰਦੇ ਸਾਇੰਟਿਸਟ ਮੈਨੇਜ ਟੂ ਕਿਹਨੂੰ ਕਰਨ ਕੇ ਆਨਸਰ ਹੈਗਾ ਪ੍ਰੋਡਿਊਸ ਪਲਾਸਟਿਕ ਫਰੋਮ ਪਲਾਂਟ। ਸਾਇੰਟਿਸਟ ਕਿਹੜੀ ਚੀਜ਼ ਨੂੰ ਮੈਨੇਜ ਕਰਨਗੇ ਵੀ ਜਿਹੜੀ ਪਲਾਸਟਿਕ ਪ੍ਰੋਡਿਊਸ ਹੁੰਦੀ ਆ। ਪਹਿਲੀਆਂ ਲਾਈਨਾਂ ਦੇਖੋ A dozen years ago, scientists ਕੀ ਕਰ ਰਹੇ ਨੇ idea converting lactic acid made from corn into plastic while examining
possible new use for materials produced from corn ਕਹਿੰਦੇ ਉਹ ਸੋਚ ਰਹੇ ਨੇ ਵੀ ਜਿਵੇਂ corn into plastic ਮਤਲਬ ਜਿਹੜੀ ਪਲਾਸਟਿਕ ਪ੍ਰੋਡਿਊਸ ਹੋ ਰਹੀ ਆ ਉਹਦੇ ਨਾਲ ਹੀ ਗੱਲ ਕਰ ਰਹੇ ਨੇ ਨਾ ਜੀ ਸਾਇੰਟਿਸਟ ਕਿਹੜੀ ਚੀਜ਼ ਨੂੰ ਮੈਨੇਜ ਕਰਨਗੇ ਵੀ ਜਿਹੜੀ ਪਲਾਸਟਿਕ ਪ੍ਰੋਡਿਊਸ ਹੁੰਦੀ ਆ ਪਲਾਂਟ ਦੇ ਦੁਆਰਾ ਕਲੀਅਰ 27 27 clear Yes, ma'am. okay then 29 ਸੀ nature work is used for ਕਿਹਦੇ ਲਈ ਉਹਨੂੰ use ਕੀਤਾ ਜਾਂਦਾ ਆਨਸਰ ਹੈਗਾ ਰੈਪਿੰਗ ਪ੍ਰੋਡਕਟਸ ਰੈਪਿੰਗ ਹੁੰਦਾ ਆਪਾਂ ਕਿਸੇ ਚੀਜ਼ ਨੂੰ ਕਵਰ ਨਹੀਂ ਕਰਦੇ ਹੁੰਦੇ ਇਹਦੀ ਗੱਲ ਹੋਈ ਹੈ ਜੀ 30 ਦੀ 29 ਦੀ ਪੈਰਾਗ੍ਰਾਫ B ਲਾਸਟ ਲਾਈਨ ਦੇਖੋ ਜੀ ਉੱਥੇ ਉਹਨਾਂ ਨੇ ਲਿਖਿਆ ਹੋਇਆ nature works नेचर वर्क्स पैकेजिंग करना मतलब ਉਹਨੂੰ ਰੈਪ ਕਰਨਾ ਕਵਰ ਕਰ ਦੇਣਾ क्लियर जी 29 भी then ਅਗਲਾ ਡਾਊਟ ਸੀਗਾ ਤੁਹਾਡਾ ਜੀ 31 32 33 ਹੁਣ ਦੇਖੋ ਕਹਿੰਦੇ ਕਾਰਨ ਤੋਂ ਕੀ ਬਣ ਰਿਹਾ ਸੀ ਅੱਗੇ ਉਹਨਾਂ ਨੇ ਕੀ ਕਿਹਾ ਸੀਗਾ ਸਟਾਰਚ ਬਣ ਰਹੀ ਸੀ ਇਸ ਦਾ ਫਲੋ ਚਾਰਟ ਤੁਹਾਨੂੰ ਮਿਲੂਗਾ ਡੀ ਪੈਰਾਗ੍ਰਾਫ ਜਿੱਥੇ ਉਹ ਕੀ ਕਹਿ ਰਹੇ ਨੇ ਦੇਖੋ ਜੀ the process of making natural works begin to renewable resource such as corn is milled corn ਨੂੰ ਕੀ ਕਰਦੇ ਨੇ ਮਿਲਡ ਕਰਦੇ ਨੇ separating starch ਫਿਰ ਉਹ ਤੋਂ ਕੀ ਬਣਾਉਣਾ starch ਨੂੰ ਉਹਦੇ ਵਿੱਚੋਂ ਕੱਢਣਾ ਤਾਂ ਕੀ ਬਣ ਰਹੀ ਹੈ ਫਿਰ starch ਠੀਕ ਹੈ ਜੀ ਨਾਲ ਨਾਲ ਆਪਣਾ ਫਲੋ ਚਾਰਟ ਓਪਨ ਕਰ ਲਓ ਫਿਰ ਉਹ ਕਹਿੰਦੇ ਨੇ ਅਨਰਿਫਾਈਡ ਜਿਹੜੀ ਡੈਸ਼ ਨੂੰ ਕੀ ਕਰਦੇ ਨੇ ਲੈਕਟਿਕ ਐਸਿਡ ਦੇ ਵਿੱਚ ਹੁਣ ਕਿਹਨੂੰ ਕਰ ਰਹੇ ਨੇ ਇੱਥੇ ਦੇਖਦੇ ਹਾਂ ਜੀ ਆਨਸਰ ਕਿਸੇ ਫਾਰਮੇਸ਼ਨ ਇੱਥੇ ਲਿਖਿਆ ਹੋਇਆ ਇਨਟੂ ਲੈਕਟਿਕ ਐਸਿਡ ਯੂਜ਼ਿੰਗ ਡੈਸ਼ ਤਾਂ ਕਿਹਨੂੰ ਯੂਜ਼ ਕਰ ਰਹੇ ਨੇ ਐਸਿਡ ਠੀਕ ਹੈ ਜੀ ਠੀਕ ਹੈ ਰਜੇ ਯੈਸ ਮੈਮ ਉਸ ਤੋਂ ਬਾਅਦ ਫਿਰ ਉਹਨਾਂ ਨੇ ਕੀ ਕਿਹਾ ਸੀ ਵੀ ਜਿਹੜੇ ਲੈਕਟੀਟੇਟ ਨੂੰ ਕਰਨ ਲਈ ਕਿਹੜਾ ਪ੍ਰੋਸੈਸ ਯੂਜ਼ ਹੁੰਦਾ ਹੁਣ ਉਹਨਾਂ ਨੇ ਸੇਮ ਲਾਈਨ ਆ ਦੇਖੋ ਇਹਨੂੰ ਕਦੇ ਲਈ ਇਹਦੇ ਲਈ ਤਾਂ ਪ੍ਰੋਸੈਸ ਕਿਹੜਾ ਯੂਜ਼ ਹੋ ਰਿਹਾ word ਹੈ ਕੰਡੈਂਸੇਸ਼ਨ ਪ੍ਰੋਸੈਸ ਵੀ ਨਾਲ ਪ੍ਰੋਸੈਸ ਤਾਂ ਆਪਾਂ ਲਿਖਣਾ ਹੀ ਨਹੀਂ ਬੱਚਿਓ ਉੱਥੇ ਪ੍ਰੋਸੈਸ ਤਾਂ ਉਹਨਾਂ ਨੇ ਉੱਪਰ ਲਿਖਿਆ ਹੋਇਆ ਨਾ ਪ੍ਰੋਸੈਸ ਦਾ ਪ੍ਰੋਡਕਸ਼ਨ ਆਫ PLA ਉਹਨਾਂ ਨੇ ਕੁਐਸਚਨ ਦੇ ਵਿੱਚ ਆਪੇ ਹੀ ਦੇ ਰੱਖਿਆ ਪ੍ਰੋਸੈਸ ਓਕੇ ਮੈਮ ਫਿਰ ਇਹਦੇ ਨਾਲ ਠੀਕ ਹੈ 33 ਸਹੀ ਹੁਣ ਸਾਰਿਆਂ ਨੂੰ ਕਲੀਅਰ ਹੋ ਗਏ ਬੱਚੇ ਫਲੋ ਚਾਰਟ ਤੱਕ then ਉਸ ਤੋਂ ਬਾਅਦ 37 to 38 ਸੀਗਾ 34 ਵੀ ਦੇਖ ਲਓ ਓਕੇ ਕਹਿੰਦੇ ਗੈਟ ਡੈਸ਼ ਕਿਹੜੀ ਵੈਕਿਊਮ ਤੋਂ ਬਾਅਦ ਉਹਨਾਂ ਨੂੰ ਕੀ ਮਿਲ ਜਾਂਦਾ ਦੇਖਦੇ ਹਾਂ ਜੀ ਵੈਕਿਊਮ ਤੋਂ ਬਾਅਦ ਉਹਨਾਂ ਨੂੰ ਕੀ ਮਿਲ ਰਿਹਾ ਸੀ ਮੈਮ ਫਿਰ ਉਹਨਾਂ ਨੇ 2 ਵਰਡ ਕਿਉਂ ਲਿਖਿਆ ਹੈ ਤੁਹਾਨੂੰ ਕਨਫਿਊਜ਼ ਕਰਨ ਨੂੰ ਠੀਕ ਹੈ ਬੱਚੇ ਮੈਮ ਲਿਸਨਿੰਗ ਮੈਮ 30 ਦੱਸਿਓ ਓਕੇ ਬੱਚੇ ਹੁਣ 30 ਦੇਖ ਲਓ ਕਹਿੰਦੇ ਸੀ ਜਿਹੜੀ ਉਹ ਚੀਜ਼ ਹੈ ਇੰਜੀਓ ਕਾਦੇ ਲਈ ਯੂਜ਼ ਹੁੰਦਾ ਮੇਕ ਥਿੰਗਸ ਲਾਈਕ ਕਲੋਥਸ ਕੱਪੜੇ ਬਣਾਉਣ ਲਈ ਉਹ ਯੂਜ਼ ਹੁੰਦਾ 30 ਦੀ ਗੱਲ ਆ ਦੇਖੋ ਜੀ ਆ ਪਿਆ ਫਾਈਬਰਸ ਕਲੀਅਰ 30 ਬੱਚੇ ਮੈਮ ਓਕੇ ਦੈਨ ਹੁਣ 37 to 38 ਸੀ ਕਹਿੰਦੇ ਦੋ ਫੀਚਰ ਕਿਹੜੇ ਨੇ ਜਿਹੜੇ PLA ਦੇ ਕਰੈਕਟ ਨੇ ਪਹਿਲਾ ਸੀਗਾ ਇਹ ਕਰਦਾ ਇਟ ਟੇਕਸ ਇਨ ਮੋਇਸਚਰ ਆਫ ਸਕਿਨ ਤੇ ਇੱਕ ਸੀਗਾ ਇਟ ਇਜ਼ ਫੇਡਿੰਗ ਅੰਡਰ ਦਾ ਸਨ ਵੀ ਸਨ ਦੇ ਥੱਲੇ ਫੇਡ ਹੋ ਜਾਂਦਾ ਮਤਲਬ ਫਿੱਕਾ ਪੈ ਜਾਂਦਾ
ਤਾਂ ਇਹਨਾਂ ਦੀ ਗੱਲ ਹੋਈ ਹੈ 37 to 38 ਦੇ ਵਿੱਚ ਪੈਰਾਗ੍ਰਾਫ H, ਜਿੱਥੇ ਉਹਨਾਂ ਨੇ ਲਿਖਿਆ ਹੋਇਆ ਇੱਕ ਪੁਆਇੰਟ ਤਾਂ ਦੇਖੋ ਮੋਇਸਚਰਿੰਗ ਵਾਲਾ ਉਹਨਾਂ ਨੇ ਕਿੱਥੇ ਦੇਤਾ, ਆ ਦੇਖੋ ਟੇਕ ਮੋਇਸਚਰ ਅਵੇ ਫਰੋਮ ਦਾ ਸਕਿਨ। ਠੀਕ ਹੈ, ਅੱਗੇ ਲਿਖਿਆ ਹੋਇਆ ਇਹ ਬਿਕਮ ਲਾਈਟਰ, ਫਿਰ ਉਹ ਕਹਿੰਦੇ ਉਹ ਲਾਈਟਰ ਹੋ ਜਾਂਦੇ ਨੇ, ਜਾਂ ਤਾਂ ਇੱਥੋਂ ਕਰ ਸਕਦੇ ਸੀ ਜਾਂ ਇੱਥੋਂ ਲਿਖ ਸਕਦੇ ਹੋ ਫੇਡ ਹੋਣ ਲੱਗ ਜਾਂਦੇ ਨੇ ਸਚ ਐਸ ਫਾਈਬਰ, ਜਦੋਂ ਉਹਨਾਂ ਨੂੰ ਸਨ ਦੇ ਨੀਚੇ ਰੱਖਿਆ ਜਾਂਦਾ। ਦੋਨਾਂ ਲੋਕੇਸ਼ਨਸ ਤੋਂ ਲੈ ਸਕਦੇ ਸੀ, ਜਿਹੜਾ ਫੇਡ ਹੋਣ ਵਾਲਾ ਸੀ ਤੇ 37 ਸੇਮ ਲਿਖਿਆ ਪਿਆ ਸੀ ਮੋਇਸਚਰ ਅਵੇ ਫਰੋਮ ਦਾ ਸਕਿਨ, ਉੱਥੇ ਲਿਖਿਆ ਹੋਇਆ ਸੀਗਾ ਇਟ ਟੇਕਸ ਇਨ ਮੋਇਸਚਰ ਆਫ ਸਕਿਨ। ਓਕੇ ਬੱਚੇ ਜੀ, यस मैम। ਹੁਣ ਰਹਿ ਗਏ ਆਪਣੇ 39 to 40, ਕਹਿੰਦੇ which two features of PLA are correct। ਇਹਦੇ ਦੋ ਫੀਚਰ ਕਿਹੜੇ ਕਰੈਕਟ ਨੇ, ਇੱਕ ਤਾਂ ਕਹਿੰਦੇ ਮੇਡ ਕਿਤੋਂ ਬਣਦੀ ਹੈ, ਰੀਨਿਊਏਬਲ ਰॉ ਮਟੀਰੀਅਲਸ ਤੋਂ ਬਣਦੀ ਹੈ, ਤੇ ਇੱਕ ਹੈਗਾ ਸੀ ਇਹਦਾ ਕਹਿੰਦੇ ਕੋਈ ਯੂਜ਼ ਨਹੀਂ ਹੁੰਦਾ ਫੋਸਿਲ ਫਿਊਲ ਪ੍ਰੋਡਕਟਸ ਦੇ ਵਿੱਚ। 39 to 40 ਆਪਾਂ ਨੂੰ ਮਿਲਨੇ ਸੀ ਲਾਸਟ ਪੈਰਾਗ੍ਰਾਫ ਦੇ ਵਿੱਚ, ਜਿੱਥੇ ਉਹਨਾਂ ਨੇ ਕੀ ਲਿਖਿਆ ਹੋਇਆ, ਕਹਿੰਦੇ ਜਿਹੜੀ ਕਾਰਬਨ ਡਾਈਆਕਸਾਈਡ ਆ ਐਟਮੋਸਫੀਅਰ ਦੇ ਵਿੱਚ ਇਹ ਰਿਮੂਵਡ ਕਰ ਦਿੰਦੇ ਆ ਵੈਨ ਫੀਡ ਸਟਾਕ ਇਜ਼ ਅ ਗਰੋਨ। ਤੇ ਇੱਕ ਉਹਨਾਂ ਨੇ ਕਿੱਥੇ ਲਿਖਿਆ ਹੋਇਆ ਸੀਗਾ ਸਚ ਐਜ਼ ਅ ਰਿਨਿਊਏਬਲ। ਠੀਕ ਹੈ, ਆ ਸੀਗੀ ਇਹਨਾਂ ਦੀਆਂ ਲੋਕੇਸ਼ਨ। ਕਲੀਅਰ ਬੱਚੇ? यस मैम। यस मैम। ਅੱਜ ਵਾਲੀ ਰੀਡਿੰਗ ਡਿਸਕਸ਼ਨ, ਐਨੀ ਡਾਊਟ ਟੂ ਐਨੀਵਨ? नो मैम। नो मैम। ਤੇ ਉਸ ਤੋਂ ਬਾਅਦ ਵਾਲਾ ਪੈਸੇਜ ਸਮਝ ਲਓ ਜਿਹੜਾ ਕੱਲ ਨੂੰ ਹੋਮਵਰਕ ਹੈ। ਪਲੀਜ਼ ਅੱਜ ਵਾਲਾ ਸੈਕਿੰਡ ਪੈਸੇਜ ਘਰੋਂ ਦੁਬਾਰਾ ਕਰ ਲਿਓ, ਭਾਵੇਂ ਦੀ ਆਨਸਰ ਪਤਾ ਨਹੀਂ ਬਟ ਫੇਰ ਵੀ ਕਰ ਲਿਓ। ਹੁਣ ਨੈਚੁਰਲ ਪੈਸਟਿਨ ਟਰੂ ਫਾਲਸ ਜਿਹੜੇ ਆਪਾਂ ਨੂੰ ਪਤਾ ਹੀ ਨੇ, ਟਰੂ ਫਾਲਸ ਕਹਿੰਦੇ ਨੇ ਜਦੋਂ ਇਨਫੋਰਮੇਸ਼ਨ ਸੇਮ ਮਿਲ ਜੇ, ਕੋਈ ਵੀ ਕੰਟਰਾਡਿਕਸ਼ਨ ਨਾ ਮਿਲੇ। ਫਾਲਸ ਜਦੋਂ ਉਲਟ ਗੱਲ ਹੋਵੇ, ਉਹ ਹਾਂ ਚ ਕਹੀ ਜਾਂਦੇ ਨੇ, ਉਹ ਕਹੀ ਜਾਂਦੇ ਨੇ ਨਾ ਦੇ ਵਿੱਚ। ਤੇ ਨਾਟ ਗਿਵਨ ਮਤਲਬ ਜਦੋਂ ਡਾਟਾ ਆਪਾਂ ਨੂੰ ਦਿੱਤਾ ਨਹੀਂ ਹੁੰਦਾ। ਉਸ ਤੋਂ ਬਾਅਦ ਹੈਗਾ ਜੀ no more than 2 words। ਸਮਰੀ ਹੈ, ਸਮਰੀ ਤੁਹਾਨੂੰ ਕਿਵੇਂ ਹੈ ਕਿ ਪ੍ਰੋਡਿਊਸ ਐਨ ਅਮਾਉਂਟ ਆਫ, ਹੁਣ ਸਮਝਣਾ ਨਾ ਵੀ ਕਿਸੇ ਚੀਜ਼ ਦੀ ਅਮਾਉਂਟ ਆਫ, ਕਿਸੇ ਚੀਜ਼ ਦਾ ਨਾਮ ਲੈਫਟ ਬਿਹਾਈਂਡ ਉਹ ਵੀ ਦੱਸਣਾ, ਦੈਨ ਅ ਸਪੈਸ਼ਲ ਡੈਸ਼ ਇਫ ਇਟਸ ਇਫੈਕਟ ਡੈਸ਼ ਉਹ ਵੀ ਦੱਸੋਗੇ, ਤੇ ਅਗਲੇ ਡਾਇਰੈਕਟ ਕੁਐਸਚਨ ਨੇ। ਇਹ ਪੈਸੇਜ ਤੁਹਾਡਾ ਕੀ ਰਹੂ ਬੱਚੇ ਜੀ? ਹੋਮਵਰਕ ਰਹੂਗਾ। ਕਿਸੇ ਨੂੰ ਕੋਈ ਡਾਊਟ ਤਾਂ ਨਹੀਂ ਰਿਹਾ ਜੀ ਅੱਜ ਦੀ ਕਲਾਸ ਦੇ ਵਿੱਚ? नो मैम, नो नो मैम। मैम। तो ਕੱਲ ਨੂੰ ਪੈਸੇਜ ਕਰਕੇ ਆਇਓ, ਬਾਕੀ ਦੇਖਾਂਗੇ ਫਿਰ ਕੱਲ ਤੋਂ ਆਪਾਂ ਰੀਡਿੰਗ ਦੀ ਵੋਕੈਬਲਰੀ ਵੀ ਸ਼ੁਰੂ ਕਰਾਂਗੇ। ਡੇਲੀ ਦੇ 10 ਵਰਡ ਰੂਟੀਨ ਦੇ ਵਿੱਚ ਕਰਿਆ ਕਰਾਂਗੇ। यस ऑफ कोर्स ਠੀਕ ਹੈ, मैम। ਤੇ ਉਹਨਾਂ ਦਾ ਸਰਪ੍ਰਾਈਜ਼ ਟੈਸਟ ਕਦੇ ਵੀ ਲਿਆ ਕਰਾਂਗੇ। यस मैम यस। टास्क 1 2 सेंड कर दो। ਤਾਂ ਸ਼ੇਅਰ ਕਰ ਦਿੰਨੀ ਆ ਬੱਚੇ। हाँ जी मैम, स्क्रीनशॉट ले लूंगी। मैम लीव कर सकते हैं? ਹਾਂਜੀ ਬੱਚੇ ਕਰ ਸਕਦੇ ਹੋ। ਆ ਲਓ ਜੀ। ओके मैम, हो गया मैम। टास्क 2 ਆ भी ਲਓ, कर दो। ਆ ਲਓ ਜੀ। मैम एक स्टेटमेंट दिखाओ। ਹਾਂਜੀ ਹਾਂਜੀ ਉਹ ਵੀ दिखानी है ਬੱਚੇ, ਆ ਲਓ। हाँ जी मैम, स्क्रॉल करियो ऊपर। ਉੱਪਰ ਹੈ ਨਹੀਂ ਬੱਚੇ ਕੁਛ। मैम नीचे कर दो। ਲਓ ਜੀ। ਡਨ।
Yes, ma'am. So this Ma'am, is the end of your Yes, ma'am. conclusion. So this हाँ is the जी, end okay. of your class. Thank you everyone. Have a nice day. Thank you. Homework करके आयो. Okay, ma'am. Thank you.